ਹੁਣ ਵੀ ਭਗਵੰਤ ਮਾਨ ਹੋਰੀ ਵਾਰ ਵਾਰ ਇਹ ਗੱਲ ਕਹਿ ਰਹੇ ਆ ਕਿ ਅਸੀਂ ਕਰਜ਼ਾ ਲਾ ਵੀ ਰਹੇ ਹਾਂ ਔਰ ਕਰਜ਼ਾ ਲੈ ਵੀ ਨਹੀਂ ਰਹੇ, ਸਾਡਾ ਖਜ਼ਾਨਾ ਵੀ ਭਰਿਆ ਹੋਇਆ। ਪਰ ਜਦੋਂ ਅੰਕੜੇ ਆਉਂਦੇ ਆ, ਕਰਜ਼ੇ ਦੀ ਪੰਡ ਜਿਹੜੀ ਹੋਰ ਭਾਰੀ ਹੋਈ ਜਾ ਰਹੀ ਹੈ। ਮੌਜੂਦਾ ਪੰਜਾਬ ਦੀ ਫਿਲਹਾਲ ਸਥਿਤੀ ਕੀ ਹੈ ਕਰਜ਼ੇ ਤੋਂ? ਥੋੜ੍ਹੀ ਜਿਹੀ ਜੜ੍ਹ ਤੋਂ ਆਪਾਂ ਚੱਲੀਏ, ਜੜ੍ਹ ਤੋਂ ਜੜ੍ਹ ਲੱਗੀ ਕਿੱਥੋਂ ਕਰਜ਼ੇ ਦੀ? ਜੜ੍ਹ ਤਾਂ ਜੀ ਦੇਖੋ, ਜੇ ਲੋਕਾਂ ਦੀ ਆਪਾਂ ਸਮਝ ਦੀ ਗੱਲ ਕਰੀਏ ਵੀ ਆਪਣੀ ਮੈਮਰੀ ਯਾਦਾਸ਼ਤ ਦੇ ਮੁਤਾਬਿਕ ਕਰਜ਼ਾ ਆਪਾਂ ਕਹਿੰਦੇ ਹਾਂ ਜੀ, ਸਭ ਤੋਂ ਪਹਿਲੀ ਜੜ੍ਹ ਆਪਾਂ ਕਹਿੰਦੇ ਹਾਂ ਜੀ ਕਿ ਜਿਹੜੀ ਅੱਤਵਾਦ ਦਾ ਦੌਰ ਸੀਗਾ, ਉਸ ਟਾਈਮ ਜਿਹੜਾ ਸੈਂਟਰ ਨੇ ਫੌਜ ਭੇਜੀ ਜਾਂ ਕੁਛ ਕੀਤਾ, ਉਹਦਾ ਪੈਸਾ ਸਾਡੇ ਸਿਰ 'ਤੇ ਪਾਤਾ ਅਤੇ ਉਹ ਕਰਜ਼ਾ ਜਿਹੜਾ ਹੈ ਉੱਥੋਂ ਸ਼ੁਰੂਆਤ ਹੋਈ ਹੈ ਜੀ। ਮਤਲਬ ਦੋਹਰੀ ਮਾਰ ਪਈ, ਨਾਲੇ ਤਾਂ ਜਵਾਨੀ ਦਾ ਕਾਰਨ ਹੋਇਆ ਅਤੇ ਨਾਲੇ ਵਿੱਤੀ ਤੌਰ 'ਤੇ। ਇੱਕ ਬਹੁਤ ਵੱਡੀ ਜਿਹੜੀ ਹੈ ਉਹ ਗਲਤ ਫਹਿਮੀ ਪੈਦਾ ਕੀਤੀ ਹੋਈ ਹੈ ਜੀ। ਇੱਥੋਂ ਤੱਕ ਕਿਹਾ ਗਿਆ ਕਿ ਉਹ ਕਰਜ਼ਾ ਜਿਹੜਾ ਹੈ 80,000 ਕਰੋੜ ਦੇ ਆਸ ਪਾਸ ਦਾ ਹੈ। ਅੱਛਾ, ਪਰ ਉਹ ਇਸ ਤਰ੍ਹਾਂ ਨਹੀਂ ਹੈ ਜੀ। ਉਹ ਜਿਹੜਾ ਕਰਜ਼ਾ ਹੈ ਉਹ 8,500 ਕਰੋੜ ਦਾ ਕਰਜ਼ਾ ਜਿਹੜਾ ਸੀਗਾ, ਉਹ ਇੰਦਰ ਕੁਮਾਰ ਗੁਜਰਾਲ ਜਦੋਂ ਪ੍ਰਧਾਨ ਮੰਤਰੀ ਸੀਗੇ ਜੀ, ਉਹਨਾਂ ਨੇ 1997 ਦੇ ਵਿੱਚ ਇਹ ਮਾਫ਼ ਕਰ ਦਿੱਤਾ ਸੀਗਾ ਅਤੇ ਇਹ ਲਿਖ ਕੇ ਮਾਫ਼ ਕੀਤਾ ਸੀ ਕਿ ਇਹ ਜਿਹੜਾ ਕਰਜ਼ਾ ਹੈ ਇਹ ਦੇਸ਼ ਦਾ ਕਰਜ਼ਾ ਹੈ, ਪੰਜਾਬ ਦਾ ਕਰਜ਼ਾ ਨਹੀਂ ਹੈ। ਇਟ ਇਜ਼ ਅ ਨੇਸ਼ਨਸ ਡੈਟ, ਨੋਟ ਪੰਜਾਬ ਸਟੇਟ। ਇਹ ਅੱਖਰ ਲਿਖ ਕੇ ਉਹਨਾਂ ਨੇ ਇਹ ਜਿਹੜਾ ਕਰਜ਼ਾ ਹੈ ਖਤਮ ਕਰਤਾ ਸੀਗਾ। ਉਸ ਤੋਂ ਬਾਅਦ ਹੌਲੀ ਹੌਲੀ ਜਿੱਥੋਂ ਇਹ ਵੱਡਾ ਰੂਪ ਲੈਣ ਦੀ ਜਿੱਥੋਂ ਆਪਾਂ ਕਹਿੰਦੇ ਹਾਂ ਸ਼ੁਰੂਆਤ ਹੋਈ, ਉਹ ਹੈਗਾ ਜੀ 2014-15 ਦਾ ਜਿਹੜਾ ਫਾਈਨੈਂਸ਼ੀਅਲ ਈਅਰ ਆ, ਵਿੱਤੀ ਸਾਲ ਜਿਹੜਾ ਆਪਾਂ ਕਹਿੰਦੇ ਹਾਂ, ਉੱਥੋਂ ਇਹ ਜਿਹੜਾ ਹੈ 1,12,000 ਕਰੋੜ ਦੇ ਆਸ ਪਾਸ ਦਾ ਪੰਜਾਬ ਦੇ ਉੱਪਰ ਕਰਜ਼ਾ ਸੀਗਾ। ਅੱਛਾ, ਉੱਥੋਂ ਇਹ ਫਿਰ ਜਿਹੜਾ ਹੈ ਛਲਾਂਗਾ ਮਾਰ ਕੇ ਵਧਣ ਲੱਗਿਆ। 2022 ਆਉਂਦੇ ਆਉਂਦੇ 2,82,000 ਕਰੋੜ ਪਹੁੰਚ ਗਿਆ ਸੀ। ਇਹਦੇ ਵਿੱਚ ਅਕਾਲੀ ਸਰਕਾਰ ਵੀ ਸੀਗੀ ਅਤੇ ਕਾਂਗਰਸ ਸਰਕਾਰ ਦੇ ਵੀ 5 ਸਾਲ ਸੀਗੇ, ਦੋਨਾਂ ਦੇ 5-5 ਸਾਲ ਸੀਗੇ ਜੀ। ਪਰ ਅੱਜ ਤੱਕ ਪੰਜਾਬ ਦੇ ਲੋਕਾਂ ਸਾਹਮਣੇ ਇਹ ਕਦੇ ਵੀ ਨਹੀਂ ਲਿਖ ਕੇ ਆਇਆ ਕਿ ਇਹ 2,00,000 ਕਰੋੜ ਦਾ ਕਰਜ਼ਾ ਜਿਹੜਾ ਉਸ ਟਾਈਮ 10 ਸਾਲ ਚੜ੍ਹਿਆ ਉਹ ਕਿੱਥੇ ਕਿੱਥੇ ਖਰਚ ਹੋਇਆ ਜੀ। ਜੇ ਸੜਕਾਂ ਬਣੀਆਂ ਤਾਂ ਕਿੰਨੀਆਂ ਬਣੀਆਂ, ਜੇ ਕੋਈ ਨਵੀਆਂ ਬਿਲਡਿੰਗਾਂ ਬਣੀਆਂ, ਸਕੂਲ ਬਣੇ, ਯੂਨੀਵਰਸਿਟੀਆਂ ਬਣੀਆਂ, ਹਸਪਤਾਲ ਬਣੇ, ਉਹ ਦਿਖਾਉਣ ਨੂੰ ਕਾਗਜ਼ ਦੇ ਉੱਤੇ ਲੋਕਾਂ ਦੇ ਕੋਲ ਕਿਤੇ ਵੀ ਨਹੀਂ ਹੈਗਾ ਜੀ। ਜੇ ਉਹ ਹੁੰਦਾ ਤਾਂ ਸ਼ਾਇਦ ਇਹ ਸੌਖਾ ਹੁੰਦਾ ਲੋਕਾਂ ਨੂੰ ਇਹ ਸਵਾਲ ਪੁੱਛਣਾ ਕਿ ਜੀ ਤੂੰ ਇਹ ਕਿੱਥੇ ਖਰਚ ਕੀਤਾ, ਅਤੇ ਇਹਦਾ ਜਵਾਬ ਆਪਾਂ ਇਸ ਬੰਦੇ ਤੋਂ ਮੰਗ ਸਕਦੇ ਹਾਂ। ਇਸੇ ਕਰਕੇ ਭੰਬਲ ਭੂਸਾ ਕਿ ਜਵਾਬ ਮੰਗੀਏ ਕਿਤੋਂ। ਹਰ ਪੋਲੀਟੀਕਲ ਪਾਰਟੀ ਇੱਕ ਦੂਜੇ ਦੇ ਉੱਤੇ ਦੋਸ਼ ਲਾ ਦਿੰਦੀ ਹੈ ਜੀ ਕਿ ਇਹ ਉਹਨਾਂ ਨੇ ਕੀਤਾ, ਉਹ ਕਹਿੰਦੇ ਜੀ ਇਹਨਾਂ ਨੇ ਕੀਤਾ। ਇਹਦੇ ਵਿੱਚ ਜਿਵੇਂ ਫ੍ਰੀ ਰਾਸ਼ਨ ਹੋ ਗਿਆ, ਫ੍ਰੀ ਬਿਜਲੀ ਹੋ ਗਈ, ਫ੍ਰੀ ਸਫ਼ਰ ਹੋ ਗਿਆ, ਇਹਨਾਂ ਚੀਜ਼ਾਂ ਦਾ ਵੀ ਕਾਫ਼ੀ ਜ਼ਿਆਦਾ ਬੋਝ ਹੈਗਾ। ਬਿਲਕੁਲ ਜੀ, ਉਹਦੀ ਵੀ ਇੱਕ ਐਡੀ ਵੱਡੀ ਤ੍ਰਾਸਦੀ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਓ ਜੀ ਕਿ ਜਿਹੜਾ ਬਜਟ ਹੈ ਪੰਜਾਬ ਦਾ ਉਹਦੇ ਵਿੱਚ ਖੇਤੀਬਾੜੀ ਲਈ 11,000 ਕਰੋੜ ਦੇ ਆਸ ਪਾਸ ਜਿਹੜਾ ਹੈ ਉਹ ਪੈਸਾ ਰੱਖਿਆ ਜਾਂਦਾ ਕਿ ਖੇਤੀਬਾੜੀ 'ਤੇ ਅਸੀਂ ਇੰਨਾ ਪੈਸਾ ਖਰਚ ਕਰਾਂਗੇ। ਉਹਦੇ ਵਿੱਚੋਂ 9,000 ਕਰੋੜ ਇਕੱਲਾ ਫ੍ਰੀ ਬਿਜਲੀ ਦੇ ਹਿੱਸੇ 'ਚ ਲਿਆ ਜਾਂਦਾ ਹੈਗਾ ਅਤੇ 2,000 ਕਰੋੜ ਦੇ ਨਾਲ ਤੁਸੀਂ ਖੇਤੀ ਨੂੰ ਕਿਵੇਂ ਡਾਇਵਰਸੀਫਾਈ ਕਰੋਗੇ, ਕਿਵੇਂ ਤੁਸੀਂ ਕਿਸਾਨ ਦਾ ਜੀਵਨ ਜਿਹੜਾ ਹੈ ਉਹ ਸੌਖਾ ਕਰੋਗੇ, ਕਿਵੇਂ ਉਹਨੂੰ ਬਦਲੋਗੇ, ਉਹ ਕੁਛ ਵੀ ਨਹੀਂ ਕਰ ਸਕਦੇ ਤੁਸੀਂ। ਮਤਲਬ ਇਹ ਵੀ ਇੱਕ ਗੱਲ ਲੋਕਾਂ ਨੂੰ ਸਮਝਣ ਵਾਲੀ ਹੈ, ਜਿਹੜੀ ਸਰਕਾਰਾਂ ਕਹਿੰਦੀਆਂ ਕਿ ਅਸੀਂ ਤੁਹਾਨੂੰ ਫ੍ਰੀ ਦੇ ਰਹੇ ਹਾਂ, ਫ੍ਰੀ ਨਹੀਂ ਦੇ ਰਹੇ, ਇਹ ਕਰਜ਼ਾ ਚੱਕ ਚੱਕ ਆਪਾਂ ਨੂੰ ਦੇ ਰਹੇ ਆ। ਔਰ ਦੂਜੀ ਗੱਲ ਇਹ ਕਿ ਪਿੰਡਾਂ ਦੇ ਵਿੱਚ, ਮੈਂ ਆਪਣੇ ਪਿੰਡ ਦੀ ਉਹ ਗੱਲ ਕਰ ਰਿਹਾ, ਮੈਂ ਦੱਸਣ ਲੱਗ ਗਿਆ ਇੱਕ ਦਿਨ ਮੈਂ ਬੈਠਾ, ਉਹ ਕਹਿੰਦੇ ਜੀ ਅਸੀਂ ਥੋੜ੍ਹੀ ਮੋੜਨਾ, ਇਹ ਤਾਂ ਸਰਕਾਰ ਦੇ ਸਿਰ ਚੜ੍ਹ ਰਿਹਾ ਕਰਜ਼ਾ। ਮਤਲਬ ਇਹ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਹੈ ਵੀ ਜਿਹੜਾ ਸਰਕਾਰ ਨੇ ਕਿਹੜਾ ਭਗਵੰਤ ਨੇ ਆਪਣੀ ਕੋਈ ਜ਼ਮੀਨ ਜਾਇਦਾਦ ਥੋੜ੍ਹੀ ਵੇਚ ਕੇ ਦੇਣਾ ਉੱਥੇ। ਦੇਖੋ ਤਾਂ ਉਹ ਬੋਝ ਤਾਂ ਆਪਣੇ 'ਤੇ ਹੈ ਨਾ, ਪੈਟਰੋਲ ਮਹਿੰਗਾ ਹੋ ਗਿਆ, ਡੀਜ਼ਲ ਹੋ ਗਿਆ, ਤੇਲ ਹੋ ਗਿਆ, ਸੌਦਾ ਪੱਤਾ ਜੋ ਵੀ ਹੈ। ਜਿਹੜਾ ਆਮ ਆਪਣੀ ਜ਼ਿੰਦਗੀ ਆਪਾਂ ਜਿਵੇਂ ਵੀ ਜਿਉਂਦੇ ਹਾਂ ਜੀ, ਉਹ 'ਚ ਜਿੰਨੀਆਂ ਅਖਵਾਈਆਂ ਨੇ ਉਹ ਇਸ ਕਰਜ਼ੇ ਨੂੰ ਉਤਾਰਨ ਕਰਕੇ ਹੀ ਹੈਗੀਆਂ ਨੇ, ਅਤੇ ਜਿਹੜੀਆਂ ਵਧਣੀਆਂ ਨੇ ਉਹ ਵੀ ਇਸ ਕਰਜ਼ੇ ਨੂੰ ਪੂਰਾ ਕਰਨ ਦੇ ਲਈ ਹੀ ਵਧਣੀਆਂ ਨੇ ਜੀ। ਮੈਂ ਪੜ੍ਹ ਰਿਹਾ ਸੀਗਾ ਥੋੜ੍ਹੇ ਦਿਨ ਪਹਿਲਾਂ ਹੀ ਰਿਪੋਰਟ ਜਿਹੜੀ ਛਪੀ ਹੈ, ਹਾਂਜੀ, ਪਰ ਉਹਦੇ ਵਿੱਚ ਵੀ ਮੈਂ ਪੜ੍ਹ ਰਿਹਾ ਸੀਗਾ ਕਿ ਸਰਕਾਰ ਵੀ ਇਸ ਵੱਡੀ ਮੁਸੀਬਤ ਦੇ ਵਿੱਚ ਫਸਦੀ ਜਾ ਰਹੀ ਹੈ।
ਕਿਉਂਕਿ ਇੱਕ ਤਾਂ ਬਿਜਲੀ ਫਰੀ ਦੇ ਕੇ ਉੱਧਰੋਂ ਹੁਣ ਬਿਜਲੀ ਦੀ ਮੰਗ ਵੱਧ ਗਈ ਆ, ਹੁਣ ਓਨਾ ਪੈਸਾ ਸਰਕਾਰ ਕੋਲ ਹੈ ਨਹੀਂ, ਤਨਖਾਹਾਂ ਵੀ ਆਪਾਂ ਦੇਖ ਲਈਆਂ ਕਿ ਲੇਟ ਹੋ ਗਈਆਂ। ਔਰ ਉਹਦੇ ਵਿੱਚ ਇਹ ਵੀ ਹੈ ਕਿ ਹੁਣ ਕਰਜ਼ੇ ਦੀ ਲਿਮਿਟ ਜਿਹੜੀ ਜੇ ਨਾ ਵਧੀ, ਜਿਹੜੀ ਕਿ ਕੇਂਦਰ ਨੇ ਇਹਨਾਂ 'ਤੇ ਕੀਤਾ ਹੋਇਆ ਸ਼ਿਕੰਜਾ ਕੱਸ ਦਿੱਤਾ, ਹੁਣ ਜੇ ਉਹ ਕਰਜ਼ੇ ਦੀ ਲਿਮਿਟ ਨਾ ਵਧੀ ਤਾਂ ਕਰਜ਼ਾ ਵੀ ਹੋਰ ਨਹੀਂ ਮਿਲਣਾ ਅਤੇ ਸਟੇਟ ਚਲਾਉਣੀ ਵੀ ਔਖੀ ਹੋ ਜਾਣੀ ਹੈ। ਪੰਜਾਬ ਵਿੱਤੀ ਐਮਰਜੈਂਸੀ ਵਾਲੇ ਪਾਸੇ ਵੱਧ ਰਿਹਾ? ਦੇਖੋ ਜੀ, ਵੱਧ ਨਹੀਂ ਰਿਹਾ, ਪੰਜਾਬ ਉੱਥੇ ਪਹੁੰਚ ਚੁੱਕਿਆ। ਜੇ ਆਪਣੇ ਦੇ ਉੱਤੇ ਕਰਜ਼ਾ ਚੜ੍ਹ ਗਿਆ ਹੋਵੇ ਜੀ, ਤਾਂ ਘਰ ਦਾ ਕਿਸੇ ਵੱਡਾ ਬਜ਼ੁਰਗ ਨਾਲ ਆਪਾਂ ਗੱਲ ਕਰੀਏ, ਰਿਸ਼ਤੇਦਾਰ ਨਾਲ ਗੱਲ ਕਰੀਏ ਵੀ ਇਹਦਾ ਹੱਲ ਕੀ ਹੈ, ਉਹ ਦੋ ਹੱਲ ਹੁੰਦੇ ਨੇ ਜੀ। ਇੱਕ ਤਾਂ ਉਹ ਕਹਿੰਦੇ ਨੇ ਵੀ ਆਪਣੀ ਆਮਦਨੀ ਵਧਾਉਣ ਦੀ ਕੋਸ਼ਿਸ਼ ਕਰੋ, ਦੂਜਾ ਇਹ ਹੁੰਦਾ ਜੀ ਆਪਣਾ ਖਰਚਾ ਉਹਦੇ 'ਤੇ ਕਾਬੂ। ਆ ਪਿਛਲੇ ਦਿਨ ਹੀ ਮੇਰੇ ਖਿਆਲ 'ਚ ਜਿਹੜੇ ਮੈਂ ਭੁੱਲ ਗਿਆ ਕਮਿਸ਼ਨ ਆਪਣਾ ਪੰਜਾਬ ਦਾ, ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ, ਉਹ ਕਹਿੰਦੇ ਕਿ ਖਰਚੇ 'ਤੇ ਕੰਟਰੋਲ ਕਰੋ, ਆਮਦਨ ਵਧਾਓ। ਜਿਹੜੀਆਂ ਹੋਰ ਆਪਣੇ ਮੁਕਾਬਲੇ 'ਚ ਸੂਬੇ ਨੇ ਉਹ ਹਜੇ 35% 'ਤੇ ਨਹੀਂ ਪਹੁੰਚੇ, ਉਹ ਤਾਂ ਹਲੇ ਆਪਣੇ ਤੋਂ ਕਾਫੀ, ਆਪਾਂ 46% ਜਿਹੜੀ ਰੇਸ਼ੋ ਆ ਉਸ 'ਤੇ ਪਹੁੰਚ ਚੁੱਕੇ ਹਾਂ ਜੀ। ਸਭ ਤੋਂ ਮਾੜੇ ਹਾਲਾਤ ਨੇ, ਸਭ ਤੋਂ ਮਾੜੇ ਹਾਲਾਤ 'ਤੇ ਬਹੁਤ ਜ਼ਿਆਦਾ ਪਰਸੈਂਟੇਜ ਨਾਲ ਮਾੜੇ ਹਾਲਾਤ ਨੇ। ਉਹ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ, ਜੇ ਮੈਂ ਐਜ਼ ਆ ਸਰਕਾਰ ਦਾ ਹੈੱਡ ਕੁਛ ਇਹੋ ਜਿਹੇ 3-4-5-2 ਚੀਜ਼ਾਂ ਕਰਕੇ ਦਿਖਾਵਾਂ ਜਿਹਦੇ ਨਾਲ ਲੋਕਾਂ ਨੂੰ ਦਿਖੇ ਕਿ ਵੀ ਇੰਨਾ ਜ਼ਿਆਦਾ ਖਰਚਾ ਕੰਟਰੋਲ ਹੋ ਰਿਹਾ ਹੈ, ਇਹਦਾ ਮਤਲਬ ਵਾਕਿਆ ਹੀ ਆਪਾਂ ਕਿਸੇ ਸੰਕਟ 'ਚ, ਫਿਰ ਉਹ ਰਿਸਪੋਂਡ ਕਰਨਗੇ ਜੀ ਵੀ ਵਾਕਿਆ ਹੀ ਹਾਲਾਤ ਖਰਾਬ ਨੇ। ਹੁਣ ਜੇ ਮੈਂ ਤਾਂ ਜੀ ਹੈਲੀਕਾਪਟਰਾਂ 'ਤੇ ਘੁੰਮਾਂ ਜਾਂ ਮੇਰੇ ਮੰਤਰੀਆਂ ਦੇ ਉਵੇਂ ਦਰਬਾਰ ਲੱਗਣ, ਮੇਰੀ ਬਿਊਰੋਕਰੇਸੀ ਉਵੇਂ ਦਰਬਾਰ ਸਜਾਵੇ, ਉਹਨਾਂ ਦੀਆਂ ਤਨਖਾਹਾਂ, ਉਹਨਾਂ ਦੇ ਭੱਤੇ, ਉਹ ਤੇਲ, ਮਤਲਬ ਜੇ 50 ਗੱਡੀਆਂ ਮੇਰੇ ਕਾਫਲੇ ਜਾਂਦੀਆਂ ਨੇ ਤਾਂ 50 ਤੇਲ ਫੂਕਦੀਆਂ ਨੇ ਨਾ ਜੀ। ਬੜੀ ਬੇਸ਼ਰਮੀ ਵਾਲੀ ਗੱਲ, ਹਰਪਾਲ ਚੀਮਾ ਕਹਿੰਦੇ ਕਿ ਅਸੀਂ ਆਨਲਾਈਨ ਬਜਟ ਪੇਸ਼ ਕਰ ਰਹੇ ਹਾਂ, ਹਾਂਜੀ ਅਸੀਂ ਜੀ ਪੇਪਰ ਬਚਾ ਲਿਆ, ਇਹਦੇ ਪੈਸੇ ਬਚਾ ਲਏ, ਇਹ ਪਰ ਦੂਜੇ ਪਾਸੇ ਸਾਡਾ ਜਿਹੜਾ ਟੁਕੜ ਬੋਚ ਮੀਡੀਆ ਹੈ, ਹਾਂਜੀ ਉਹਦੇ ਲਈ 750-800 ਕਰੋੜ ਰੁਪਇਆ ਬਜਟ ਰੱਖ ਰਹੇ ਹੋ ਤੁਸੀਂ, ਜਦਕਿ ਪਹਿਲੀਆਂ ਸਰਕਾਰਾਂ ਮੌਕੇ 35-40 ਕਰੋੜ ਰੁਪਇਆ ਕਹਿੰਦੇ ਹੁੰਦਾ ਸੀ, ਕਿਉਂਕਿ ਅਸੀਂ ਤਾਂ ਕਦੇ ਲਿਆ ਨਹੀਂ, ਸਾਨੂੰ ਇਹਦੇ ਬਾਰੇ ਪਤਾ ਨਹੀਂ, ਪਰ ਜਿਹੜਾ ਰਿਕਾਰਡ ਆ ਕਹਿੰਦੇ ਕਿ 35-40 ਕਰੋੜ ਰੁਪਇਆ ਹੁੰਦਾ ਸੀ, ਅਤੇ ਹੁਣ ਉਹ ਵਧਾ ਕੇ ਬਜਟ ਇਹਨਾਂ ਨੇ 750-800 ਕਰੋੜ ਰੁਪਇਆ ਕਰਤਾ। ਆਮਦਨੀ ਹੈ ਪੰਜਾਬ ਸਰਕਾਰ ਦੀ 90,000-95,000 ਕਰੋੜ ਸਾਲਾਨਾ ਦੀ ਆਮਦਨੀ, ਉਹਦੇ ਵਿੱਚੋਂ 70% ਜਿਹੜਾ ਹੈ ਉਹ ਸੈਲਰੀਆਂ ਅਤੇ ਪੈਨਸ਼ਨ ਦੇ ਉੱਤੇ ਜੋ ਭੱਤੇ ਨੇ ਉਹਨਾਂ 'ਤੇ ਚਲਾ ਜਾਂਦਾ ਜੀ, ਖਰਚ ਹੋ ਜਾਂਦਾ। 77% ਜੀ, ਜੇ ਤੁਸੀਂ ਕਰਜ਼ਾ ਮੋੜਨ ਵਿੱਚ ਐਡ ਕਰ ਲਓ ਤਾਂ 92-93% ਪੈਸਾ ਖਤਮ ਹੋ ਜਾਂਦਾ ਜੀ। ਅੱਛਾ, 8% ਦੇ ਵਿੱਚ ਤੁਸੀਂ ਤਰੱਕੀ ਵੀ ਕਰਨੀ ਹੈ, ਤੁਸੀਂ ਇਨਵੈਸਟਮੈਂਟ ਵੀ ਲੈ ਕੇ ਆਉਣੀ ਹੈ, ਤੁਸੀਂ ਰੁਜ਼ਗਾਰ ਵੀ ਪੈਦਾ ਕਰਨੇ ਨੇ, ਤੁਸੀਂ ਇਨਫਰਾਸਟ੍ਰਕਚਰ ਢਾਂਚੇ ਨੂੰ ਵੀ ਸੁਧਾਰਨਾ, ਕੀ ਕਰੋਗੇ? 8% ਕੁਛ ਵੀ ਨਹੀਂ ਹੁੰਦਾ ਸਰਕਾਰ ਵਾਸਤੇ। ਭਗਵੰਤ ਮਾਨ ਕਹਿੰਦੇ ਸੀਗੇ ਕਿ ਆਹ ਜਿਹੜੇ ਪੰਜਾਬ ਜਿਹਨਾਂ ਨੇ ਲੁੱਟਿਆ ਖਸੁੱਟਿਆ, ਮੈਂ ਇਹਨਾਂ ਦੀਆਂ ਜਾਇਦਾਦਾਂ ਕੁਰਕ ਕਰਕੇ ਪੰਜਾਬ ਦੇ ਖਜ਼ਾਨੇ 'ਚ ਲਿਆਉਂ। ਜਦੋਂ ਸੁਖਜਿੰਦਰ ਰੰਧਾਵੇ ਦਾ ਕਹਿੰਦੇ ਕਿ 50 ਲੱਖ ਵਾਲਾ ਸੀਗਾ ਮੈਂ ਉਹ ਵੀ ਲਿਆਊਂਗਾ, ਉਹ ਵੀ ਜਿਹੜਾ ਉਹ ਆਇਆ ਨਹੀਂ, ਹੋਰ ਬੜੀਆਂ ਚੀਜ਼ਾਂ ਉਹਨਾਂ ਨੇ ਕਹੀਆਂ। ਜਿਹੜਾ ਵੀ ਬੰਦੇ ਨੇ ਉਹ ਖਾਧਾ ਪੈਸਾ, ਉਹ ਤੋਂ ਵਾਪਸ ਤੁਹਾਡੇ ਖਾਤੇ 'ਚ ਸਰਕਾਰ ਦੇ ਵਿੱਚ ਜਮ੍ਹਾਂ ਹੋਵੇ, ਤੁਸੀਂ ਆਪਣਾ ਕਰਜ਼ਾ ਲਾਓ। ਆਪਣੀ ਜਿਹੜੀ ਵਿਵਸਥਾ ਨਾ ਜੀ, ਉਹਦਾ ਸਭ ਤੋਂ ਵੱਡਾ ਪ੍ਰੋਬਲਮ ਇਹ ਆ ਵੀ ਆਪਾਂ ਰਿਕਵਰੀ ਦੀ ਗੱਲ ਹੀ ਨਹੀਂ ਕਰਦੇ। ਨਹੀਂ, ਗੱਲ ਤਾਂ ਕਰ ਰਹੇ, ਰਿਕਵਰੀ ਨਹੀਂ ਕਰਦੇ, ਰਿਕਵਰੀ ਨਹੀਂ ਕਹਿਣਾ, ਬਹੁਤ ਗੱਲਾਂ ਹੀ ਇਹਨਾਂ ਕੋਲੇ, ਗੱਲਾਂ ਤਾਂ ਬਹੁਤ ਕਰ ਰਹੇ ਆ। ਵੈਸੇ ਤਾਂ ਪੰਜਾਬ ਬਹੁਤ ਸਾਰੇ ਕ੍ਰਾਈਸਿਸ ਦੇ ਵਿੱਚ ਫਸਿਆ ਹੋਇਆ, ਪਰ ਇਸ ਵਕਤ ਸਭ ਤੋਂ ਵੱਧ ਚਰਚਾ ਜਿਹੜੀ ਹੈ ਉਹ ਪੰਜਾਬ ਦੇ ਸਿਰ ਚੜ੍ਹ ਰਹੇ ਕਰਜ਼ੇ ਦੀ ਹੈ। ਆਮ ਆਦਮੀ ਪਾਰਟੀ ਬਦਲਾਵ ਦੇ ਤੌਰ 'ਤੇ ਸੱਤਾ ਦੇ ਵਿੱਚ ਆਈ ਸੀ ਔਰ ਇਹ ਕਹਿ ਕੇ ਆਈ ਸੀ ਕਿ ਪੰਜਾਬ ਦੇ ਸਿਰ ਜਿਹੜੀ ਕਰਜ਼ੇ ਦੀ ਪੰਡ ਆ ਉਹਨੂੰ ਅਸੀਂ ਹਲਕੀ ਵੀ ਕਰਾਂਗੇ ਔਰ ਕਰਜ਼ਾ ਲਵਾਂਗੇ ਵੀ ਨਹੀਂ, ਪਰ ਹੋ ਇਹਦੇ ਸਭ ਕੁਝ ਉਲਟ ਰਿਹਾ। ਪੰਜਾਬ ਉਸੇ ਤਰੀਕੇ ਦੇ ਨਾਲ ਹੀ ਇਸ ਦਲਦਲ ਦੇ ਵਿੱਚ ਧੱਸੀ ਜਾ ਰਿਹਾ। ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਜਿਹੜੀ ਹੈ ਉਹ ਹੋਰ ਭਾਰੀ ਹੁੰਦੀ ਜਾ ਰਹੀ ਹੈ
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਜਿਹੜੀਆਂ ਚੀਜ਼ਾਂ ਦੂਜੀਆਂ ਸਰਕਾਰਾਂ ਨੂੰ ਉਹ ਚੀਜ਼ਾਂ ਦੇ ਕਰਕੇ ਭੰਡਦੀ ਸੀ, ਹੁਣ ਆਪ ਵੀ ਉਹੀ ਚੀਜ਼ਾਂ ਉਹਨਾਂ ਤੋਂ ਵੀ ਵੱਧ ਕੇ ਕਰਨ ਲੱਗ ਗਈ ਹੈ, ਜਿਹਦੇ ਕਰਕੇ ਕਰਜ਼ੇ ਦੀ ਪੰਡ ਜਿਹੜੀ ਆ ਹੋਰ ਭਾਰੀ ਹੁੰਦੀ ਜਾ ਰਹੀ ਹੈ। ਇਹ ਕਰਜ਼ੇ ਦੀ ਪੰਡ ਜਿਹੜੀ ਕਿੰਨੀ ਕੁ ਭਾਰੀ ਹੈ ਅੱਜ ਦੀ ਸਥਿਤੀ ਦੇ ਵਿੱਚ, ਔਰ ਇਹ ਕਰਜ਼ੇ ਦੀ ਪੰਡ ਹਲਕੀ ਹੋਊਗੀ ਕਿਵੇਂ, ਹੋਊਗੀ ਵੀ ਜਾਂ ਨਹੀਂ ਹੋਊਗੀ, ਇਸ ਪੂਰੇ ਮਸਲੇ 'ਤੇ ਗੱਲਬਾਤ ਕਰ ਲਈ ਜੀ ਸਾਡੇ ਨਾਲ ਸਰਦਾਰ ਹਰਕਿਰਨ ਸਿੰਘ ਨੇ, ਪੰਜਾਬ ਦੇ ਚਿੰਤਕ ਦੇ ਤੌਰ 'ਤੇ ਕਾਫੀ ਲੰਬਾ ਚੌੜਾ ਤਜਰਬਾ ਇਹਨਾਂ ਦਾ ਇਸ ਫੀਲਡ ਦੇ ਵਿੱਚ ਹੈਗਾ, ਉਹਨਾਂ ਨਾਲ ਗੱਲਬਾਤ ਜਿਹੜੀ ਆ ਕਰਾਂਗੇ ਔਰ ਸਮਝਾਂਗੇ ਸਾਰੀ ਸਥਿਤੀ ਨੂੰ, ਮੌਜੂਦਾ ਨੂੰ ਵੀ, ਔਰ ਇਹਦਾ ਹੱਲ ਕੀ ਹੈ, ਪੰਜਾਬ ਇਸ ਵਿੱਚੋਂ ਨਿਕਲੇਗਾ ਕਿਵੇਂ, ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਸਰ, ਸਵਾਗਤ ਹੈ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਰ, ਹੋਰ ਸਭ ਸਿਹਤ ਪਰਿਵਾਰ ਠੀਕ ਹੈ? ਹਾਂਜੀ, ਬਹੁਤ ਵਧੀਆ ਜੀ। ਸਰ ਮੈਂ ਇਸੇ ਤੋਂ ਸਿੱਧੇ ਹੀ ਸ਼ੁਰੂਆਤ ਕਰਦੇ ਹਾਂ ਕਿ ਪੰਜਾਬ ਜਦੋਂ ਪਹਿਲਾਂ ਆਪਾਂ ਦੇਖਿਆ ਕਿ ਪਿਛਲੀਆਂ ਸਰਕਾਰਾਂ ਦੇ ਮੌਕੇ ਕਰਜ਼ੇ ਦੇ ਵਿੱਚ ਡੁੱਬੀ ਜਾ ਰਿਹਾ ਸੀ। ਹਾਂਜੀ। ਔਰ ਲੋਕਾਂ ਨੂੰ ਇੱਕ ਆਸ ਬਣੀ ਆਮ ਆਦਮੀ ਪਾਰਟੀ ਦੀ ਕਿ ਇਹ ਗੱਲਾਂ ਤਾਂ ਬਹੁਤ ਕਰ ਰਹੇ ਸੀ ਭਗਵੰਤ ਮਾਨ ਹੋਰੀ ਕਿ ਅਸੀਂ ਕਰਜ਼ਾ ਲਾਹਾਂਗੇ ਵੀ ਔਰ ਲਵਾਂਗੇ ਵੀ ਨਹੀਂ। ਹਾਂਜੀ। ਹੁਣ ਵੀ ਭਗਵੰਤ ਮਾਨ ਹੋਰੀ ਵਾਰ ਵਾਰ ਇਹ ਗੱਲ ਕਹਿ ਰਿਹਾ ਕਿ ਅਸੀਂ ਕਰਜ਼ਾ ਲਾਹ ਵੀ ਰਹੇ ਹਾਂ ਔਰ ਕਰਜ਼ਾ ਲੈ ਵੀ ਨਹੀਂ ਰਹੇ, ਸਾਡਾ ਖਜ਼ਾਨਾ ਵੀ ਭਰਿਆ ਹੋਇਆ, ਪਰ ਜਦੋਂ ਅੰਕੜੇ ਆਉਂਦੇ ਆ ਕਰਜ਼ੇ ਦੀ ਪੰਡ ਜਿਹੜੀ ਹੋਰ ਭਾਰੀ ਹੋਈ ਜਾ ਰਹੀ ਹੈ, ਮੌਜੂਦਾ ਪੰਜਾਬ ਦੀ ਫਿਲਹਾਲ ਸਥਿਤੀ ਕੀ ਹੈ ਕਰਜ਼ੇ ਦੇ ਤੌਰ 'ਤੇ? ਦੇਖੋ, ਇੱਕ ਸਭ ਤੋਂ ਵੱਡੀ ਤ੍ਰਾਸਦੀ ਪੰਜਾਬ ਦੀ ਇਹ ਹੈ ਜੀ ਕਿ ਆਪਾਂ ਗੱਲ ਹੀ ਕਿਸੇ ਵੀ ਮਸਲੇ ਦੇ ਉੱਤੇ ਉਦੋਂ ਕਰਨ ਲੱਗਦੇ ਹਾਂ ਜਦੋਂ ਉਹ ਮੁਸੀਬਤ ਇੰਨੀ ਵੱਡੀ ਹੋ ਚੁੱਕੀ ਹੁੰਦੀ ਹੈ ਕਿ ਉਹਦਾ ਹੱਲ ਜਿਹੜਾ ਹੈ ਲੱਭਣਾ ਬਹੁਤ ਔਖਾ ਹੋ ਜਾਂਦਾ ਜੀ। ਚਾਹੇ ਤੁਸੀਂ ਪਾਣੀਆਂ ਦਾ ਸੰਕਟ ਲੈ ਲਓ, ਝੋਨਾ ਲਾਉਣ ਦੀ ਗੱਲ ਕਰ ਲਓ ਜੀ, ਉਹ ਵੀ ਉਦੋਂ ਗੱਲ ਕਰਨੀ ਸ਼ੁਰੂ ਕੀਤੀ ਹੈ ਜਦੋਂ ਬਹੁਤ ਜ਼ਿਆਦਾ ਡੂੰਘਾ ਜਾ ਚੁੱਕਿਆ ਜੀ, ਉਹ ਵੀ ਥੋੜ੍ਹੇ ਜਿਹੇ ਦਿਨ ਹੀ ਹੁੰਦੀ ਹੈ, ਬਾਅਦ ਦੇ ਵਿੱਚ ਹੁੰਦੀ। ਅਤੇ ਇਸੇ ਤਰ੍ਹਾਂ ਹੀ ਜਿਵੇਂ ਤੁਸੀਂ ਵਿੱਤੀ ਸੰਕਟ ਦੀ ਗੱਲ ਕਰਦੇ ਹੋ ਜਾਂ ਪੰਜਾਬ ਦੇ ਉੱਤੇ ਕਰਜ਼ੇ ਦੀ ਆਪਾਂ ਗੱਲ ਕਰਦੇ ਹਾਂ, ਕਰਜ਼ੇ ਦੀ ਗੱਲ ਵੀ ਜਿਹੜੀ ਹੋਣ ਲੱਗੀ ਆ ਲੋਕਾਂ ਦੇ ਡੋਮੇਨ ਦੇ ਵਿੱਚ, ਲੋਕਾਂ ਦੇ ਵਿੱਚ ਜਦੋਂ ਹੋਣ ਲੱਗੇ ਆ, ਉਹ 2022 ਦੀਆਂ ਇਲੈਕਸ਼ਨਾਂ ਦੇ ਵਿੱਚ ਹੀ ਇੱਕ ਮੁੱਦਾ ਬਣ ਕੇ ਉੱਭਰਿਆ ਹੈ। ਉਸ ਤੋਂ ਪਹਿਲਾਂ ਕਰਜ਼ੇ ਦੀ ਕੋਈ ਗੱਲ ਹੀ ਨਹੀਂ ਸੀ ਕਰਦਾ ਹੁੰਦਾ ਕਿ ਕਿੰਨਾ ਕਰਜ਼ਾ ਹੈ ਜਾਂ ਵੱਧ ਹੈ ਜਾਂ ਘੱਟ ਹੈ, ਕੋਈ ਗੱਲ ਹੀ ਨਹੀਂ ਸੀ ਹੁੰਦੀ। ਗੱਲ ਹੋਣ ਲੱਗੀ 2022 ਦੀਆਂ ਚੋਣਾਂ ਵਿੱਚ ਕਿ 282,000 ਕਰੋੜ ਦਾ ਕਰਜ਼ਾ ਜਿਹੜਾ ਹੈ ਪੰਜਾਬ ਦੇ ਉੱਪਰ ਹੈ। ਉਹੀ ਜਿਹੜੀ ਗੱਲ ਤੁਸੀਂ ਕਹਿ ਕੇ ਹਟੇ ਹੋ ਕਿ ਆਮ ਆਦਮੀ ਪਾਰਟੀ ਨੇ ਇਹ ਪ੍ਰੋਮਿਸ ਕੀਤੇ ਜੀ, ਵਾਅਦੇ ਕੀਤੇ ਲੋਕਾਂ ਨਾਲ ਕਿ ਅਸੀਂ ਇਸ ਜਿਹੜੀ ਕਰਜ਼ੇ ਦੀ ਪੰਡ ਹੈ ਇਹਨੂੰ ਹੌਲੀ ਕਰ ਦਾਂਗੇ ਜਾਂ ਇਹਨੂੰ ਖਤਮ ਕਰ ਦਾਂਗੇ। ਉਹਨਾਂ ਨੇ ਤਰੀਕਾ ਵੀ ਦੱਸਿਆ ਜੀ ਕਿ ਅਸੀਂ 30,000 ਕਰੋੜ ਇੱਥੋਂ ਲਿਆਵਾਂਗੇ ਜੀ, 50,000 ਕਰੋੜ ਇੱਥੋਂ ਲਿਆਵਾਂਗੇ, 1,000 ਕਰੋੜਾਂ ਦੀ ਆਮਦਨ ਦੇ ਸੋਰਸ ਜਿਹੜੇ ਨੇ ਉਹਨਾਂ ਨੂੰ ਪਤਾ ਨੇ ਕਿੱਥੋਂ ਆਉਣਗੇ, ਅਤੇ ਇਸ ਨਾਲ ਇਹ ਕਰਜ਼ਾ ਜਿਹੜਾ ਹੈ ਖਤਮ ਹੋ ਜਾਏਗਾ। ਪਰ ਹੋਇਆ ਇਸ ਦੇ ਉਲਟ। ਉਹ ਉਲਟ ਕਿਉਂ ਹੋਇਆ ਉਹਦੇ ਬਾਰੇ ਵੀ, ਉਹਦੇ ਵੀ ਕਾਰਨ ਨੇ ਜੀ, ਆਪਾਂ ਜੇ ਇਹਨੂੰ ਵਿਸਥਾਰਪੂਰਕ ਸਮਝਣਾ ਚਾਹੀਏ ਜਾਂ ਕੋਸ਼ਿਸ਼ ਕਰੀਏ ਥੋੜ੍ਹੀ ਜਿਹੀ ਜੜ੍ਹ ਤੋਂ ਆਪਾਂ ਚੱਲੀਏ ਵੀ ਜੜ੍ਹ ਤੋਂ, ਜੜ੍ਹ ਲੱਗੀ ਕਿੱਥੋਂ ਕਰਜ਼ੇ ਦੀ? ਜੜ੍ਹ ਤਾਂ ਜੀ ਦੇਖੋ, ਜੇ ਲੋਕਾਂ ਦੀ ਆਪਾਂ ਸਮਝ ਦੀ ਗੱਲ ਕਰੀਏ ਵੀ ਆਪਣੀ ਮੈਮਰੀ ਯਾਦਾਸ਼ਤ ਦੇ ਮੁਤਾਬਿਕ ਕਰਜ਼ਾ ਆਪਾਂ ਕਹਿੰਦੇ ਹਾਂ ਜੀ, ਸਭ ਤੋਂ ਪਹਿਲੀ ਜੜ੍ਹ ਆਪਾਂ ਕਹਿੰਦੇ ਹਾਂ ਜੀ ਕਿ ਜਿਹੜੀ ਅੱਤਵਾਦ ਦਾ ਦੌਰ ਸੀਗਾ ਉਸ ਟਾਈਮ ਜਿਹੜਾ ਸੈਂਟਰ ਨੇ ਫੌਜ ਭੇਜੀ ਜਾਂ ਕੁਛ ਕੀਤਾ ਉਹਦਾ ਪੈਸਾ ਸਾਡੇ ਸਿਰ 'ਤੇ ਪਾਤਾ, ਅਤੇ ਉਹ ਕਰਜ਼ਾ ਜਿਹੜਾ ਹੈ ਉੱਥੋਂ ਸ਼ੁਰੂਆਤ ਹੋਈ ਹੈ ਜੀ। ਮਤਲਬ ਦੋਹਰੀ ਮਾਰ ਪਈ, ਨਾਲੇ ਤਾਂ ਜਵਾਨੀ ਦਾ ਕਾਰਨ ਹੋਇਆ ਅਤੇ ਨਾਲੇ ਵਿੱਤੀ ਤੌਰ 'ਤੇ ਵੀ। ਪਰ ਇਹ ਇੱਕ ਬਹੁਤ ਵੱਡੀ ਜਿਹੜੀ ਹੈ ਉਹ ਗਲਤ ਫਹਿਮੀ ਪੈਦਾ ਕੀਤੀ ਹੋਈ ਹੈ ਜੀ। ਇੱਥੋਂ ਤੱਕ ਕਿਹਾ ਗਿਆ ਕਿ ਉਹ ਕਰਜ਼ਾ ਜਿਹੜਾ ਹੈ 80,000 ਕਰੋੜ ਦੇ ਆਸ ਪਾਸ ਦਾ ਹੈ। ਅੱਛਾ। ਪਰ ਉਹ ਇਸ ਤਰ੍ਹਾਂ ਨਹੀਂ ਹੈ ਜੀ। ਉਹ ਜਿਹੜਾ ਕਰਜ਼ਾ ਹੈ ਉਹ 8,500 ਕਰੋੜ ਦਾ ਕਰਜ਼ਾ ਜਿਹੜਾ ਸੀਗਾ ਉਹ ਇੰਦਰ ਕੁਮਾਰ ਗੁਜਰਾਲ ਜਦੋਂ ਪ੍ਰਧਾਨ ਮੰਤਰੀ ਸੀਗੇ ਜੀ ਉਹਨਾਂ ਨੇ 1997 ਦੇ ਵਿੱਚ ਇਹ ਮਾਫ਼ ਕਰ ਦਿੱਤਾ ਸੀਗਾ, ਅਤੇ ਇਹ ਲਿਖ ਕੇ ਮਾਫ਼ ਕੀਤਾ ਸੀ ਕਿ ਇਹ ਜਿਹੜਾ ਕਰਜ਼ਾ ਹੈ ਇਹ ਦੇਸ਼ ਦਾ ਕਰਜ਼ਾ ਹੈ, ਪੰਜਾਬ ਦਾ ਕਰਜ਼ਾ ਨਹੀਂ ਹੈ, ਇਟ ਇਜ਼ ਅ ਨੇਸ਼ਨਸ ਡੈਟ ਨੋਟ ਪੰਜਾਬ ਸਟੇਟ। ਇਹ ਅੱਖਰ ਲਿਖ ਕੇ ਉਹਨਾਂ ਨੇ ਇਹ ਜਿਹੜਾ ਕਰਜ਼ਾ ਹੈ ਖਤਮ ਕਰਤਾ ਸੀਗਾ।
ਅਤੇ ਉਸ ਤੋਂ ਬਾਅਦ ਹੌਲੀ ਹੌਲੀ ਜਿੱਥੋਂ ਇਹ ਵੱਡਾ ਰੂਪ ਲੈਣ ਦੀ ਜਿੱਥੋਂ ਆਪਾਂ ਕਹਿੰਦੇ ਹਾਂ ਸ਼ੁਰੂਆਤ ਹੋਈ ਉਹ ਹੈਗਾ ਜੀ 2014-15 ਦਾ ਜਿਹੜਾ ਫਾਈਨੈਂਸ਼ੀਅਲ ਈਅਰ ਆ, ਵਿੱਤੀ ਸਾਲ ਜਿਹੜਾ ਆਪਾਂ ਕਹਿੰਦੇ ਹਾਂ, ਉੱਥੋਂ ਇਹ ਜਿਹੜਾ ਹੈ 1,12,000 ਕਰੋੜ ਦੇ ਆਸ ਪਾਸ ਦਾ ਪੰਜਾਬ ਦੇ ਉੱਪਰ ਕਰਜ਼ਾ ਸੀਗਾ। ਅੱਛਾ, ਉੱਥੋਂ ਇਹ ਫਿਰ ਜਿਹੜਾ ਹੈ ਛਲਾਂਗਾ ਮਾਰ ਕੇ ਵਧਣ ਲੱਗਿਆ ਵਧਣ ਲੱਗਿਆ, ਮਤਲਬ 2022 ਆਉਂਦੇ ਆਉਂਦੇ 2,82,000 ਕਰੋੜ ਪਹੁੰਚ ਗਿਆ ਸੀ। ਇਹਦੇ ਵਿੱਚ ਅਕਾਲੀ ਸਰਕਾਰ ਵੀ ਸੀਗੀ ਅਤੇ ਕਾਂਗਰਸ ਸਰਕਾਰ ਦੇ ਵੀ 5 ਸਾਲ ਸੀਗੇ, ਦੋਨਾਂ ਦੇ 5-5 ਸਾਲ ਸੀਗੇ ਜੀ। ਉਸ ਮਾਰਕੀਟ ਦੇ ਵਿੱਚ ਪੈਸੇ ਦੀ ਵੈਲਿਊ ਵਧਣ ਘਟਣ ਦੇ ਕਰਕੇ ਵੱਧ ਗਿਆ ਜਾਂ ਖਰਚੇ ਹੀ ਇੰਨੇ ਵੱਧ ਗਏ? ਨਹੀਂ, ਇਹਦੇ ਵਿੱਚ ਜਦੋਂ ਆਪਾਂ ਵਾਈਟ ਪੇਪਰ ਦੀ ਆਮ ਤੌਰ 'ਤੇ ਗੱਲ ਕਰਦੇ ਹਾਂ ਵੀ ਜੀ ਸ਼ਵੇਤ ਪੱਤਰ ਜਾਂ ਵਾਈਟ ਪੇਪਰ ਆਊਗਾ, ਉਹ 'ਚ ਸਾਰਾ ਕੁਛ ਲਿਖਿਆ ਜਾਊਗਾ, ਪਰ ਅੱਜ ਤੱਕ ਪੰਜਾਬ ਦੇ ਲੋਕਾਂ ਸਾਹਮਣੇ ਇਹ ਕਦੇ ਵੀ ਨਹੀਂ ਲਿਖ ਕੇ ਆਇਆ ਕਿ ਇਹ 2,00,000 ਕਰੋੜ ਦਾ ਕਰਜ਼ਾ ਜਿਹੜਾ ਉਸ ਟਾਈਮ 10 ਸਾਲ ਚੜ੍ਹਿਆ ਉਹ ਕਿੱਥੇ ਕਿੱਥੇ ਖਰਚ ਹੋਇਆ ਜੀ। ਜੇ ਸੜਕਾਂ ਬਣੀਆਂ ਤਾਂ ਕਿੰਨੀਆਂ ਬਣੀਆਂ, ਜੇ ਕੋਈ ਨਵੀਆਂ ਬਿਲਡਿੰਗਾਂ ਬਣੀਆਂ, ਸਕੂਲ ਬਣੇ, ਯੂਨੀਵਰਸਿਟੀਆਂ ਬਣੀਆਂ, ਹਸਪਤਾਲ ਬਣੇ, ਉਹ ਦਿਖਾਉਣ ਨੂੰ ਕਾਗਜ਼ ਦੇ ਉੱਤੇ ਲੋਕਾਂ ਦੇ ਕੋਲ ਕੁਝ ਕਿਤੇ ਵੀ ਨਹੀਂ ਹੈਗਾ ਜੀ। ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਫਿਗਰ ਦੱਸਣ ਨੂੰ ਹੈਗਾ ਕਿ ਜੀ 1,00,000 ਕਰੋੜ ਜਾਂ 1,000,000 ਕਰੋੜ ਇਸ ਚੀਜ਼ 'ਤੇ ਖਰਚ ਕੀਤਾ ਗਿਆ, 1,000,000 ਇਸ ਚੀਜ਼ 'ਤੇ, ਉਹ ਸਾਡੇ ਕੋਲ ਉਹ ਫਿਗਰ ਜਾਂ ਉਹ ਡਾਟਾ ਪੁਆਇੰਟ ਕਿਤੇ ਵੀ ਨਹੀਂ ਹੈਗਾ ਦੱਸਣ ਨੂੰ ਜੀ। ਜੇ ਉਹ ਹੁੰਦਾ ਤਾਂ ਸ਼ਾਇਦ ਇਹ ਸੌਖਾ ਹੁੰਦਾ ਲੋਕਾਂ ਨੂੰ ਇਹ ਸਵਾਲ ਪੁੱਛਣਾ ਕਿ ਜੀ ਤੂੰ ਇਹ ਕਿੱਥੇ ਖਰਚ ਕੀਤਾ, ਅਤੇ ਇਹਦਾ ਜਵਾਬ ਆਪਾਂ ਇਸ ਬੰਦੇ ਤੋਂ ਮੰਗ ਸਕਦੇ ਹਾਂ। ਇਸੇ ਕਰਨੇ ਭੰਬਲ ਭੂਸਾ ਕਿ ਜਵਾਬ ਮੰਗੀਏ ਕਿ ਤੂੰ, ਹਰ ਪੋਲੀਟੀਕਲ ਪਾਰਟੀ ਇੱਕ ਦੂਜੇ ਦੇ ਉੱਤੇ ਦੋਸ਼ ਲਾ ਦਿੰਦੀ ਹੈ ਜੀ ਕਿ ਇਹ ਉਹਨਾਂ ਨੇ ਕੀਤਾ, ਉਹ ਕਹਿੰਦੇ ਜੀ ਇਹਨਾਂ ਨੇ ਕੀਤਾ, ਬਟ ਇਹ ਹੈ ਰਲ ਮਿਲ ਕੇ, ਚਾਹੇ ਇਹਨੂੰ ਫਾਈਨੈਂਸ਼ੀਅਲ ਮਿਸਮੈਨੇਜਮੈਂਟ ਕਹਿ ਲਓ ਜੀ, ਚਾਹੇ ਇਹਨੂੰ ਚੋਰੀ ਕਹਿ ਲਓ ਜੀ, ਚਾਹੇ ਇਹਨੂੰ ਲੋਕਾਂ ਨੂੰ ਖੁਸ਼ ਕਰਨ ਦਾ ਅਤੇ ਉਹਦੇ ਬਦਲੇ ਵੋਟਾਂ ਇਕੱਠੀਆਂ ਕਰਨ ਦਾ ਮਸਲਾ ਲੈ ਲਓ, ਕੁਛ ਵੀ ਕਹਿ ਲਓ ਇਹਨਾਂ ਨੂੰ, ਇਹ ਸਾਰੇ ਚੀਜ਼ਾਂ ਦਾ ਹੀ ਇੱਕ ਰਲਵਾਂ ਮਿਲਵਾਂ ਜਿਹੜਾ ਸੰਦਰਭ ਹੈ ਉਹਦੇ ਕਰਕੇ ਇਹ ਆਪਾਂ ਇੱਥੇ ਪਹੁੰਚੇ ਹਾਂ ਜੀ। ਇਹ ਇਹਦੇ ਵਿੱਚ ਜਿਵੇਂ ਫ੍ਰੀ ਰਾਸ਼ਨ ਹੋ ਗਿਆ, ਹਾਂਜੀ, ਫ੍ਰੀ ਬਿਜਲੀ ਹੋ ਗਈ, ਫ੍ਰੀ ਸਫ਼ਰ ਹੋ ਗਿਆ, ਹਾਂਜੀ, ਇਹਨਾਂ ਚੀਜ਼ਾਂ ਦਾ ਵੀ ਕਾਫ਼ੀ ਜ਼ਿਆਦਾ ਬੋਝ ਹੈਗਾ। ਬਿਲਕੁਲ ਜੀ, ਦੇਖੋ ਜੇ ਤੁਸੀਂ ਫ੍ਰੀ ਬਿਜਲੀ ਦੀ ਗੱਲ ਕਰਦੇ ਹੋ, ਜਿਹੜੀ ਅੱਜ ਕੱਲ੍ਹ ਸਭ ਤੋਂ ਹੋਟ ਟੋਪਿਕ ਆ ਡਿਸਕਸ਼ਨ ਦਾ, ਜਿਵੇਂ ਆਪਾਂ ਕਹਿੰਦੇ ਚਰਚਾ ਦੇ ਵਿੱਚ, ਬਿਜਲੀ ਦਾ ਹੀ ਸਭ ਤੋਂ ਵੱਡਾ ਮੁੱਦਾ ਗਰਮੀਆਂ ਕਰਕੇ ਜਾਂ ਖਪਤ ਵਧਣ ਕਰਕੇ ਵੀ ਹੈ। ਪਹਿਲਾਂ ਜਿਹੜਾ 22 ਤੋਂ ਪਹਿਲਾਂ ਦਾ ਬੋਝ ਸੀਗਾ ਸਬਸਿਡੀ ਦਾ, ਬਿਜਲੀ ਦਾ, ਉਹ ਸੀ ਜਿਹੜੀ ਆਪਾਂ ਟਿਊਬਵੈੱਲ ਦੀ ਮੋਟਰ ਦੀ ਜਿਹੜੀ ਬਿਜਲੀ ਆਪਾਂ ਫ੍ਰੀ ਕੀਤੀ ਹੋਈ ਸੀ ਬਾਦਲ ਸਰਕਾਰ ਵੱਲੋਂ, ਉਹਨੂੰ ਮੰਨਿਆ ਜਾਂਦਾ ਸੀਗਾ ਜੀ। ਉਹਦਾ ਇਕੱਲੇ ਦਾ ਹਿੱਸਾ ਜਿਹੜਾ ਹੈ ਉਹ 9,000 ਕਰੋੜ ਸਾਲਾਨਾ ਦੇ ਆਸ ਪਾਸ ਉਹ ਜਾਂਦਾ ਹੈਗਾ ਜੀ, ਅਤੇ ਉਹਦੀ ਵੀ ਇੱਕ ਐਡੀ ਵੱਡੀ ਤ੍ਰਾਸਦੀ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਓ ਜੀ ਕਿ ਜਿਹੜਾ ਬਜਟ ਹੈ ਪੰਜਾਬ ਦਾ ਉਹਦੇ ਵਿੱਚ ਖੇਤੀਬਾੜੀ ਲਈ 11,000 ਕਰੋੜ ਦੇ ਆਸ ਪਾਸ ਜਿਹੜਾ ਹੈ ਉਹ ਪੈਸਾ ਰੱਖਿਆ ਜਾਂਦਾ ਕਿ ਖੇਤੀਬਾੜੀ 'ਤੇ ਅਸੀਂ ਇੰਨਾ ਪੈਸਾ ਖਰਚ ਕਰਾਂਗੇ, ਉਹਦੇ ਵਿੱਚੋਂ 9,000 ਕਰੋੜ ਇਕੱਲਾ ਫ੍ਰੀ ਬਿਜਲੀ ਦੇ ਹਿੱਸੇ 'ਚ ਲਿਆ ਜਾਂਦਾ ਹੈਗਾ, ਅਤੇ 2,000 ਕਰੋੜ ਦੇ ਨਾਲ ਤੁਸੀਂ ਖੇਤੀ ਨੂੰ ਕਿਵੇਂ ਡਾਇਵਰਸੀਫਾਈ ਕਰੋਗੇ, ਕਿਵੇਂ ਤੁਸੀਂ ਕਿਸਾਨ ਦਾ ਜੀਵਨ ਜਿਹੜਾ ਹੈ ਉਹ ਸੌਖਾ ਕਰੋਗੇ, ਕਿਵੇਂ ਉਹਨੂੰ ਬਦਲੋਗੇ, ਉਹ ਕੁਛ ਵੀ ਨਹੀਂ ਕਰ ਸਕਦੇ ਤੁਸੀਂ, ਕਿਉਂਕਿ ਜਿਹੜਾ ਜ਼ਿਆਦਾ 90% ਤੋਂ ਜ਼ਿਆਦਾ ਪੈਸਾ ਹੈ ਉਹ ਸਿਰਫ ਉਹ ਸਬਸਿਡੀ ਚਲਾ ਜਾਂਦਾ ਹੈ। ਹੁਣ ਜੇ ਤੁਸੀਂ ਘਰੇਲੂ ਖਪਤਕਾਰਾਂ ਦੀ ਬਿਜਲੀ ਕਰੋ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਲਗਭਗ 8,000-9,000 ਕਰੋੜ ਦਾ ਸਬਸਿਡੀ ਦਾ ਬਿੱਲ ਇਹ ਖੜ੍ਹਾ ਹੋ ਗਿਆ ਜੀ। ਸੋ ਹੁਣ 18,000-20,000 ਕਰੋੜ ਦੀ ਗੱਲ ਆਪਾਂ ਸਿਰਫ ਬਿਜਲੀ ਸਬਸਿਡੀ ਦੇ ਉੱਪਰ ਕਰ ਰਹੇ ਹੈਗੇ ਹਾਂ ਸਾਲਾਨਾ। ਫਿਰ ਬੱਸਾਂ ਵਾਲੀ ਆ ਜਾਂਦੀ ਹੈ, ਬਹੁਤ ਨੇ ਫ੍ਰੀ, ਬਹੁਤ ਚੀਜ਼ਾਂ ਨੇ ਜੀ। ਮਤਲਬ ਇਹ ਵੀ ਇੱਕ ਗੱਲ ਲੋਕਾਂ ਨੂੰ ਸਮਝਣ ਵਾਲੀ ਹੈ, ਜਿਹੜੀ ਸਰਕਾਰਾਂ ਕਹਿੰਦੀਆਂ ਕਿ ਅਸੀਂ ਤੁਹਾਨੂੰ ਫ੍ਰੀ ਦੇ ਰਹੇ ਹਾਂ, ਫ੍ਰੀ ਨਹੀਂ ਦੇ ਰਹੇ, ਇਹ ਕਰਜ਼ਾ ਚੱਕ ਚੱਕ ਆਪਾਂ ਨੂੰ ਦੇ ਰਹੇ ਆ। ਔਰ ਦੂਜੀ ਗੱਲ ਇਹ ਕਿ ਪਿੰਡਾਂ ਦੇ ਵਿੱਚ, ਮੈਂ ਆਪਣੇ ਪਿੰਡ ਦੀ ਉਹ ਗੱਲ ਕਰ ਰਿਹਾ, ਮੈਂ ਦੱਸਣ ਲੱਗ ਗਿਆ ਇੱਕ ਦਿਨ ਮੈਂ ਬੈਠਾ, ਉਹ ਕਹਿੰਦੇ ਜੀ ਅਸੀਂ ਥੋੜ੍ਹੀ ਮੋੜਨਾ, ਇਹ ਤਾਂ ਸਰਕਾਰ ਦੇ ਸਿਰ ਚੜ੍ਹ ਰਿਹਾ ਕਰਜ਼ਾ। ਮਤਲਬ ਇਹ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਹੈ ਵੀ ਜਿਹੜੇ ਸਰਕਾਰ ਨੇ ਕਿਹੜਾ ਹੁਣ ਭਗਵੰਤ ਨੇ ਆਪਣੀ ਕੋਈ ਜ਼ਮੀਨ ਜਾਇਦਾਦ ਥੋੜ੍ਹੀ ਵੇਚ ਕੇ ਦੇਣਾ ਉੱਥੇ, ਦੇਖੋ ਤਾਂ ਉਹ ਬੋਝ ਤਾਂ ਆਪਣੇ 'ਤੇ ਹੈ ਨਾ, ਪੈਟਰੋਲ ਮਹਿੰਗਾ ਹੋ ਗਿਆ, ਡੀਜ਼ਲ ਹੋ ਗਿਆ, ਤੇਲ ਹੋ ਗਿਆ, ਸੌਦਾ ਪੱਤਾ ਜੋ ਵੀ ਹੈ।
ਜਿਹੜਾ ਆਮ ਆਪਣੀ ਜ਼ਿੰਦਗੀ ਆਪਾਂ ਜਿਵੇਂ ਵੀ ਜਿਉਂਦੇ ਹਾਂ ਜੀ, ਉਹ 'ਚ ਜਿੰਨੀਆਂ ਖੁਆਈਆਂ ਨੇ ਉਹ ਇਸ ਕਰਜ਼ੇ ਨੂੰ ਉਤਾਰਨ ਕਰਕੇ ਹੀ ਹੈਗੀਆਂ ਨੇ, ਅਤੇ ਜਿਹੜੀਆਂ ਵਧਣੀਆਂ ਨੇ ਉਹ ਵੀ ਇਸ ਕਰਜ਼ੇ ਨੂੰ ਪੂਰਾ ਕਰਨ ਦੇ ਲਈ ਹੀ ਵਧਣੀਆਂ ਨੇ ਜੀ। ਪਰ ਜਿਹੜੀ ਤੁਸੀਂ ਲੋਕਾਂ ਦੀ ਮਾਇੰਡ ਸੈੱਟ ਦੀ ਗੱਲ ਕੀਤੀ ਹੈ ਜੀ, ਉਹ ਵਾਕਿਆ ਹੀ ਇਸ ਤਰ੍ਹਾਂ ਦਾ ਹੋ ਚੁੱਕਿਆ। ਮੈਂ ਵੀ ਅਸੀਂ ਕਿਤੇ ਬੈਠਾ, 5-6 ਕਿਸਾਨ ਭਾਈ ਬੈਠੇ ਸੀਗੇ, ਗੱਲਬਾਤ ਹੋ ਰਹੀ ਸੀਗੀ ਕਰਜ਼ੇ ਦੀ, ਉਹ ਖੈਰ ਉਹਨਾਂ ਦੇ ਕਰਜ਼ੇ ਦੀ ਗੱਲ ਹੋ ਰਹੀ ਸੀਗੀ ਜੋ ਕਿਸਾਨੀ 'ਤੇ ਕਰਜ਼ਾ ਹੈ, ਸਰਕਾਰ ਦੇ ਕਰਜ਼ੇ ਦੀ ਉਨੀ ਗੱਲ ਨਹੀਂ ਸੀ, ਹੌਲੀ ਹੌਲੀ ਵੱਧਦੀ ਗੱਲ ਉੱਧਰ ਚਲੀ ਗਈ। ਪਰ ਜਿਹੜਾ ਲੋਕਾਂ ਦਾ ਜੋ ਸੋਚਣਾ ਹੈ, ਮਾਨਸਿਕ ਸੋਚਣਾ ਹੈ, ਜ਼ਹਿਨ ਹੈ ਜੀ, ਉਹ ਮੈਨੂੰ ਉਸ ਜਵਾਬ ਤੋਂ ਮਿਲਿਆ। ਉਹ ਕਹਿੰਦੇ ਜੀ ਵੀ ਯਾਰ ਤੁਸੀਂ ਉਹ ਜਿਹੜੇ ਕਰਜ਼ੇ ਨੂੰ ਰੋਈ ਜਾਂਦੇ ਹੋ ਵੀ ਕਰਜ਼ਾ ਵੱਧ ਗਿਆ, ਕਰਜ਼ਾ ਵੱਧ ਗਿਆ, ਸਾਡੇ ਤਾਂ ਕਹਿੰਦੇ ਬਾਬਿਆਂ 'ਤੇ ਵੀ ਕਰਜ਼ਾ ਸੀ, ਫਿਰ ਮੇਰੇ ਦਾਦੇ 'ਤੇ ਵੀ ਕਰਜ਼ਾ ਸੀ, ਮੇਰੇ ਪਿਓ 'ਤੇ ਵੀ ਕਰਜ਼ਾ ਸੀ, ਮੇਰੇ 'ਤੇ ਵੀ ਆ, ਅਤੇ ਹੋ ਸਕਦਾ ਮੇਰੇ ਮੁੰਡੇ 'ਤੇ ਵੀ ਹੋਵੇ। ਕਹਿੰਦਾ ਕਿੱਡੀ ਗੱਲ ਹੈ, ਸਾਡੀਆਂ ਤਾਂ ਪੁਸ਼ਤਾਂ ਅਸੀਂ ਗੁਜ਼ਾਰਾ ਜਿਹੜਾ ਕਰਦੀਆਂ ਰਹੀਆਂ ਨੇ। ਸੋ ਉਹ ਲੋਕਾਂ ਦੇ ਉੱਤੇ ਸ਼ਾਇਦ ਇਹਨਾਂ ਚੀਜ਼ਾਂ ਦਾ ਕੋਈ ਦਬਾਅ ਵੀ ਨਹੀਂ ਹੈ, ਕੋਈ ਉਹਨਾਂ ਨੂੰ ਇਸ ਗੱਲ ਦਾ ਇਹ ਵੀ ਨਹੀਂ ਲੱਗਦਾ ਕਿ ਇਹ ਬਹੁਤ ਵੱਡੀ ਸਮੱਸਿਆ ਹੈ। ਉਹ ਉਦੋਂ ਹੀ ਪਤਾ ਲੱਗੂਗਾ ਜੀ ਜਦੋਂ ਡਾਇਰੈਕਟਲੀ ਉਹਨਾਂ ਨੂੰ ਇੰਪੈਕਟ ਕਰੂਗੀ। ਜੇ ਅੱਜ ਆਪਾਂ ਕਹੀਏ ਵੀ ਬਿਜਲੀ ਦਾ ਬਿੱਲ ਲੱਗਣ ਲੱਗ ਜੇ ਮੋਟਰਾਂ 'ਤੇ, ਹਾਹਾਕਾਰ ਮੱਚੂਗੀ ਜੀ, ਫਿਰ ਪਤਾ ਲੱਗੂ। ਮੈਂ ਪੜ੍ਹ ਰਿਹਾ ਸੀਗਾ ਥੋੜ੍ਹੇ ਦਿਨ ਪਹਿਲਾਂ ਹੀ ਰਿਪੋਰਟ ਜਿਹੜੀ ਛਪੀ ਹੈ, ਹਾਂਜੀ, ਪਰ ਉਹਦੇ ਵਿੱਚ ਵੀ ਮੈਂ ਪੜ੍ਹ ਰਿਹਾ ਸੀਗਾ ਕਿ ਸਰਕਾਰ ਵੀ ਇਸ ਵੱਡੀ ਮੁਸੀਬਤ ਦੇ ਵਿੱਚ ਫਸਦੀ ਜਾ ਰਹੀ ਹੈ, ਕਿਉਂਕਿ ਇੱਕ ਤਾਂ ਬਿਜਲੀ ਫ੍ਰੀ ਦੇ ਕੇ ਉੱਧਰੋਂ ਹੁਣ ਬਿਜਲੀ ਦੀ ਮੰਗ ਵੱਧ ਗਈ ਆ, ਹੁਣ ਉਨਾ ਪੈਸਾ ਸਰਕਾਰ ਕੋਲ ਹੈ ਨਹੀਂ, ਤਨਖਾਹਾਂ ਵੀ ਆਪਾਂ ਦੇਖ ਲਈਆਂ ਕਿ ਲੇਟ ਹੋ ਗਈਆਂ, ਔਰ ਉਹਦੇ ਵਿੱਚ ਇਹ ਵੀ ਹੈ ਕਿ ਹੁਣ ਕਰਜ਼ੇ ਦੀ ਲਿਮਿਟ ਜਿਹੜੀ ਜੇ ਨਾ ਵਧੀ, ਜਿਹੜੀ ਕਿ ਕੇਂਦਰ ਨੇ ਇਹਨਾਂ 'ਤੇ ਕੀਤਾ ਹੋਇਆ ਸਕੰਜਾ ਕੱਸ ਦਿੱਤਾ, ਹੁਣ ਜੇ ਉਹ ਕਰਜ਼ੇ ਦੀ ਲਿਮਿਟ ਨਾ ਵਧੀ ਤਾਂ ਕਰਜ਼ਾ ਵੀ ਹੋਰ ਨਹੀਂ ਮਿਲਣਾ ਅਤੇ ਸਟੇਟ ਚਲਾਉਣੀ ਵੀ ਔਖੀ ਹੋ ਜਾਣੀ ਹੈ। ਪੰਜਾਬ ਵਿੱਤੀ ਐਮਰਜੈਂਸੀ ਵਾਲੇ ਪਾਸੇ ਵੱਧ ਰਿਹਾ। ਦੇਖੋ ਜੀ, ਵੱਧ ਨਹੀਂ ਰਿਹਾ, ਪੰਜਾਬ ਉੱਥੇ ਪਹੁੰਚ ਚੁੱਕਿਆ ਜੀ। ਅੱਛਾ, ਜਿਹਨੂੰ ਆਪਾਂ ਇੱਕ ਡੈਪਟ ਟਰੈਪ ਕਹਿੰਦੇ ਹਾਂ ਜੀ, ਜਾਲ ਕਹਿੰਦੇ ਹਾਂ, ਜਿਹਦੇ ਵਿੱਚੋਂ ਫਸ ਚੁੱਕਿਆ ਪੰਜਾਬ। ਉਹਦਾ ਅੰਦਾਜ਼ਾ ਤੁਹਾਨੂੰ ਇਸ ਗੱਲ 'ਤੇ ਲੱਗੂਗਾ ਜੀ ਕਿ ਜਿਹੜੀਆਂ 4-5 ਟੌਪ ਦੀਆਂ ਸਟੇ ਇੰਡੀਆ ਦੀਆਂ ਸੂਬੇ ਹੈਗੇ ਨੇ ਜੀ, ਜਿਨ੍ਹਾਂ ਨੂੰ ਵੱਧ ਕਰਜ਼ਾ ਕਹਿੰਦੇ ਆਪਾਂ ਇਸ ਵਿੱਤੀ ਸੰਕਟ 'ਚ ਨੇ, ਉਹਨਾਂ 'ਚ ਪੰਜਾਬ ਹੈ, ਕੇਰਲਾ ਹੈ ਜੀ, ਵੈਸਟ ਬੰਗਾਲ ਹੈ ਜੀ, ਰਾਜਸਥਾਨ, ਇਸ ਤਰ੍ਹਾਂ ਦੇ ਸੂਬੇ ਨੇ ਜੀ। ਉਹਨੂੰ ਆਪਾਂ ਕਹਿੰਦੇ ਹਾਂ ਜੀ ਡੀ ਪੀ 'ਤੇ ਤੁਹਾਡੇ ਕਰਜ਼ੇ ਦੀ ਰੇਸ਼ੋ ਮੰਨਿਆ ਜਾਂਦਾ ਵੀ ਜੇ ਉਹ ਵੱਧ ਹੈ ਤਾਂ ਤੁਸੀਂ ਉਸ ਸੰਕਟ ਦੇ ਵਿੱਚ ਉਨੇ ਡੂੰਘੇ ਹੋ ਜੀ। ਜਿਹੜਾ ਫਾਈਨੈਂਸ ਕਮਿਸ਼ਨ ਆ 15ਵਾਂ ਜੀ ਭਾਰਤ ਦਾ, ਉਹਨੇ ਉਹਦੀ ਜਿਹੜੀ ਦਰ ਹੈ ਉਹ ਇਹ ਕਿਹਾ ਹੋਇਆ ਕਿ 32% ਜਿਹੜੀ ਦਰ ਹੈ ਉੱਥੇ ਤੱਕ ਤੁਸੀਂ ਕਰਜ਼ਾ ਲੈ ਲਓਗੇ ਤਾਂ ਠੀਕ ਹੈ, ਉਸ ਤੋਂ ਜ਼ਿਆਦਾ ਕਰਜ਼ਾ ਲੈਂਦੇ ਹੋ ਤਾਂ ਉਹ ਖਤਰਨਾਕ ਹੈ। ਬਿਲਕੁਲ, ਹੁਣ ਉਹ ਜੀ ਡੀ ਪੀ ਜਿਹੜਾ ਹੁੰਦਾ, ਜੇ ਆਪਣੇ ਦਰਸ਼ਕ ਕਈ ਨਹੀਂ ਸਮਝ ਸਕਦੇ, ਜੀ ਡੀ ਪੀ ਜਿਹੜੀ ਹੈ ਵੀ ਤੁਹਾਡਾ ਜੋ ਵੀ ਸਟੇਟ ਦੇ ਵਿੱਚ ਇੰਡਸਟਰੀ ਹੈ, ਕੋਈ ਵੈਲਿਊ ਐਡਿਡ ਸਰਵਿਸ, ਕੋਈ ਵੀ ਸਮਾਨ ਬਣਦਾ ਹੈਗਾ ਜੀ ਜੀ, ਉਹਦੀ ਕੁੱਲ ਜਿਹੜੀ ਕੀਮਤ ਹੈ ਉਹਨੂੰ ਸਭ ਨੂੰ ਇਕੱਠਾ ਕਰ ਲਓ, ਉਹ ਤੁਹਾਡੀ ਸੂਬੇ ਦੀ ਜੀ ਡੀ ਪੀ ਹੁੰਦੀ ਹੈ। ਆਪਣੀ 8 ਲੱਖ ਕੁਛ ਕਰੋੜ ਹੈਗੀ ਹੈ ਪੰਜਾਬ ਦੀ ਜੀ। ਜੇ ਜਿਹੜੀ ਮੈਂ ਦਰ ਦੀ ਗੱਲ ਕਰ ਰਿਹਾ ਸੀ, ਅਨੁਪਾਤ ਦੀ ਗੱਲ ਕਰ ਰਿਹਾ ਸੀ, 32% 15ਵਾਂ ਫਾਈਨੈਂਸ ਕਮਿਸ਼ਨ ਕਹਿੰਦਾ ਕਿ ਇਸ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਪੰਜਾਬ ਦੀ ਆਲਰੇਡੀ 46 ਰੇਸ਼ੋ 'ਤੇ ਬੈਠੇ ਹਾਂ ਆਪਾਂ। ਅੱਛਾ, ਜਿਹੜਾ ਆਪਾਂ ਬਜਟ 'ਚ 2024-25 ਦਾ ਪ੍ਰੋਵੀਜ਼ਨ ਕੀਤਾ ਹੋਇਆ ਕਿ 3,73,000 ਕਰੋੜ ਕਰਜ਼ਾ ਪਹੁੰਚ ਜਾਏਗਾ, ਉਹਦੇ ਮੁਤਾਬਿਕ ਆਪਣਾ ਅਨੁਪਾਤ 46 ਹੈ। ਅੱਛਾ, ਹੁਣ ਇਹਦਾ ਜੇ ਆਪਾਂ ਕਿਸੇ ਹੋਰ ਨਾਲ ਮੁਕਾਬਲਾ ਕਰਨਾ ਹੋਵੇ, ਕੇਰਲਾ ਜਾਂ ਵੈਸਟ ਬੰਗਾਲ ਨੂੰ ਇਹ RBI ਨੇ ਵਾਰਨਿੰਗ ਦਿੱਤੀ ਹੈ ਕਿ ਜੇ ਤੁਸੀਂ ਠੀਕ ਨਹੀਂ ਕਰਦੇ ਆਪਣੇ ਵਿੱਤੀ ਢਾਂਚੇ ਨੂੰ ਤਾਂ 2026-27 ਯਾਨੀ ਕਿ 1-2 ਸਾਲਾਂ ਤੱਕ ਤੁਸੀਂ 35% 'ਤੇ ਪਹੁੰਚੋਗੇ। ਅੱਛਾ, ਜਿਹੜੀਆਂ ਹੋਰ ਆਪਣੇ ਮੁਕਾਬਲੇ 'ਚ ਸੂਬੇ ਨੇ ਉਹ ਹਜੇ 35% 'ਤੇ ਨਹੀਂ ਪਹੁੰਚੇ, ਉਹ ਤਾਂ ਹਲੇ ਆਪਣੇ ਤੋਂ ਕਾਫੀ, ਆਪਾਂ 46% ਜਿਹੜੀ ਰੇਸ਼ੋ ਆ ਉਸ 'ਤੇ ਪਹੁੰਚ ਚੁੱਕੇ ਹਾਂ ਜੀ। ਸਭ ਤੋਂ ਮਾੜੇ ਹਾਲਾਤ ਜੀ, ਸਭ ਤੋਂ ਮਾੜੇ ਹਾਲਾਤ 'ਤੇ ਬਹੁਤ ਜ਼ਿਆਦਾ ਪਰਸੈਂਟੇਜ ਨਾਲ ਮਾੜੇ ਹਾਲਾਤ ਨੇ ਜੀ, ਔਰ ਇਹ ਹੋਰ ਵਧਣਾ ਹੀ ਆ ਫਿਰ ਅੱਗੇ। ਇਹਦਾ ਕੋਈ ਇਲਾਜ
ਉਦੋਂ ਤੱਕ ਨਹੀਂ ਹੈ ਜੀ ਜਦ ਤੱਕ ਤੁਸੀਂ ਬਹੁਤ ਹੀ ਠੋਸ ਕਦਮ ਨਹੀਂ ਉਠਾਓਗੇ। ਮੈਂ ਇਸ ਵਾਲੇ ਪਾਸੇ ਆਉਣ ਲੱਗਿਆ ਸੀ, ਹਾਂਜੀ, ਕਿਉਂਕਿ ਦੇਖੋ ਸਰਕਾਰਾਂ ਬਣੀ ਜਾਂਦੀਆਂ, ਸਰਕਾਰਾਂ ਢਾਈ ਜਾਂਦੀਆਂ, ਬਦਲੀ ਜਾਂਦੀਆਂ, ਹੁਣ ਇਹ ਆ ਗਏ ਆ, ਇਹਨਾਂ ਨੇ ਬਥੇਰੇ ਵਾਅਦੇ ਕਰਕੇ ਆ ਗਏ ਅਤੇ ਉਹ ਪੂਰੇ ਕਰਨ ਵਾਸਤੇ ਕਰਜ਼ਾ ਹੋਰ ਲੈ ਲਿਆ। ਹਾਂਜੀ, ਹੁਣ ਜਦੋਂ ਫਿਰ ਚੋਣਾਂ ਹੋਣਗੀਆਂ ਉਹਦੇ ਵਿੱਚ ਫਿਰ ਵਾਅਦੇ ਹੋਣਗੇ ਜੀ, ਵੀ ਜੇ ਇਹਨਾਂ ਨੇ 600 ਦੇਤਾ, ਕੋਈ ਕਹਿ ਦੋ ਅਸੀਂ 700 ਦੇ ਦਾਂਗੇ ਬਿਜਲੀ ਫ੍ਰੀ, ਕੋਈ ਕਹਿੰਦਾ 800 ਦੇ ਦਾਂਗੇ, ਕੋਈ ਰਾਸ਼ਨ ਦਾਲ ਦੀ ਗੱਲ ਆਈ ਆ ਅਤੇ ਕਾਹਨੂੰ ਕੋਈ ਹੋਰ ਸਕੀਮ ਚੱਲ ਪਊਗੀ ਦੇਣ ਵਾਲੀ। ਮਤਲਬ ਇਹ ਤਸਾਉਣ ਵਾਲੇ ਪਾਸੇ ਨੂੰ ਜਾਣਾ ਇਹਨਾਂ ਨੇ ਲੀਡਰਾਂ ਨੇ, ਪਰ ਇਹਦਾ ਜੇ ਠੋਸ ਹੱਲ ਜਿਵੇਂ ਤੁਸੀਂ ਕਦਮ ਦੀ ਗੱਲ ਕੀਤੀ ਹੈ, ਇਹਦਾ ਕੀ ਹੋਣਾ ਚਾਹੀਦਾ? ਕਿਉਂਕਿ ਇਹਨਾਂ ਨੇ ਬਥੇਰਾ ਆ ਕੇ ਕਿਹਾ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਅਸੀਂ 20,000 crore rupees ਰੇਤੇ 'ਚੋਂ ਕੱਢ ਲਾਂਗੇ, 34,000 rupees ਅਸੀਂ ਜਿਹੜੀ ਉਹ ਕਰਪਸ਼ਨ ਦੀ ਪਾਈਪਲਾਈਨ ਅਸੀਂ ਉਹ ਬੰਦ ਕਰ ਦੇਣੀ ਹੈ, ਇਹੋ ਜਿਹੀਆਂ ਗੱਲਾਂ ਬਾਤਾਂ ਇਹਨਾਂ ਨੇ ਬਹੁਤ ਕੀਤੀਆਂ, ਪਰ ਇਹਦਾ ਹੱਲ ਹੈ ਕੀ ਅਸਲ ਦੇ ਵਿੱਚ, ਜਿਹੜੀਆਂ ਇਹ ਸਰਕਾਰਾਂ ਕਰ ਨਹੀਂ ਪਾ ਰਹੀਆਂ? ਦੇਖੋ ਜੀ, ਤੁਸੀਂ ਕਿਸੇ ਆਮ ਪਰਿਵਾਰ ਨੂੰ ਪੁੱਛੋ, ਆਪਾਂ ਸਾਰੇ ਆਮ ਪਰਿਵਾਰਾਂ ਦੇ ਵਿੱਚ ਹੈਗੇ ਹਾਂ ਜੀ, ਜੇ ਆਪਣੇ ਦੇ ਉੱਤੇ ਕਰਜ਼ਾ ਚੜ੍ਹ ਗਿਆ ਹੋਵੇ ਜੀ, ਤਾਂ ਘਰ ਦਾ ਕਿਸੇ ਵੱਡਾ ਬਜ਼ੁਰਗ ਨਾਲ ਆਪਾਂ ਗੱਲ ਕਰੀਏ, ਰਿਸ਼ਤੇਦਾਰ ਨਾਲ ਗੱਲ ਕਰੀਏ ਵੀ ਇਹਦਾ ਹੱਲ ਕੀ ਹੈ, ਉਹ ਦੋ ਹੱਲ ਹੁੰਦੇ ਨੇ ਜੀ। ਇੱਕ ਤਾਂ ਉਹ ਕਹਿੰਦੇ ਨੇ ਵੀ ਆਪਣੀ ਆਮਦਨੀ ਵਧਾਉਣ ਦੀ ਕੋਸ਼ਿਸ਼ ਕਰੋ, ਦੂਜਾ ਇਹ ਹੁੰਦਾ ਜੀ ਆਪਣਾ ਖਰਚਾ ਉਹਦੇ 'ਤੇ ਕਾਬੂ ਕਰੋ। ਆ ਪਿਛਲੇ ਦਿਨ ਹੀ ਮੇਰੇ ਖਿਆਲ 'ਚ ਜਿਹੜੇ ਮੈਂ ਭੁੱਲ ਗਿਆ ਕਮਿਸ਼ਨ ਆਪਣਾ ਪੰਜਾਬ ਦਾ, ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ, ਉਹ ਕਹਿੰਦੇ ਕਿ ਖਰਚੇ 'ਤੇ ਕੰਟਰੋਲ ਕਰੋ, ਆਮਦਨ ਵਧਾਓ। ਇਹ ਤਾਂ ਜੀ ਮਤਲਬ ਕਿਸੇ ਤੁਸੀਂ ਕਿਸੇ ਨੂੰ ਵੀ ਜਾ ਕੇ ਪਿੰਡ ਦੇ ਵਿੱਚ ਕਿਸੇ ਅਨਪੜ੍ਹ ਤੋਂ ਅਨਪੜ੍ਹ ਕਿਸੇ ਪਰਿਵਾਰ ਦੇ ਕਿਸੇ ਨੰਬਰਦਾਰ ਨੂੰ ਪੁੱਛ ਲਓ, ਉਹ ਉਸਨੂੰ ਇਹ ਦੱਸੂਗਾ ਵੀ ਜਾਂ ਤਾਂ ਭਾਈ ਆਪਣਾ ਖਰਚਾ ਹੁੰਦਾ, ਸਰਕਾਰ ਦਾ ਵੀ ਇੱਦਾਂ, ਹਾਂ ਸਰਕਾਰ ਕੀ ਹੈ ਜੀ, ਉਹ ਜਿਹੜਾ ਘਰ ਹੁੰਦਾ ਜਾਂ ਯੂਨਿਟ ਹੁੰਦਾ ਉਹਦਾ ਕਰੋੜਾਂ ਯੂਨਿਟ ਇਕੱਠੇ ਕਰਕੇ ਸਰਕਾਰ ਬਣਦੀ ਹੈ ਜੀ, ਹੁੰਦੇ ਤਾਂ ਉਹ ਪਰਿਵਾਰਾਂ ਦੇ ਯੂਨਿਟ ਹੀ ਨੇ ਨਾ ਜਿਹੜੇ ਇਕੱਠੇ ਹੋ ਕੇ ਸਰਕਾਰ ਬਣਦੀ। ਬਿਲਕੁਲ ਬਿਲਕੁਲ। ਸੋ ਉਹੀ ਹੱਲ ਹੈ ਤੁਹਾਡੇ ਕੋਲ, ਦੋ ਹੱਲ ਨੇ ਜੀ, ਜਾਂ ਤਾਂ ਆਪਣਾ ਖਰਚਾ ਕੰਟਰੋਲ ਕਰੋ, ਜਾਂ ਜਿਹੜਾ ਹੈ ਤੁਸੀਂ ਆਪਣੀ ਆਮਦਨੀ ਵਧਾਓ। ਹੁਣ ਇਹ 'ਚ ਆਪਾਂ ਫਿਰ ਉਹੀ ਉਹ ਕਹਿੰਦੇ ਨੇ ਜੀ ਮੁਰਗੀ ਅਤੇ ਆਂਡੇ ਵਾਲੀ ਗੱਲ ਆ ਜਾਂਦੀ ਵੀ ਕਿਹੜੀ ਚੀਜ਼ ਪਹਿਲਾਂ ਕੀਤੀ ਜਾਵੇ। ਸਭ ਤੋਂ ਵੱਡਾ ਜਿਹੜਾ ਸਵਾਲ ਹੈ ਉਹ ਹੈ ਵੀ ਸ਼ੁਰੂਆਤ ਕਿੱਥੋਂ ਕਰੀਏ, ਜੇ ਤੁਸੀਂ ਜਨਤਾ ਤੋਂ ਕਰਦੇ ਹੋ ਵੀ ਆਪਣਾ ਸਰਕਾਰ ਦੇ ਆਮਦਨ ਦੇ ਤਰੀਕੇ ਕੀ ਨੇ ਜੀ, ਜਾਂ ਤਾਂ ਟੈਕਸ ਵਧਾਊਗੀ, ਠੀਕ ਹੈ ਜੀ, ਜਾਂ ਕੋਈ ਹੋਰ ਉਪਰਾਲਾ ਕਰੂਗੀ, ਟੈਕਸ ਦੀ ਗੱਲ ਕਰੋਗੇ, ਜਾਂ ਸਬਸਿਡੀ ਬੰਦ ਕਰੂਗੀ ਜਿਹੜੇ ਆਪਾਂ ਹੁਣੇ ਉਹ ਲੋਕਾਂ ਨੂੰ ਜਵਾਬ ਆ ਜਿਹੜੇ ਕਹਿੰਦੇ ਅਸੀਂ ਥੋੜ੍ਹੀ ਕਰਜ਼ਾ ਮੋੜਨਾ। ਹਾਂ ਨਹੀਂ, ਕਿਸੇ ਨੂੰ ਵੀ ਤੁਸੀਂ ਇਹ ਲੈ ਕੇ ਸ਼ੁਰੂਆਤ ਕਿੱਥੋਂ ਕਰੋਗੇ? ਜੇ ਤਾਂ ਜਨਤਾ ਤੋਂ ਕਰੋਗੇ ਜਨਤਾ ਨਾਰਾਜ਼ ਹੋਊਗੀ ਜੀ, ਤ੍ਰਾਸਦੀ ਪੂਰੇ ਸੂਬੇ 'ਚ ਫੈਲੂਗੀ ਜੀ, ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਹੈਗੀ ਜੀ। ਔਰ ਆਪਣੀ ਜੋ ਪੋਲੀਟੀਕਲ ਡੈਮੋਕ੍ਰੇਸੀ ਦਾ ਹਾਲ ਹੈ, ਹਰ 6 ਮਹੀਨੇ ਬਾਅਦ ਤੁਹਾਡੀ ਚੋਣ ਕੋਈ ਨਾ ਕੋਈ ਖੜ੍ਹੀ ਹੁੰਦੀ ਹੈ ਜੀ, ਠੀਕ ਹੈ, ਜੇ ਤੁਸੀਂ ਚਾਹ ਕੇ ਵੀ ਉਹ ਫੈਸਲੇ ਨਹੀਂ ਲੈ ਪਾਉਂਦੇ। ਦੂਸਰੀ ਗੱਲ ਕੀ ਆ ਕਿ ਮੈਂ ਆਪਣਾ ਪਹਿਲਾਂ ਖਰਚਾ ਘਟਾਵਾਂ ਜੀ, ਉਹ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ। ਜੇ ਮੈਂ ਐਜ਼ ਆ ਸਰਕਾਰ ਦਾ ਹੈੱਡ ਕੁਛ ਇਹੋ ਜਿਹੇ 3-4-5-2 ਚੀਜ਼ਾਂ ਕਰਕੇ ਦਿਖਾਵਾਂ ਜਿਹਦੇ ਨਾਲ ਲੋਕਾਂ ਨੂੰ ਦਿਖੇ ਕਿ ਵੀ ਇੰਨਾ ਜ਼ਿਆਦਾ ਖਰਚਾ ਕੰਟਰੋਲ ਹੋ ਰਿਹਾ ਹੈ, ਇਹਦਾ ਮਤਲਬ ਵਾਕਿਆ ਹੀ ਆਪਾਂ ਕਿਸੇ ਸੰਕਟ 'ਚ ਹਾਂ, ਫਿਰ ਉਹ ਰਿਸਪੋਂਡ ਕਰਨਗੇ ਜੀ ਵੀ ਵਾਕਿਆ ਹੀ ਹਾਲਾਤ ਖਰਾਬ ਨੇ। ਹੁਣ ਜੇ ਮੈਂ ਤਾਂ ਜੀ ਹੈਲੀਕਾਪਟਰਾਂ 'ਤੇ ਘੁੰਮਾਂ ਜਾਂ ਮੇਰੇ ਮੰਤਰੀਆਂ ਦੇ ਉਵੇਂ ਦਰਬਾਰ ਲੱਗਣ, ਮੇਰੀ ਬਿਊਰੋਕਰੇਸੀ ਉਵੇਂ ਦਰਬਾਰ ਸਜਾਵੇ, ਉਹਨਾਂ ਦੀਆਂ ਤਨਖਾਹਾਂ, ਉਹਨਾਂ ਦੇ ਪੱਤੇ, ਉਹ ਤੇਲ, ਮਤਲਬ ਜੇ 50 ਗੱਡੀਆਂ ਮੇਰੇ ਕਾਫਲੇ ਜਾਂਦੀਆਂ ਨੇ ਤਾਂ 50 ਹੀ ਤੇਲ ਫੂਕਦੀਆਂ ਨੇ ਨਾ ਜੀ, ਇੱਕ ਗੱਡੀ ਤਾਂ ਤੇਲ ਫੂਕਦੀ ਨਹੀਂ ਹੈ, ਕਿੰਨੇ ਲੱਗਦੇ ਆ ਤੁਹਾਡੀ ਅਮਲਾ ਜਿਹੜਾ ਲੱਗਦਾ ਉਹਨਾਂ ਦਾ ਖਰਚਾ। ਇੱਕ ਹੋਰ ਬੜੀ ਬੇਸ਼ਰਮੀ ਵਾਲੀ ਗੱਲ, ਹਰਪਾਲ ਚੀਮਾ ਕਹਿੰਦੇ ਕਿ ਅਸੀਂ ਆਨਲਾਈਨ ਬਜਟ ਪੇਸ਼ ਕਰ ਰਹੇ ਹਾਂ, ਹਾਂਜੀ, ਅਸੀਂ ਜੀ ਪੇਪਰ ਬਚਾ ਲਿਆ, ਇਹਦੇ ਪੈਸੇ ਬਚਾ ਲਏ, ਇਹ ਪਰ ਦੂਜੇ ਪਾਸੇ ਸਾਡਾ ਜਿਹੜਾ ਟੁਕੜ ਬੋਚ ਮੀਡੀਆ ਹੈ, ਹਾਂਜੀ, ਉਹਦੇ ਲਈ 750-800 crore rupees ਬਜਟ ਰੱਖ ਰਹੇ ਹੋ ਤੁਸੀਂ, ਜਦਕਿ ਪਹਿਲੀਆਂ ਸਰਕਾਰਾਂ ਮੌਕੇ 35-40 crore rupees ਕਹਿੰਦੇ ਹੁੰਦਾ ਸੀ, ਕਿਉਂਕਿ ਅਸੀਂ ਤਾਂ ਕਦੇ ਲਿਆ ਨਹੀਂ, ਸਾਨੂੰ ਇਹਦੇ ਬਾਰੇ ਪਤਾ ਨਹੀਂ, ਪਰ ਜਿਹੜਾ ਰਿਕਾਰਡ ਆ ਕਹਿੰਦੇ ਕਿ 35-40 crore rupees ਹੁੰਦਾ ਸੀ, ਅਤੇ ਹੁਣ ਉਹ ਵਧਾ ਕੇ ਬਜਟ ਇਹਨਾਂ ਨੇ 750-800 crore rupees ਕਰਤਾ। ਦੇਖੋ ਬਾਈ ਜੀ, ਜਿਹੜੀ ਗੱਲ ਹੈ ਵੀ ਜੇ ਮੈਂ ਮਰੀਜ਼ ਹਾਂ, ਮੈਨੂੰ ਕੋਈ ਬਿਮਾਰੀ ਹੈ, ਕੋਈ ਪ੍ਰੋਬਲਮ ਹੈ, ਅਤੇ ਡਾਕਟਰ ਨੇ ਮੈਨੂੰ ਇਹ ਦੱਸਿਆ ਵੀ ਇਹਦੀ ਸਰਜਰੀ ਕਰਾਉਣੀ ਪੈਣੀ ਹੈ ਜੀ, ਇਸ ਤੋਂ ਇਲਾਵਾ ਤੁਹਾਡਾ ਕੋਈ ਇਲਾਜ ਨਹੀਂ ਹੈ, ਇਮੀਡੀਏਟ ਸਰਜਰੀ ਦੀ ਲੋੜ ਹੈ, ਅਤੇ ਮੈਂ ਕਿਹਾ ਨਹੀਂ ਤੁਸੀਂ ਟੀਕਾ ਲਾ ਦਿਓ,
ਅਤੇ ਗੱਲ ਸਰ ਜੂਗੀ, ਉਹ ਸਰਦੀ ਨਹੀਂ ਹੈ ਜੀ, ਸਰਦੀ ਨਹੀਂ ਹੈ, ਉਹ ਇਲਾਜ ਨਹੀਂ ਹੋ ਸਕਦਾ ਹੈ। ਹਾਂ ਉਹ ਇਹ ਹੈ ਵੀ ਹਫ਼ਤਾ ਡੰਗ ਟਪਾ ਲਾਂਗੇ ਆਪਾਂ, ਅਗਲੇ ਹਫ਼ਤੇ 'ਤੇ ਗੱਲ ਪੈ ਜੂਗੀ ਜਾਂ ਮਹੀਨੇ 'ਤੇ ਗੱਲ ਪੈ ਜੂਗੀ, ਬਟ ਉਹ ਇਲਾਜ ਨਹੀਂ ਹੈ। ਸੋ ਜਿਹੜਾ ਇਲਾਜ ਹੈ ਉਹ ਸਭ ਤੋਂ ਪਹਿਲਾ ਇਲਾਜ ਤਾਂ ਇਹ ਹੈ ਕਿ ਆਪਾਂ ਆਪਣੇ ਖਰਚੇ ਕਿੱਥੋਂ ਘਟਾ ਸਕਦੇ ਹਾਂ, ਕੇਜਰੀਵਾਲ ਦੇ ਟੂਰ ਘਟਾ ਲਏ ਜਾਣ, ਜਿਹੜਾ ਪ੍ਰਾਈਵੇਟ ਜੈਟ ਲੈ ਕੇ ਦਿੱਤਾ ਜਾਂਦਾ ਉਹ ਵੀ ਰੋਕ ਲਿਆ ਜਾਵੇ, ਸਾਰਾ ਕੁਛ ਹੀ ਹੈ ਜੀ ਉਹਦੇ ਵਿੱਚ। ਚਾਹੇ ਮੈਂ ਇਹ ਕਹਾਂ ਕਿ ਜੀ ਮੈਂ ਜਿਹੜਾ ਆਪਣਾ ਕੋਈ ਦਰਬਾਰ ਮੰਤਰੀਆਂ ਦਾ ਲਾਉਣਾ ਜਾਂ ਕੋਈ ਮੀਟਿੰਗ ਕਰਨੀ ਆ, ਉਹ ਮੈਨੂੰ ਜ਼ਰੂਰੀ ਨਹੀਂ ਹੈ ਵੀ ਮੈਂ ਐਡਾ ਤਾਮ ਜਾਮ ਕਰਕੇ ਕਰਾਂ, ਉਹ ਇੱਕ ਕਮਰੇ 'ਚ ਬਹਿ ਕੇ ਵੀ ਹੋ ਸਕਦੀ ਹੈ, ਉਹਦੇ ਬਾਅਦ ਮੈਨੂੰ ਪ੍ਰੈਸ ਮੀਟ ਕਰਨ ਦੀ ਕੋਈ ਲੋੜ ਨਹੀਂ ਹੈ। ਕਹਿੰਦੇ ਕਿ ਸੱਥਾਂ ਤੋਂ ਸਰਕਾਰ ਚਲਾਵਾਂ, ਹਾਂਜੀ ਉਹ ਜਾਂ ਜਿਵੇਂ ਪਿੱਛੇ ਚੱਲਿਆ ਕਿ ਮੈਂ ਜੀ ਜਿੱਥੇ ਵੀ ਜਾਊਂਗਾ, ਜਿਵੇਂ ਸੰਗਤ ਦਰਸ਼ਨ ਹੁੰਦੇ ਸੀਗੇ ਜੀ ਬਾਦਲ ਸਾਹਿਬ ਦੇ, ਇੰਨੇ ਲੱਖ ਇਹਨੂੰ ਗ੍ਰਾਂਟ ਦੇ ਤੀ ਜੀ, ਇੰਨੇ ਕਰੋੜ ਇਹਨੂੰ ਵੰਡਤੀ, ਉਹ ਵੰਡ ਰਹੇ ਹਾਂ ਜੀ, ਉਹ ਆਪਣੀ ਜੇਬ 'ਚੋਂ ਨਹੀਂ, ਉਹ ਇਹੀ ਕਰਜ਼ੇ ਦੀਆਂ ਰਕਮਾਂ ਨੇ ਜਿਹੜੀਆਂ ਐਡੀਆਂ ਵੱਡੀਆਂ ਹੋਈਆਂ ਨੇ ਆਪਣੇ ਨਿੱਜੀ ਮੁਫਾਦਾਂ ਵਾਸਤੇ, ਹਾਂਜੀ ਆਪਣਾ ਵੋਟ ਬੈਂਕ ਬਣਾਉਣਾ ਤੁਸੀਂ ਜੀ, ਉਹਦੇ ਵਾਸਤੇ ਤੁਸੀਂ ਗੱਫੇ ਵੰਡ ਰਹੇ ਹੋ ਜੀ। ਉਹ ਵੀ ਤੁਸੀਂ ਅੱਜ ਦੀ ਸਰਕਾਰ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਫਰਕ ਤਾਂ ਆਪਾਂ ਦੇਖਿਆ ਨਹੀਂ ਗਾ ਕਿ ਇੱਕ ਪਿੰਡ ਨੂੰ ਜਾਂ ਇੱਕ ਮਿਊਂਸੀਪੈਲਿਟੀ ਨੂੰ ਇੱਕ ਯੂਨਿਟ ਦੇ ਤੌਰ 'ਤੇ ਉਹਨਾਂ ਨੇ ਦੇਖਣ ਦੀ ਗੱਲ ਕੀਤੀ ਹੋਵੇ ਵੀ ਜੀ ਆਹ ਪਿੰਡ ਹੈ, ਇਹਦੀ ਇੰਨੀ ਸ਼ਾਮਲਟ ਦੀ ਕਮਾਈ ਆ ਜਾਂ ਇੰਨੀ ਜ਼ਿਆਦਾ, ਇੱਥੋਂ ਹੀ ਇਸ ਪਿੰਡ ਦੇ ਵਿੱਚ ਜਿੰਨਾ ਆਪਾਂ ਲਾ ਸਕੀਏ ਪੈਸਾ ਅਤੇ ਇਹਦੀ ਡਿਵੈਲਪਮੈਂਟ ਕਰ ਸਕੀਏ, ਹੋਰ ਗ੍ਰਾਂਟਾਂ ਦੀ ਲੋੜ ਨਾ ਪਵੇ। ਮਿਊਂਸੀਪੈਲਿਟੀ ਹੈ ਜੀ, ਮਿਊਂਸੀਪੈਲਿਟੀ ਦੇ ਵਿੱਚ ਜਿਹੜੇ ਤੁਸੀਂ ਬੈਨਰ ਦੀ ਗੱਲ ਕਰਦੇ ਹੋ ਵੀ 750 ਜਾਂ 1000 ਕਰੋੜ ਦਾ ਮੀਡੀਆ ਦਾ ਬਜਟ ਹੈ ਜੀ, ਉਹ ਜਿਹੜੇ ਤੁਸੀਂ ਹੋਲਡਿੰਗ ਲੱਗੇ ਦੇਖਦੇ ਹੋ ਸ਼ਹਿਰਾਂ ਦੀਆਂ ਕੰਧਾਂ 'ਤੇ, ਨਹੀਂ ਨਹੀਂ ਅਲੱਗ ਹੈ, ਉਹ 'ਚ ਅਲੱਗ ਵੀ ਹੋਵੇ ਜੀ, ਉਹ ਤਾਂ ਤੁਹਾਨੂੰ ਮਿਊਂਸੀਪੈਲਿਟੀ 'ਚ ਟੈਕਸ ਭਰਨਾ ਪੈਂਦਾ, ਟੈਕਸ ਭਰਨਾ ਪੈਂਦਾ, ਬਿਲਕੁਲ ਠੀਕ, ਜੇ ਤੁਸੀਂ ਲਾਉਣੇ ਨੇ। ਹੁਣ ਇਮਾਨਦਾਰੀ ਨਾਲ ਤੁਸੀਂ ਕਿਸੇ ਮਿਊਨਸੀਪੈਲਿਟੀ ਜਾ ਕੇ ਪੁੱਛ ਲਓ ਵੀ ਕਿਸੇ ਵੀ ਪਾਰਟੀ ਨੇ ਜੇ 1000 ਬੋਰਡ ਲਾਇਆ ਹੈਗਾ ਆਪਣਾ ਹੋਲਡਿੰਗ ਲਾਇਆ, ਅਤੇ ਪੈਸੇ 100 ਦੇ ਭਰੇ ਨੇ ਜਾਂ 15 ਦੇ ਭਰੇ ਨੇ ਜਾਂ 20 ਦੇ ਭਰੇ ਨੇ ਜੀ, ਸਰਕਾਰ ਤਾਂ ਹੋ ਸਕਦਾ ਭਰਦੀ ਵੀ ਨਾ ਹੋਵੇ, ਹੋ ਸਕਦਾ ਜੀ ਇੱਕ ਦਾ ਵੀ ਨਾ ਭਰਦੀ ਹੋਵੇ, ਮੇਰੇ ਕਹਿਣ ਦਾ ਮਤਲਬ। ਸਰ ਉਹ ਜਿਹੜੇ ਐਡ ਬੋਰਡ ਵੀ ਲਾਏ ਜਾ ਰਹੇ ਆ ਉਹ ਵੀ ਸਰਕਾਰੀ ਪੈਸੇ 'ਚੋਂ, ਔਰ ਇੱਕ ਜਗ੍ਹਾ 'ਤੇ 10-10, 15-15 ਬੋਰਡ ਜਿੱਥੇ ਇੱਕ ਇੱਕ ਨਾਲ ਸਰ ਸਕਦਾ, ਮਤਲਬ ਜੇ ਆਪਣੀ ਜੇਬ 'ਚੋਂ ਲਾਏ ਹੁੰਦੇ ਤਾਂ ਸਾਫ਼ ਹੈ ਕਿ ਆਪਣੀ ਜੇਬ 'ਚੋਂ ਬੰਦਾ ਇਸ ਤਰੀਕੇ ਨਾਲ ਥੱਪਦਾ ਨਹੀਂ ਪੈਸੇ। ਮੈਂ ਕਹਿੰਦਾ ਜੀ ਇੱਕ ਵੀ ਨਹੀਂ ਲਾ ਸਕਦਾ ਜੀ, ਜੇ ਤੁਸੀਂ ਇਮਾਨਦਾਰੀ ਨਾਲ ਗੱਲ ਕਰਦੇ ਤੁਹਾਨੂੰ ਉਹਦੀ ਲੋੜ ਨਹੀਂ ਲੱਗੂਗੀ, ਤੁਹਾਨੂੰ ਬੇਤੁਕੇ ਲੱਗਣਗੇ ਜੇ ਪੈਸਾ ਆਪਣਾ ਖਰਚਣਾ ਹੋਵੇ, ਆਪਣਾ ਖਰਚਣਾ, ਪਰ ਜੇ ਕਿਸੇ ਹੋਰ ਦਾ ਪੈਸਾ ਫਿਰ ਤੁਹਾਨੂੰ ਲੱਗੂਗਾ ਵੀ ਯਾਰ ਉਹ ਕੋਨਾ ਇੱਕ ਰਹਿ ਗਿਆ ਉੱਥੇ ਇੱਕ ਲੱਗ ਸਕਦਾ ਸੀ, ਹਾਂ ਇਹ ਫਰਕ ਹੈ ਜੀ ਸੋਚ ਦਾ। ਸੋ ਜੇ ਵੀ ਆਪਾਂ ਗੱਲ ਕਰ ਰਹੇ ਹਾਂ ਵੀ ਇੱਕ ਤਾਂ ਪਹਿਲੀ ਗੱਲ ਸਰਕਾਰ ਨੂੰ ਜਿਹੜਾ ਹੈ ਕੋਈ ਨਾ ਕੋਈ ਠੋਸ ਕਦਮ ਚੱਕਣਾ ਪਏਗਾ, ਉਹ ਇਸ ਗੱਲ ਤੋਂ ਨਾ ਡਰੇ ਕਿ ਇਹ ਜਿਹੜਾ ਹੈ ਇਹ ਅਨਪੋਪੂਲਰ ਹੋ ਜੂਗਾ, ਲੋਕ ਜਿਹੜੇ ਨੇ ਸਾਡੇ ਅਗੇਂਸਟ ਹੋ ਜਾਣਗੇ। ਤੁਹਾਡੇ ਕੋਲ ਹਜੇ ਵੀ 3 ਸਾਲ ਦਾ ਸਮਾਂ, 2.5-3 ਸਾਲ ਦਾ ਹੈਗਾ ਜੀ, ਹੈਗਾ ਹੈਗਾ 2.5 ਸਾਲ ਦਾ ਹੈਗਾ, 2.5 ਸਾਲ ਦੇ ਵਿੱਚ ਤੁਸੀਂ ਉਹਦੇ ਰਿਜ਼ਲਟ ਦਿਖਾ ਸਕਦੇ ਹੋ। ਮੈਂ ਹੁਣ ਪਤਾ ਨਹੀਂ ਇਹ ਪੋਲੀਟੀਕਲੀ ਕਿੰਨਾ ਕੁ ਕਰੈਕਟ ਆ, ਜੇ ਮੈਂ ਤੁਹਾਨੂੰ ਇਹਦੀ ਐਗਜ਼ਾਮਪਲ ਦੇਣ ਦੀ ਕੋਸ਼ਿਸ਼ ਕਰਾਂ ਜੀ, ਜਦੋਂ GST ਲਾਗੂ ਹੋਇਆ ਜੀ ਪੂਰੇ ਦੁਨੀਆ ਦੇ ਵਿੱਚ ਕਿਤੇ ਵੀ ਇਸ ਚੀਜ਼ ਦੀ ਐਗਜ਼ਾਮਪਲ ਹੈ ਨਹੀਂ ਗੀ ਵੀ ਜਿਹੜੀ ਸਰਕਾਰ ਨੇ GST ਲਾਇਆ ਹੋਵੇ ਉਹ ਦੁਬਾਰਾ ਜਿੱਤ ਕੇ ਆਈ ਹੋਵੇ। ਅੱਛਾ, ਕਿਉਂਕਿ ਉਹਦਾ ਟੈਕਸ ਹਰ ਇੱਕ ਚੀਜ਼ 'ਤੇ ਲੱਗ ਗਿਆ, ਆਮ ਬੰਦੇ 'ਤੇ ਬੋਝ ਜਿਹੜਾ ਹੈ ਅਸਰ ਪੈਂਦਾ ਹੀ ਪੈਂਦਾ ਜੀ ਉਹ, ਲੇਕਿਨ ਉਹਦਾ ਫਾਇਦਾ ਸਰਕਾਰ ਨੂੰ ਇੰਨਾ ਹੁੰਦਾ ਕਿ ਉਹ ਟੈਕਸ ਬਹੁਤ ਜ਼ਿਆਦਾ ਵਾਈਡ ਹੋ ਜਾਂਦਾ, ਇਕੱਠਾ ਹੋ ਜਾਂਦਾ ਜੀ। ਹੁਣ ਉਹਦਾ ਤੁਸੀਂ ਨਤੀਜਾ ਦੇਖੋ, ਮਹੀਨੇ ਦਾ ਇੰਡੀਆ ਦੀ ਗਵਰਨਮੈਂਟ ਨੂੰ ਕਰੀਬ ਐਵਰੇਜ ਹੁਣ 2 ਲੱਖ ਕਰੋੜ ਦੀ ਆਉਣ ਲੱਗ ਗਈ ਐਜ਼ ਅ ਟੈਕਸ ਜਿਹੜਾ GST 'ਚੋਂ ਇਕੱਠਾ ਹੁੰਦਾ ਜੀ। ਜੀ ਜਦੋਂ ਸ਼ੁਰੂ ਹੋਇਆ ਸੀ ਉਹ 70,000 ਕਰੋੜ, 80,000, 1 ਲੱਖ ਕਰੋੜ ਕਰਦੇ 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 ਹੁਣ ਉਹਦੀ ਐਵਰੇਜ 2 ਲੱਖ ਕਰੋੜ ਦੀ ਪਹੁੰਚ ਗਈ ਹੈ। ਹਾਂ, ਉਦੋਂ ਤੁਸੀਂ ਡਿਸੀਜ਼ਨ ਲਿਆ, ਉਹ ਡਿਸੀਜ਼ਨ ਤੁਹਾਨੂੰ ਪਤਾ ਸੀਗਾ ਵੀ ਇਹ ਲੋਕਾਂ ਨੂੰ ਗੁੱਸੇ 'ਚ ਲਿਆ ਸਕਦਾ, ਤੁਹਾਡੇ ਖਿਲਾਫ਼ ਕਰ ਸਕਦਾ, ਪਰ ਉਹਦਾ ਰਿਜ਼ਲਟ 4-5 ਸਾਲ ਬਾਅਦ ਆਇਆ। ਉਹੀ ਗੱਲ ਜਿਹੜੀ ਹੈ ਇਸ ਸਰਕਾਰ ਨੂੰ ਵੀ ਸੋਚਣਾ ਪੈਣਾ ਕਿ ਜੇ ਅਸੀਂ ਪੰਜਾਬ ਨੂੰ ਬਾਹਰ ਕੱਢਣਾ ਤਾਂ ਆਹ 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 ਮੈਨੂੰ ਔਖੇ ਕਦਮ ਲੈਣੇ ਪੈਣੇ ਨੇ, ਜੇ ਮੈਂ ਵੋਟਾਂ ਲੈਣੀਆਂ ਨੇ
ਤਾਂ ਉਹਦੀ ਕੋਈ ਗਰੰਟੀ ਨਹੀਂ ਹੈ ਜੀ ਵੋਟਾਂ ਤਾਂ ਤੁਸੀਂ ਜੇ ਆ ਲੋਕ ਸਭਾ 'ਚ ਵੀ ਦੇਖੋ ਤਾਂ 13 ਸੀਟਾਂ ਆਈਆਂ ਨੀਗੀਆਂ ਜੀ, ਨਹੀਂ ਆਈਆਂ, ਤਿੰਨ ਹੀ ਆਈਆਂ। ਤੁਹਾਨੂੰ ਆਪਦੀ ਗੱਲ 'ਤੇ ਖੜੇ ਹੋ ਜਾਣਾ ਚਾਹੀਦਾ, ਕਿਉਂਕਿ ਇਹ ਪਿਛਲੀ ਸਰਕਾਰ ਮੌਕੇ ਇਹ ਗੱਲ ਕਰਦੇ ਸੀਗੇ, ਕਹਿੰਦੇ ਕਿ ਇਹ ਸਰਕਾਰਾਂ ਜਿਹੜੀਆਂ ਨਾ ਜੀ ਇਹ ਕਹਿੰਦੇ ਫ੍ਰੀ ਆਟਾ ਦਾਲ ਦੀ ਗੱਲ ਕਰੀ ਜਾਂਦੇ ਆ, ਫ੍ਰੀ ਬਿਜਲੀ ਦੀ ਗੱਲ ਕਰੀ ਜਾਂਦੇ ਆ, ਭਗਵੰਤ ਦੀ ਵਰਡਿੰਗ ਹੈ। ਹਾਂਜੀ ਹਾਂਜੀ, ਉਹ ਕਹਿੰਦਾ ਸੀ ਕਿ ਲੋਕਾਂ ਨੂੰ ਹੀ ਇੰਨੇ ਜੋਗੇ ਕਰ ਦਿਓ ਕਿ ਉਹ ਆਪ ਖਰੀਦਣ ਜੋਗੇ ਉਹਨੇ ਰੁਜ਼ਗਾਰ ਦੇ ਦੇਣ। ਇਹ ਕਹਿੰਦੇ ਕਿ 41,000 ਮਤਲਬ ਜਿਹੜੇ ਨੌਕਰੀ ਦੇ ਦਿੱਤੀ ਆ, ਹੁਣ ਤਾਂ ਸ਼ਾਇਦ ਫਿਕਰ ਵਧਾ ਦਿੱਤੀ ਇਹਨਾਂ ਨੇ। ਨਹੀਂ ਤੁਸੀਂ ਇਸ ਗੱਲ ਨੂੰ ਵੀ ਚਲੋ ਆਪਾਂ ਨੌਕਰੀ ਦੇ ਉੱਪਰ ਹੀ ਆਈਏ ਜੀ, ਜੋ ਆਪਣਾ ਆਮਦਨੀ ਹੈ ਪੰਜਾਬ ਸਰਕਾਰ ਦੀ 90,000-95,000 crore ਸਾਲਾਨਾ ਦੀ ਆਮਦਨੀ, ਬਿਲਕੁਲ ਬਿਲਕੁਲ, ਉਹਦੇ ਵਿੱਚੋਂ 70% ਜਿਹੜਾ ਹੈ ਉਹ ਸੈਲਰੀਆਂ ਅਤੇ ਪੈਨਸ਼ਨ ਦੇ ਉੱਤੇ ਜੋ ਭੱਤੇ ਨੇ ਉਹਨਾਂ 'ਤੇ ਚਲਾ ਜਾਂਦਾ ਜੀ, ਖਰਚ ਹੋ ਜਾਂਦਾ ਜੀ। 70% 77% ਜੀ, ਜੇ ਤੁਸੀਂ ਕਰਜ਼ਾ ਮੋੜਨ ਵਿੱਚ ਐਡ ਕਰ ਲਓ ਤਾਂ 92-93% ਪੈਸਾ ਖਤਮ ਹੋ ਜਾਂਦਾ ਜੀ। ਅੱਛਾ, 8% ਦੇ ਵਿੱਚ ਤੁਸੀਂ ਤਰੱਕੀ ਵੀ ਕਰਨੀ ਹੈ, ਤੁਸੀਂ ਇਨਵੈਸਟਮੈਂਟ ਵੀ ਲੈ ਕੇ ਆਉਣੀ ਆ, ਤੁਸੀਂ ਰੁਜ਼ਗਾਰ ਵੀ ਪੈਦਾ ਕਰਨੇ ਨੇ, ਤੁਸੀਂ ਇਨਫਰਾਸਟ੍ਰਕਚਰ ਢਾਂਚੇ ਨੂੰ ਵੀ ਸੁਧਾਰਨਾ, ਕੀ ਕਰੋਗੇ ਜੀ? 8% ਕੁਛ ਵੀ ਨਹੀਂ ਹੁੰਦਾ ਸਰਕਾਰ ਵਾਸਤੇ। ਬਿਲਕੁਲ, ਇਹ ਤੁਸੀਂ ਇਸ ਸਾਈਕਲ 'ਚ ਫਸ ਚੁੱਕੇ ਹੋ ਜੀ। ਜੇ ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਤੁਸੀਂ ਨੌਕਰੀਆਂ ਨਹੀਂ ਦੇ ਸਕਦੇ ਜੀ। ਜੇ ਨੌਕਰੀਆਂ ਦੇਵੋਗੇ ਤਾਂ 98% 'ਤੇ ਪਹੁੰਚ ਜੂਗੀ ਉਹਨਾਂ ਦੀ ਤਨਖਾਹ ਜਾਂ ਕੁਛ ਹੋਰ ਦਾ ਖਰਚਾ ਜੀ, ਫਿਰ ਕੀ ਕਰੋਗੇ? ਇੱਕ ਪੰਜਾਬ ਦਾ ਪੈਸਾ ਜਿਹੜਾ ਬਾਹਰ, ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਜਿਹੜਾ ਪੰਜਾਬ ਦਾ ਪੈਸਾ ਹਰ ਸਾਲ ਬਾਹਰ ਜਾਂਦਾ, ਉਹਦਾ ਕਿੰਨਾ ਕੁ ਫਰਕ ਪੈਂਦਾ ਇਸ ਕ੍ਰਾਈਸਿਸ ਨੂੰ ਵਧਾਉਣ ਦੇ ਵਿੱਚ? ਦੇਖੋ, ਦੋ ਚੀਜ਼ਾਂ ਨੇ ਬੱਚਿਆਂ ਦੀਆਂ ਫੀਸਾਂ, ਹਾਂਜੀ ਹਾਂਜੀ, ਡਿਟੇਲ 'ਚ ਥੋੜ੍ਹਾ ਦੱਸ ਦਿਓ। ਉਹਦੇ ਵਿੱਚ ਦੇਖੋ, ਜੇ ਆਪਾਂ ਇਹ ਲੈ ਕੇ ਚੱਲੀਏ ਜੀ, ਜਿਹੜੀ GDP ਦੀ ਆਪਾਂ ਜਿਹੜੀ ਗੱਲ ਕੀਤੀ ਸੀਗੀ ਪੰਜਾਬ ਦੀ, ਉਹਦੇ ਹਿੱਸੇ ਕੀ ਨੇ ਜੀ? 25% ਜਿਹੜੀ ਉਹ ਆਮਦਨੀ ਦਾ ਹਿੱਸਾ ਉਹ ਖੇਤੀਬਾੜੀ ਦਾ ਜੀ। ਅੱਛਾ, ਲੇਕਿਨ ਤ੍ਰਾਸਦੀ ਇਹ ਹੈ ਜੀ ਕਿ 50% ਲੋਕ ਜਾਂ ਇਸ ਤੋਂ ਥੋੜ੍ਹੇ ਜਿਹੇ ਜ਼ਿਆਦਾ ਉਸ ਨੂੰ ਰੁਜ਼ਗਾਰ ਦਾ ਸਾਧਨ ਮੰਨਦੇ ਨੇ ਜੀ, ਖੇਤੀਬਾੜੀ ਨੂੰ, ਅਤੇ ਉਹ ਤੁਹਾਡੇ ਆਮਦਨੀ 'ਚ ਸਿਰਫ 25% ਦਾ ਕੰਟਰੀਬਿਊਸ਼ਨ ਦੇ ਰਿਹਾ। ਅੱਛਾ, ਠੀਕ ਹੈ ਜੀ, ਉੱਥੇ ਜਿਹੜੀ ਨਿਰਾਸ਼ਤਾ ਹੈ ਉਹ ਆਪਣੇ ਆਪ ਆ ਗਈ। ਬਿਲਕੁਲ ਠੀਕ, ਬਿਲਕੁਲ ਠੀਕ, ਠੀਕ ਹੈ ਜੀ। ਜਾਂ ਤਾਂ ਤੁਸੀਂ ਉਹਦਾ ਹਿੱਸਾ ਵਧਾਉਣ ਦੀ ਕੋਸ਼ਿਸ਼ ਕਰੋ, ਤਾਂ ਹੀ ਉਹਦੇ ਵਿੱਚ ਪੈਸਾ ਆਏਗਾ, ਤਾਂ ਹੀ ਜਿਹੜਾ ਹੈ ਆਮਦਨ ਲੋਕਾਂ ਦੀ ਵਧੇਗੀ, ਖੁਸ਼ ਹੋਣਗੇ ਜੀ, ਖੁਸ਼ ਹੋਣਗੇ, ਬਿਲਕੁਲ। ਜਿਹੜਾ ਆਪਾਂ ਕਰਜ਼ੇ ਦੀ ਜਿਹੜੀ ਗੱਲ ਕਰਦੇ ਹਾਂ, ਇੱਕ ਉਹ ਬਹੁਤ ਵੱਡਾ ਫੈਕਟਰ ਹੈ ਜੀ ਉਹਦਾ। ਦੂਸਰਾ ਸਰਵਿਸ ਸੈਕਟਰ ਹੈ ਜਿਹੜਾ ਜੀ, ਉਹ 50% ਕੰਟਰੀਬਿਊਟ ਕਰਦਾ ਜੀ। ਕੀ ਆਪਣਾ ਲੋਕਾਂ ਨੂੰ ਰੁਜ਼ਗਾਰ ਦੇ ਵਿੱਚ ਸਰਵਿਸ ਸੈਕਟਰ ਵਾਸਤੇ ਸੋਚਦੇ ਵੀ ਹੈਗੇ? ਕੋਈ ਇਹੋ ਜਿਹੀ ਡਿਗਰੀ ਹੈ ਜਿਹਦੀ ਕਰਕੇ ਬੰਦਾ ਸਰਵਿਸ ਸੈਕਟਰ 'ਚ ਜੁਆਇਨ ਕਰ ਲਏ, ਜਾਂ ਉਹ ਨੌਕਰੀਆਂ ਦਾ ਕੋਈ ਗਰੰਟੀ ਨਹੀਂ, ਪੜ੍ਹ ਪੜ੍ਹ ਕੇ? ਬਿਲਕੁਲ ਨਹੀਂ, ਸੋਚ ਹੀ ਨਹੀਂ ਰਿਹਾ ਜੀ, ਨਾ ਕੋਈ ਡਿਗਰੀ ਆਪਾਂ ਉਸ ਤਰ੍ਹਾਂ ਦੀ ਦਿੰਦੇ ਹਾਂ ਵੀ ਸਰਵਿਸ ਸੈਕਟਰ ਵਾਸਤੇ, ਬਿਲਕੁਲ ਠੀਕ, ਆਪਾਂ ਉਹਨਾਂ ਨੂੰ ਤਿਆਰ ਕਰੀਏ। ਠੀਕ ਹੈ ਜੀ, 25% ਇੰਡਸਟਰੀ ਕੰਟਰੀਬਿਊਟ ਕਰਦੀ ਹੈ ਜੀ, ਬਾਕੀ 25 ਜਿਹੜਾ ਹੈ ਉਹ ਸਾਰੀਆਂ ਹੋਰ ਚੀਜ਼ਾਂ ਮਿਲਾ ਕੇ ਹੁੰਦਾ ਜੀ। ਜਾਂ ਤਾਂ ਇੰਡਸਟਰੀ ਦੀ ਜਿਹੜੀ ਪਰਸੈਂਟੇਜ ਉਹ ਵਧੇ, ਉਹ 50% ਵਾਲੇ ਪਾਸੇ ਲੈ ਕੇ ਜਾਣ ਦੀ ਕੋਸ਼ਿਸ਼ ਕਰੀਏ, ਤਾਂ ਰੁਜ਼ਗਾਰ ਵਧੂਗਾ ਜੀ। ਜਿੰਨੇ ਯੂਨਿਟ ਵੱਡੇ ਆਉਣਗੇ, ਇੰਡਸਟਰੀ ਤਾਂ ਇੱਥੋਂ ਭੱਜ ਰਹੀ ਹੈ ਸਭ ਕੁਝ, ਇੰਡਸਟਰੀ ਕਿੱਥੋਂ ਆਊ ਜੀ? ਆਪਾਂ ਕਿਸੇ ਨਾ ਕਿਸੇ ਬਹਾਨੇ ਹਰ ਤੀਜੇ ਦਿਨ ਤਾਂ ਧਰਨਾ ਲੱਗਿਆ ਹੁੰਦਾ ਜੀ, ਚਾਹੇ ਤੁਹਾਡੀ ਸੜਕ ਬੰਦ ਹੁੰਦੀ ਹੈ, ਚਾਹੇ ਤੁਹਾਡਾ ਕੋਈ ਨਾ ਕੋਈ ਵਿਘਨ ਪੈਂਦਾ, ਚਾਹੇ ਰੇਲ ਦੇ ਰੂਟ ਬੰਦ ਹੁੰਦੇ ਨੇ, ਕਿਸੇ ਵੀ ਕਾਰਨ ਕਰਕੇ ਹੋ ਰਹੀ ਹੈ, ਬੜਾ ਕੁਛ ਬੜਾ ਕੁਛ ਹੈ ਜੀ। ਉਹ ਬਾਕੀ ਟੈਕਸ ਦੀ ਤੁਸੀਂ ਸਬਸਿਡੀ ਕਰ, ਮੈਂ ਕਹਿੰਦਾ ਆਪਾਂ ਦੇ ਵੀ ਦੇਵਾਂਗੇ ਟੈਕਸ ਦੀ ਸਬਸਿਡੀ, ਸਰਕਾਰ ਚਲੋ ਮੰਨ ਲੈਂਦੀ ਹੈ, ਆਪਣੇ ਰਾਜ ਸਭਾ ਮੈਂਬਰਾਂ ਨੇ ਬਾਹਰ ਜਾ ਕੇ ਇਨਵੈਸਟਮੈਂਟ ਕਰਤੀ ਹੈ, ਸਾਰੀ ਕੋਈ ਵੀ ਨਹੀਂ ਕਰੇਗਾ ਇੱਥੇ ਜੀ। ਜੇ ਤੁਸੀਂ ਦੇਖੋ, ਜਦੋਂ ਆਪਾਂ ਇਨਵੈਸਟਮੈਂਟ ਦੀ ਗੱਲ ਕਰਦੇ ਹਾਂ ਨਾ ਜੀ, ਉਹ ਇੱਕ ਬਿਜ਼ਨਸਮੈਨ ਆਦਮੀ ਹੈ ਜੀ, ਬਿਜ਼ਨਸਮੈਨ ਕਿਸੇ ਪਾਰਟੀ ਦਾ ਨਹੀਂ ਹੁੰਦਾ ਜੀ। ਬਿਲਕੁਲ ਠੀਕ, ਬਿਲਕੁਲ ਠੀਕ, ਵਪਾਰੀ ਵਪਾਰ ਦਾ ਹੁੰਦਾ ਜੀ। ਹਾਂ ਬਿਲਕੁਲ, ਠੀਕ ਹੈ, ਉਹਨੂੰ ਜਿੱਥੇ ਫਾਇਦਾ ਮਿਲੂ ਉੱਥੇ ਜਾਊਗਾ। ਬਿਲਕੁਲ ਠੀਕ, ਜੇ ਤੁਸੀਂ ਉਹਨੂੰ ਕਹਿ ਦਿਓ ਜੀ ਉਹ ਪਾਰਟੀ ਕਰਕੇ ਲਾ ਦੂਗਾ ਪੈਸਾ, ਕੋਈ ਨਹੀਂ ਲਾਏਗਾ, ਨਹੀਂ ਲਾਏਗਾ, ਨਹੀਂ, ਬਿਲਕੁਲ ਠੀਕ। ਜਾਂ ਤਾਂ ਉਹਨੂੰ ਮਾਹੌਲ ਦਈਏ, ਜਾਂ ਉਹਨੂੰ ਸੁਵਿਧਾਵਾਂ ਰਾਹਤ ਦਈਏ ਜੀ। ਮਾਹੌਲ ਆਪਣਾ ਇੰਨਾ ਖਰਾਬ ਹੋ ਚੁੱਕਿਆ ਜੀ ਕਿ ਉਹ, ਜਾਂ ਤਾਂ ਉਹਨੂੰ ਠੀਕ ਕਰੀਏ,
ਜਾਂ ਆਪਾਂ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਸਟਰਕਚਰ ਪਾਲਿਸੀ ਬਣਾ ਕੇ ਦੇਈਏ ਵੀ ਤੁਹਾਨੂੰ ਆਹ ਰਿਆਇਤਾਂ ਦੇ ਦੀਆਂ ਤੁਸੀਂ ਆਓ। ਬਿਲਕੁਲ ਠੀਕ, ਉਹ ਦੋਨੋਂ ਚੀਜ਼ਾਂ ਨਹੀਂ ਹੋ ਰਹੀਆਂ, ਨਹੀਂ ਹੋ ਰਹੀਆਂ। ਸੋ ਗੱਲ ਫਿਰ ਉੱਥੇ ਆ ਜਾਂਦੀ ਹੈ ਜੀ, ਨਾ ਤਾਂ ਮੈਂ ਆਪਣੇ ਆਪ ਨੂੰ ਖਰਚਿਆਂ ਦੇ ਵਿੱਚ ਕੰਟਰੋਲ ਕਰਕੇ ਉਸ ਤਰ੍ਹਾਂ ਦੀ ਗੱਲ ਕਰ ਰਿਹਾ, ਨਾ ਹੀ ਮੈਂ ਆਮਦਨ ਦੇ ਉਨੇ ਜਿਹੜੇ ਸਰੋਤ ਵਧਾ ਰਿਹਾ ਜਾਂ ਵਧਾ ਸਕਦਾ। ਹੁਣ ਮੈਂ ਇਹ ਨਹੀਂ ਕਹਿੰਦਾ ਜੀ ਆਪਾਂ ਬਿਲਕੁਲ ਇਹ ਨਿਰਾਸ਼ਾਵਾਦੀ ਜਾਂ ਨਕਾਰਮਤ ਹੋ ਕੇ ਨਾ ਸੋਚੀਏ ਵੀ ਇਹ ਸਰਕਾਰ ਕੁਛ ਨਹੀਂ ਕਰ ਰਹੀ। ਮੈਂ ਕਹਿੰਦਾ ਆਪਾਂ ਇਹ ਗੱਲ ਮੰਨੀਏ, ਤਿੰਨ ਆਮਦਨੀ ਦੇ ਤਿੰਨ ਚੀਜ਼ਾਂ ਨੇ ਜੀ, ਜਾਂ ਤਾਂ ਐਕਸਾਈਜ਼ 'ਚੋਂ ਆਮਦਨੀ ਆਉਣੀ ਹੈ ਜੀ, ਜਾਂ ਤੁਹਾਡੀ GST 'ਚੋਂ ਆਮਦਨੀ ਆਉਣੀ ਹੈ ਜੀ, ਜਾਂ ਤੁਹਾਡੀ ਸਟੈਂਪ ਡਿਊਟੀ ਵਗੈਰਾ 'ਚੋਂ ਆਮਦਨੀ ਆਉਣੀ ਹੈ। ਠੀਕ ਹੈ ਜੀ, GST ਜਿਹੜੀ ਆ 11% ਜਿਹੜਾ ਪਿਛਲੇ 2 ਸਾਲਾਂ 'ਚ ਵਧੀਆ ਵਧੀਆ ਨਹੀਂ ਸੋਰੀ ਐਕਸਾਈਜ਼ ਵਧੀਆ ਜੀ, ਪਰ ਜੇ ਉਹਨੂੰ ਤੁਸੀਂ ਪੈਸਿਆਂ 'ਚ ਕੰਟਰੋਲ ਕਰੋ ਉਹ 750 ਕਰੋੜ 740 ਕਰੋੜ ਰੁਪਇਆ ਸਾਲ ਦਾ ਬਸ ਬਣਦਾ ਜੀ। ਠੀਕ ਹੈ ਜੀ, GST 23% ਵਧੀਆ ਜੀ 2 ਸਾਲਾਂ 'ਚ ਵਧੀਆ, ਲੇਕਿਨ ਜੇ ਉਹਨੂੰ ਪੈਸਿਆਂ 'ਚ ਕਰੋ ਕਨਵਰਟ ਉਹ 2800 ਕਰੋੜ ਦੇ ਆਸ ਪਾਸ ਬਣਦਾ ਜੀ। ਮੈਂ ਇਹ ਨਹੀਂ ਕਹਿ ਰਿਹਾ ਸਰਕਾਰ ਕੰਮ ਨਹੀਂ ਕਰ ਰਹੀ, ਜਿਹੜੀ ਮਾਈਨਿੰਗ ਦੀ ਗੱਲ ਕਰਦੇ ਸੀ 20 ਹਜ਼ਾਰ ਮਾਈਨਿੰਗ ਨੂੰ ਤਾਂ ਛੱਡੋ, ਉਹ 150 ਕਰੋੜ ਹੀ ਆਇਆ। ਜਿਹੜੀ ਤੁਸੀਂ ਆਹ ਗੱਲ ਕੀਤੀ, ਜਦੋਂ ਇਹਨਾਂ ਨੇ ਆਉਣਾ ਸੀਗਾ ਇਹਨਾਂ ਨੇ ਜਿਹੜੇ ਫਿਗਰ ਬੋਲੇ ਨਾ ਜੀ, ਉਹ ਬੋਲੇ 20,000 ਕਰੋੜ, 50,000 ਕਰੋੜ, 40,000 ਕਰੋੜ, 54,000 ਕਰੋੜ। ਪਰ ਜਦੋਂ ਤੁਸੀਂ ਗਰਾਊਂਡ 'ਤੇ ਕੰਮ ਕਰਦੇ ਹੋ, ਤੁਸੀਂ ਕੋਸ਼ਿਸ਼ ਕਰ ਰਹੇ ਹੋ, ਮੈਂ ਨਹੀਂ ਕਹਿੰਦਾ ਨਹੀਂ ਕਰ ਰਹੇ, ਪਰ ਉਹਦਾ ਰਿਜ਼ਲਟ ਜੋ ਆ ਰਿਹਾ 750 ਕਰੋੜ, 1,000 ਕਰੋੜ, 2800 ਕਰੋੜ, ਔਰ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਉਹਨੂੰ 20,000 ਕਰੋੜ ਨਹੀਂ ਕਰ ਸਕਦੇ, 5 ਸਾਲ 'ਚ ਤਾਂ ਨਹੀਂ ਕਰ ਸਕਦੇ, ਉਹਨੂੰ ਟਾਈਮ ਲੱਗੇ। ਮੈਨੂੰ ਚੇਤਾ ਮੈਂ ਨਾ ਜਿੱਦਣ ਇਹ ਕੇਜਰੀਵਾਲ ਹੋਰਾਂ ਨੇ ਇਹ ਗੱਲ ਕਹੀ ਕਿ ਅਸੀਂ 54,000 ਕਰੋੜ ਰੁਪਇਆ ਇੱਦਾਂ ਲਿਆਵਾਂਗੇ, 20,000 ਕਰੋੜ ਰੁਪਇਆ ਮੈਂ ਰੇਤੇ 'ਚੋਂ ਕੱਢ ਲਿਆਊਂਗਾ, ਤਾਂ ਮੈਨੂੰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਇਹ ਗੱਲ ਕਹੀ ਕਹਿੰਦੇ ਕਿ ਨਹੀਂ 20,000 ਛੱਡੋ, 2,000 ਕਰੋੜ ਵੀ ਨਹੀਂ ਆਉਣਾ। ਮੈਂ ਉਹਨਾਂ ਨਾਲ ਗੱਲ ਕੀਤੀ ਵੀ ਸਰ ਜੇ 20,000 ਕਰੋੜ ਕਿਹਾ ਤਾਂ ਆਊਗਾ ਹੀ, ਉਹ ਕਹਿੰਦੇ ਯਾਰ 2,000 ਛੱਡ, 200 ਵੀ ਨਹੀਂ ਆਉਂਦਾ। ਮੈਨੂੰ ਐਂ ਲੱਗਿਆ ਵੀ ਸ਼ਾਇਦ ਸਿੱਧੂ ਸਾਹਿਬ ਨੇ ਬਹੁਤ ਵੱਡੀ ਜਿਹੜੀ ਗੱਲ ਕਰਤੀ ਵੀ ਇਹ ਤਾਂ ਗੱਲ ਗਲਤ ਹੋ ਗਈ ਮੈਨੂੰ ਲੱਗਦਾ, ਹੈ ਨਾ ਵੀ ਗਲਤ ਨਾ ਹੋ ਜੇ ਕੰਮ। ਅਤੇ ਪਰ ਜਦੋਂ ਆਇਆ 135 ਕਰੋੜ ਹੀ ਆਇਆ ਸਰ, 200 ਵੀ ਨਹੀਂ ਆਇਆ। ਉਹੀ ਕਹਿ ਰਿਹਾ ਜੀ, ਤੁਸੀਂ ਉਹਨੂੰ ਟਾਈਟ ਕਰ ਲਉਂਗੇ, ਉਹ ਤਾਂ ਮਿਹਨਤ ਕਰੋਗੇ, ਪਰ ਉਹਦਾ ਜਿਹੜਾ ਦਰ ਹੈ ਨਾ ਵਧਣ ਦੀ, ਉਹਨੂੰ ਬਹੁਤ ਸਾਲ ਲੱਗਣਗੇ ਉਸ ਲੈਵਲ ਤੱਕ ਪਹੁੰਚਣ ਨੂੰ। ਹੁਣ ਫਿਰ ਆਪਾਂ ਕਰੀਏ ਕੀ, ਆਪਾਂ ਮਸਲੇ ਦੇ ਹੱਲ ਦੀ ਜਿਹੜੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ ਕਰਜ਼ਾ ਦੇ ਕੰਪੋਨੈਂਟ ਫੜਨੇ ਪੈਂਦੇ ਨੇ ਜੀ, ਵੱਡਾ ਹਿੱਸਾ ਕਿਹੜਾ ਹੈ ਜਿਹਨੂੰ ਪਹਿਲਾਂ ਹੱਥ ਪਾਇਆ ਜਾਵੇ। ਹੁਣ ਆਪਾਂ 8,00,000 ਕਰੋੜ ਦੇ ਕਰਜ਼ੇ ਦੀ ਗੱਲ ਕਰਦੇ ਹਾਂ, ਜਦੋਂ 2017 ਦੇ ਵਿੱਚ ਸਰਕਾਰ ਬਦਲੀ ਹੈ ਤਾਂ ਜਿਹੜਾ RBI ਆਪਾਂ ਨੂੰ ਸੂਬੇ ਨੂੰ CCL ਲਿਮਿਟ ਦਿੰਦਾ ਜੀ, ਕੈਸ਼ ਕ੍ਰੈਡਿਟ ਲਿਮਿਟ ਦਿੰਦਾ। ਅੱਛਾ, ਫਸਲਾਂ ਖਰੀਦਣ ਵਾਸਤੇ। ਅੱਛਾ, ਹਰ 6 ਮਹੀਨੇ ਬਾਅਦ ਨਵੀਂ ਫਸਲ ਖਰੀਦਣੀ ਹੁੰਦੀ ਹੈ, ਬੈਂਕ ਤੁਹਾਨੂੰ ਪੈਸਾ ਜਾਰੀ ਕਰਦਾ, ਸੂਬੇ ਨੇ ਉਹਨੇ ਪੈਸੇ ਦੀ ਫਸਲ ਜਿਹੜੀ ਹੈ ਵਾਪਸ ਦੇਣੀ ਹੁੰਦੀ ਹੈ। ਉਦੋਂ ਪਿਛਲੇ ਕੁਛ ਸਾਲਾਂ ਦਾ ਉਸ ਹਿਸਾਬ ਕਿਤਾਬ 'ਚ 30,000 ਕਰੋੜ ਦਾ ਫਰਕ ਸੀਗਾ ਜੀ। ਅੱਛਾ, ਜਿੰਨਾ ਸਰਕਾਰ RBI ਨੇ ਸਰਕਾਰ ਨੂੰ ਪੈਸਾ ਦਿੱਤਾ ਅਤੇ ਜਿੰਨੇ ਦੀ ਆਪਾਂ ਹਾਂਜੀ ਫਸਲ ਮੋੜੀ, ਉਹ 'ਚ 30,000 ਕਰੋੜ ਦਾ ਫਰਕ ਸੀ। ਫਰਕ ਸੀ, ਹੁਣ ਉਹ RBI ਨੇ ਬ੍ਰੇਕ ਲਾਤੇ ਜੀ, ਉਹ ਕਹਿੰਦੇ ਵੀ ਪਹਿਲਾਂ ਹਿਸਾਬ ਕਲੀਅਰ ਕਰੋ, ਅਗਲੀ ਕਿਸ਼ਤ ਅਸੀਂ ਤੁਹਾਨੂੰ ਤਾਂ ਦੇਵਾਂਗੇ। ਅਗਲੀ ਕਿਸ਼ਤ ਜੇ ਨਹੀਂ ਦਿੰਦੇ ਤਾਂ ਮੰਡੀਆਂ ਦੇ ਵਿੱਚ ਤੁਹਾਡੀ ਫਸਲ ਦਾ ਦਾਣਾ ਨਹੀਂ ਖਰੀਦਿਆ ਜਾਣਾ ਜੀ, ਰਲਾਵਾ ਪੈ ਜੂਗਾ ਜੀ, ਹਾਹਾਕਾਰ ਮੱਚ ਜੂਗੀ ਜੀ। ਜੇ ਪੰਜਾਬ ਦੀ ਇੱਕ ਵੀ ਫਸਲ ਦੀ ਖਰੀਦਕਾਰੀ ਰੁਕ ਗਈ, ਸਰਕਲ ਟੁੱਟ ਗਿਆ, ਤਾਂ ਇੱਥੇ ਤਾਂ ਦੰਗੇ ਲਾ ਲਓ, ਕਤਰੇਆਮ ਕੁਛ ਵੀ ਹੋ ਸਕਦਾ। ਬਿਲਕੁਲ ਠੀਕ। ਸੋ ਇਹਨਾਂ ਨੇ ਸੌਖਾ ਹੱਲ ਲੱਭਿਆ, ਕਹਿੰਦੇ ਜੀ ਵੀ ਸਾਨੂੰ ਕਰਜ਼ੇ 'ਚ, ਸਟੇਟ ਦੇ ਕਰਜ਼ੇ 'ਚ 30,000 ਕਰੋੜ ਪਾ ਦਿਓ, ਆਪੇ ਅਗਲੀਆਂ ਸਰਕਾਰਾਂ ਜੋ ਵੀ ਆਉਣਗੀਆਂ ਹੌਲੀ ਹੌਲੀ ਭੁਗਤੀ ਜਾਣਗੀਆਂ। ਬਟ ਉਹ 30,000 ਕਰੋੜ ਕੋਈ ਛੋਟਾ ਅਮਾਊਂਟ ਹੈ ਨਹੀਂਗਾ ਜੀ, ਬਹੁਤ ਵੱਡਾ ਅਮਾਊਂਟ। ਬਿਲਕੁਲ ਬਿਲਕੁਲ।
ਮੈਂ ਕਹਿੰਦਾ ਜੀ ਉਹਨਾਂ ਨੇ ਕਰਤਾ। ਉਸ ਤੋਂ ਬਾਅਦ ਜਿਹੜੀਆਂ ਸਰਕਾਰਾਂ ਆਈਆਂ, ਕਿ ਉਹਨਾਂ ਨੂੰ ਨਹੀਂ ਚਾਹੀਦਾ, ਜਿਹੜੇ ਆਪਾਂ ਔਖੇ ਕਦਮ ਦੀ ਗੱਲ ਕਰ ਰਹੇ ਹਾਂ, ਸਖ਼ਤ ਕਦਮ ਜਿਹੜੇ ਨੇ, ਉਹ ਇੱਕ ਪਹਿਲਾ ਸਖ਼ਤ ਕਦਮ ਇਹ ਹੋਣਾ ਚਾਹੀਦਾ ਵੀ ਤੁਸੀਂ ਉਹ 30,000 ਕਰੋੜ ਦੀ ਜਵਾਬਦਾਰੀ ਤੈਅ ਕਰੋ ਅਤੇ ਰਿਕਵਰੀ ਪਾਓ, ਪਾਉਣੀ ਚਾਹੀਦੀ ਹੈ। ਜਿਹੜਾ ਵੀ ਬੰਦੇ ਨੇ ਉਹ ਖਾਧਾ ਪੈਸਾ, ਉਹ ਤੋਂ ਵਾਪਸ ਤੁਹਾਡੇ ਖਾਤੇ 'ਚ ਸਰਕਾਰ ਦੇ ਵਿੱਚ ਜਮ੍ਹਾਂ ਹੋਵੇ, ਤੁਸੀਂ ਆਪਣਾ ਕਰਜ਼ਾ ਲਾਓ ਜੀ। ਆਪਣੀ ਜਿਹੜੀ ਵਿਵਸਥਾ ਨਾ ਜੀ, ਉਹਦਾ ਸਭ ਤੋਂ ਵੱਡਾ ਪ੍ਰੋਬਲਮ ਇਹ ਆ ਵੀ ਆਪਾਂ ਰਿਕਵਰੀ ਦੀ ਗੱਲ ਹੀ ਨਹੀਂ ਕਰਦੇ। ਨਹੀਂ, ਗੱਲ ਤਾਂ ਕਰ ਰਹੇ, ਰਿਕਵਰੀ ਨਹੀਂ ਕਰ ਰਹੇ, ਰਿਕਵਰੀ ਨਹੀਂ ਗੱਲਾਂ ਹੀ ਆ ਇਹਨਾਂ ਕੋਲੇ, ਇਹ ਵੀ ਬਹੁਤ ਕਰ ਰਹੇ ਆ, ਇਹ ਬਹੁਤ ਥੋੜ੍ਹੀ ਸਿਆਣੀ ਗੱਲ ਹੈ ਜੀ। ਗੱਲਾਂ ਤਾਂ ਇਹੋ ਜਿਹੀਆਂ ਨੇ ਵੀ ਜਿਹੜਾ ਪੰਜਾਬ ਸਰਕਾਰ ਹੈ ਉਹਨੇ 2003 'ਚ ਇੱਕ ਐਕਟ ਪਾਸ ਕੀਤਾ ਸੀਗਾ ਜੀ, ਪੰਜਾਬ ਬਜਟ ਦਾ ਐਂਡ ਫਾਈਨੈਂਸ਼ੀਅਲ ਰੀਕਨਸਲੇਸ਼ਨ ਬਿੱਲ ਸੀਗਾ ਜੀ, ਜਿਹੜਾ ਇਸ ਲਈ ਹੀ ਬਣਿਆ ਸੀਗਾ ਵੀ ਜਿਹੜਾ ਸਟੇਟ ਦੇ ਵਿੱਤੀ ਸੰਕਟਾਂ ਤੋਂ ਕਿਵੇਂ ਬਚਿਆ ਜਾਵੇ ਅਤੇ ਕਰਜ਼ਾ ਨਾ ਵਧੇ, ਉਹਦੇ ਲਈ ਐਕਟ ਪਾਸ ਹੋਇਆ ਹੋਇਆ 2003 ਦਾ। ਅੱਛਾ, ਇਹ ਨਹੀਂ ਗਾ ਵੀ ਕਿਸੇ ਨੇ ਸੋਚਿਆ ਨਹੀਂ ਜਾਂ ਪਤਾ ਹੀ ਨਹੀਂ ਗਾ, ਇਹਨਾਂ ਨੂੰ ਐਕਟ ਹੈ। ਉਸ ਐਕਟ ਮੁਤਾਬਿਕ ਤੁਸੀਂ ਮਤਲਬ ਇੰਨੇ % ਰੈਵਨਿਊ ਡਿਫਿਸਿਟ ਜਿਹੜਾ ਜਿਹਨੂੰ ਕਹਿੰਦੇ ਆ ਵੀ ਮੇਰੀ ਆਮਦਨ ਜੇ 100 ਰੁਪਏ ਦੀ ਆ ਤਾਂ ਮੈਂ 103 ਜਾਂ 105 ਰੁਪਈਏ ਹੀ ਖਰਚ ਕਰ ਸਕਦਾ ਹੈਗਾ, ਇਸ ਤੋਂ ਵੱਧ ਨਹੀਂ ਕਰਨੇ ਚਾਹੀਦੇ। ਆਪਾਂ ਉਹਦੀ ਦਰ ਤੋਂ ਉੱਪਰ ਚੱਲ ਰਹੇ ਹਾਂ, ਉਹ ਐਕਟ ਬਣਾਉਣ ਦਾ ਕੀ ਫਾਇਦਾ ਨਾ। ਹੁਣ ਵੀ ਤੁਸੀਂ ਦੇਖੋ, ਭਗਵੰਤ ਮਾਨ ਕਹਿੰਦੇ ਸੀਗੇ ਕਿ ਆਹ ਜਿਹੜੇ ਪੰਜਾਬ ਜਿਨ੍ਹਾਂ ਨੇ ਲੁੱਟਿਆ ਖਸੁੱਟਿਆ, ਮੈਂ ਇਹਨਾਂ ਦੀਆਂ ਜਾਇਦਾਦਾਂ ਕੁਰਕ ਕਰਕੇ ਪੰਜਾਬ ਦੇ ਖਜ਼ਾਨੇ 'ਚ ਲਿਆਉਂ। ਤੁਸੀਂ ਦੇਖਿਆ ਨਾ ਜਦੋਂ ਸੁਖਜਿੰਦਰ ਰੰਧਾਵੇ ਦਾ ਕਹਿੰਦੇ ਕਿ 55 ਲੱਖ ਵਾਲਾ ਸੀਗਾ ਮੈਂ ਉਹ ਵੀ ਲਿਆਊਂਗਾ, ਉਹ ਵੀ ਜਿਹੜਾ ਉਹ ਆਇਆ ਨਹੀਂ, ਹੋਰ ਬੜੀਆਂ ਚੀਜ਼ਾਂ ਉਹਨਾਂ ਨੇ ਕਹੀਆਂ। ਅੱਛਾ, ਆਪਣੀ ਗੱਲ ਰਹਿ ਗਈ ਜਿਹੜੀ ਬੜੀ ਅਹਿਮ ਸੀ ਜਿਹੜੀ ਆਪਾਂ ਕਰ ਰਹੇ ਸੀ ਉਹ ਵਿੱਚ ਰਹਿ ਗਈ, ਕਿ ਜਦੋਂ ਆਪਾਂ ਗੱਲ ਕਰ ਰਹੇ ਸੀ ਆਫ ਦੀ ਰਿਕਾਰਡ ਤਾਂ ਤੁਸੀਂ ਮੈਨੂੰ ਦੱਸ ਰਹੇ ਸੀ ਕਿ ਬਹੁਤ ਸਾਰਾ ਜਿਹੜਾ ਪੈਸਾ ਉਹ ਸਟੂਡੈਂਟਾਂ ਦੀ ਫੀਸ ਦੇ ਰਾਹੀਂ ਪੰਜਾਬ ਤੋਂ ਬਾਹਰ ਜਿਹੜਾ ਉਹ ਜਾ ਰਿਹਾ ਫੋਰਨ ਦੇ ਵਿੱਚ, ਬਾਹਰਲੇ ਕੰਟਰੀਆਂ ਦੇ ਵਿੱਚ, ਉਹਦਾ ਕਿੰਨਾ ਹਿੱਸਾ ਜਾ ਰਿਹਾ, ਕਿੰਨਾ ਪੈਸਾ ਜਾ ਰਿਹਾ, ਔਰ ਉਹਦਾ ਵੀ ਯੋਗਦਾਨ ਹੈ ਪੰਜਾਬ ਨੂੰ ਕ੍ਰਾਈਸਿਸ ਦੇ ਵਿੱਚ ਫਸਾਉਣ ਦਾ। ਦੇਖੋ, ਉਹਦਾ ਸਭ ਤੋਂ ਵੱਡਾ ਆਪਣੀ ਪ੍ਰੋਬਲਮ ਕੀ ਹੈ ਜੀ, ਇੱਕ ਤਾਂ ਆਪਾਂ ਹੁਣ ਤੱਕ ਸਰਕਾਰ ਦੀ ਗੱਲ ਕੀਤੀ ਹੈ ਜੀ, ਸਰਕਾਰ ਦਾ ਵਿੱਤੀ ਸੰਕਟ, ਸਰਕਾਰ ਦਾ ਪ੍ਰੋਬਲਮਸ ਕਿਵੇਂ ਉਹਨੂੰ ਬਾਹਰ ਆਉਣਾ ਹੈਗਾ। ਜੇ ਤੁਸੀਂ ਪੰਜਾਬ ਦੀ ਜਨਤਾ ਦੀ ਗੱਲ ਕਰੋ, ਉਹਦੇ ਜਿਹੜੇ ਹਾਲਾਤ ਨੇ ਜਾਂ ਉਹਦੇ ਲੱਛਣ ਨੇ ਜੀ, ਉਹ ਵੀ ਉਹੀ ਨੇ, ਕੋਈ ਫਰਕ ਨਹੀਂ ਹੈਗਾ। ਮਤਲਬ ਮਾਫ਼ ਕਰਿਓ, ਲੋਕਾਂ ਨੂੰ ਸਰਕਾਰ ਵਾਲੀ ਆ ਬੁਰਾ ਲੱਗੂਗਾ, ਕਿਸਾਨੀ ਜਿਹੜੀ ਆ ਉਹ ਕਰਜ਼ੇ ਦੇ ਵਿੱਚ ਬੁਰੀ ਤਰ੍ਹਾਂ ਗ੍ਰਸਤ ਹੈ ਜੀ, ਜਿਹੜਾ ਵਪਾਰੀ ਹੈ, ਛੋਟਾ ਵਪਾਰੀ ਲੈ ਲਓ, ਵੱਡਾ ਵਪਾਰੀ ਲੈ ਲਓ, ਉਹ ਰੋਂਦਾ ਹੀ ਮਿਲੂਗਾ ਤੁਹਾਨੂੰ ਵੀ ਸਾਡੀ ਕਮਾਈ ਹੈ ਨਹੀਂ ਜੀ, ਕਮਾਈਆਂ ਵਾਲੇ ਦਿਨ ਗਏ ਜੀ ਅਸੀਂ, ਹੁਣ ਤਾਂ ਜਿਹੜੇ ਕਰਮਚਾਰੀ ਸੀ ਸਰ ਉਹ ਵੀ ਰੋਣ ਲੱਗ ਗਏ ਵੀ ਤਨਖਾਹ ਜਿਹੜੀ ਆ ਟਾਈਮ 'ਤੇ ਨਹੀਂ ਹੁੰਦੀ, ਕੋਈ ਖੁਸ਼ ਨਹੀਂ ਹੈਗਾ ਜੀ। ਬਿਲਕੁਲ ਠੀਕ ਹੈ। ਜੇ ਤੁਸੀਂ ਖੇਤੀ ਕਰਜ਼ੇ ਦੀ ਗੱਲ ਲਾਓ ਜੀ, ਪੰਜਾਬ ਦਾ ਜਿਹੜੇ ਕਿਸਾਨ ਹੈ, ਇਕੱਲੇ ਬੈਂਕਾਂ ਦਾ ਉਹਦਾ ਕਰਜ਼ਾ UP ਦੇ ਕਿਸਾਨ ਨਾਲੋਂ 3 ਗੁਣਾ ਜੀ, ਮਹਾਰਾਸ਼ਟਰ ਨਾਲੋਂ ਵੀ 2.5 ਗੁਣਾ ਹੈਗਾ ਜੀ। ਅੱਛਾ, ਇਕੱਲੀ ਸਰਕਾਰ ਨਹੀਂ ਆਪਾਂ ਜਿਹੜੇ ਉਹਦਾ, ਹੁਣ ਤੁਸੀਂ ਪੁੱਛੋਗੇ ਵੀ ਕਿਉਂ ਹੋਇਆ, ਕਿਵੇਂ ਹੋਇਆ ਜੀ, ਪਹਿਲਾਂ ਜਿਹੜਾ ਕਰਜ਼ਾ ਇਕੱਲੇ ਆੜ੍ਹਤੀਏ ਤੋਂ ਲਿਆ ਜਾਂਦਾ ਸੀਗਾ ਜੀ, ਫਿਰ ਸਰਕਾਰਾਂ ਨੇ ਬੈਂਕਾਂ ਨੂੰ ਵਿੱਚ ਲਿਆਂਦਾ ਕਿ ਇੱਥੇ ਥੋੜ੍ਹਾ ਜਿਹੜਾ ਵਿਆਜ ਦਰ ਹੈ ਉਹ ਘੱਟ ਲੱਗੂਗਾ, ਇਸ ਕਰਕੇ ਆੜ੍ਹਤੀਆਂ ਨੂੰ ਛੱਡ ਕੇ ਬੈਂਕਾਂ ਤੋਂ ਕਰਜ਼ਾ ਲਓ, ਥੋੜ੍ਹਾ ਜੀਵਨ ਜਿਹੜਾ ਸੌਖਾ ਹੋਊਗਾ। ਆਪਾਂ ਕੀ ਕੀਤਾ ਜੀ, ਆਪਾਂ ਕਰਜ਼ਾ ਆੜ੍ਹਤੀਏ ਤੋਂ ਲੈਣਾ ਬੰਦ ਨਹੀਂ ਕੀਤਾ, ਬੈਂਕਾਂ ਤੋਂ ਵੀ ਲੈਣ ਲੱਗ ਗਏ, 2 ਘਰ ਹੋ ਗਏ ਮੇਰੇ ਕੋਲ, ਦੋ ਘਰ ਹੋ ਗਏ, ਕਰਜ਼ਾ ਦੁੱਗਣਾ ਹੋ ਗਿਆ ਜੀ। ਔਰ ਇਹ ਜ਼ਿਆਦਾ ਕਰਜ਼ਾ ਵੱਡੇ ਵਿਆਹਾਂ ਦਾ ਔਰ ਵੱਡੇ ਟਰੈਕਟਰਾਂ ਦਾ। ਉੱਥੇ ਜੇ ਮੈਂ ਆਵਾਂ ਜੀ, ਪੰਜਾਬ 'ਚ 13,000 ਬੱਚੇ ਬਾਹਰ ਭੇਜਣ ਦਾ, 13,000 ਪਿੰਡ ਹੈ ਜੀ, 14,000 ਦੇ ਆਸ ਪਾਸ ਮੈਰਿਜ ਪੈਲਸ ਹੈ ਜੀ। ਬਿਲਕੁਲ, ਉਹ ਮੈਰਿਜ ਪੈਲਸ ਕਿਸ ਚੀਜ਼ 'ਤੇ ਚੱਲ ਰਹੇ ਨੇ ਜੀ, ਬਿਲਕੁਲ ਬਿਲਕੁਲ, ਆਪਾਂ ਅੱਗੇ ਜਾਂਦੇ ਹੀ ਨਹੀਂ ਗਏ, ਉਹ ਅੱਗੇ ਉਹਨਾਂ ਦੇ ਅੰਦਰ ਕੀ ਹੁੰਦਾ, ਕਿਹੜਾ ਖਾਣਾ ਖਾਇਆ ਜਾਂਦਾ, ਕੀ ਹੁੰਦਾ ਨਹੀਂ ਹੁੰਦਾ, ਛੱਡ ਦਿਓ। ਤ੍ਰਾਸਦੀ ਇੱਥੇ ਤੱਕ ਕਰ ਚੁੱਕੇ ਜੀ, ਤੁਹਾਨੂੰ ਯਾਦ ਹੋਊਗਾ ਅੱਜ ਤੋਂ 15-20 ਸਾਲ ਪਹਿਲਾਂ ਨਾ, ਜੇ ਲੋਨ ਨਾ ਮਿਲਦਾ ਕਿਸੇ ਜੱਟ ਨੂੰ
ਤਾਂ ਉਹ ਕੀ ਕਰਦਾ, ਉਹ ਟਰੈਕਟਰ 'ਤੇ ਲੋਨ ਲੈ ਲੈਂਦਾ ਜੀ। ਪਹਿਲਾਂ ਤਾਂ ਮੈਨੇਜਰ 5-10 ਹਜ਼ਾਰ ਰੁਪਇਆ ਲੈ ਜਾਂਦਾ ਲੋਨ ਕਰਨ ਦਾ, ਉਹਨੂੰ ਪਤਾ ਵੀ ਉਹਨੂੰ ਟਰੈਕਟਰ ਚਾਹੀਦਾ ਨਹੀਂ ਹੈਗਾ। ਫਿਰ ਉਹ ਨਵਾਂ ਟਰੈਕਟਰ ਖਰੀਦ ਕੇ ਨਾਲ ਦੀ ਨਾਲ ਮੋਗੇ ਦੀ ਮੰਡੀ ਜਾ ਕੇ ਵੇਚ ਦਿੰਦਾ, ਉਹਦਾ 'ਚੋਂ ਥੋੜ੍ਹੇ ਜਿਹੇ ਪੈਸੇ ਟੁੱਟਦੇ ਪਰ ਉਹਨੂੰ ਪੈਸੇ ਮਿਲ ਜਾਂਦੇ, ਉਹ ਆਪਣਾ ਕੰਮ ਚਲਾ ਲੈਂਦਾ। ਉਹ ਇਹ ਨਹੀਂ ਸੋਚਦਾ ਸੀਗਾ ਵੀ ਇਹ ਮੇਰਾ ਕਰਜ਼ਾ ਮੇਰੇ 'ਤੇ ਚੜ ਰਿਹਾ, ਵੀ ਉਹ ਜਿਹੜਾ ਉਹਦੀ ਕੀਮਤ ਟੁੱਟੀ ਉਹ ਵੀ ਮੇਰੇ ਸਿਰ ਹੀ ਪੈਣੀ ਆ, ਵਿਆਜ ਤਾਂ ਮੈਂ ਦੇਣਾ ਹੀ ਦੇਣਾ। ਜਿਹੜਾ ਮੈਨੇਜਰ ਲੈ ਗਿਆ ਉਹ ਵੀ ਮੇਰੇ 'ਚ ਜੁੜ ਗਿਆ। ਹੁਣ ਇਹ ਇਸ ਲੈਵਲ ਤੱਕ ਆ ਚੁੱਕਿਆ ਜੀ, ਥੱਲੇ ਤੱਕ ਆ ਚੁੱਕਿਆ ਵੀ ਜਿਹੜੇ ਮੋਬਾਈਲ ਨੇ ਉਹ ਕਿਸ਼ਤਾਂ 'ਤੇ ਮਿਲਦੇ ਨੇ ਜੀ। ਲੋਕ ਜਾਂਦੇ ਨੇ ਜੀ, 60,000 ਦਾ ਫੋਨ ਤੋਂ ਲੋਨ ਕਰਾਇਆ, ਦੁਕਾਨਦਾਰ ਨੂੰ ਮੁੜ ਕੇ 50,000 ਦਾ ਉੱਥੇ ਹੀ ਵੇਚਿਆ, 50,000 ਲੈ ਗਏ ਆਪਣਾ ਕੰਮ ਚਲਾ ਲਿਆ। ਇਸ ਲੈਵਲ ਮਤਲਬ ਨੀਚੇ ਟਰੈਕਟਰ ਤੋਂ ਮੋਬਾਈਲ ਫੋਨ 'ਤੇ ਆਪਾਂ ਕੰਮ ਉਹੀ ਆ, ਆਪਾਂ ਉਹਦੇ ਹੋਰ ਰਸਤੇ ਲੱਭੀ ਜਾ ਰਹੇ ਹਾਂ, ਹੋਰ ਛੋਟੇ ਛੋਟੇ ਰਸਤੇ ਨੀਚੇ ਆਈ ਜਾ ਰਹੇ ਹਾਂ। ਕੱਲ੍ਹ ਨੂੰ ਇਹ ਮੁੱਕ ਜਾਣਗੇ ਫਿਰ ਕੀ ਕਰਾਂਗੇ, ਇਹ ਕਿਸੇ ਨੇ ਨਹੀਂ ਸੋਚਿਆ। ਇਹ ਗੁਬਾਰਾ ਹੈ, ਜਦ ਤੱਕ ਸਰਕਲ ਚੱਲੀ ਜਾ ਰਿਹਾ ਚੱਲੀ ਜਾ ਰਿਹਾ, ਜਿੱਦਣ ਉਹ ਟੁੱਟ ਗਿਆ ਬਾਹਰ ਕਿੰਨਾ ਪੈਸਾ ਜਾ ਰਿਹਾ। ਹਾਂ, ਉਹ ਉੱਥੇ ਲਾ ਲਓ ਤੁਸੀਂ ਜੀ, ਜਦੋਂ ਇੱਥੇ ਵੀ ਦੋ ਪ੍ਰੋਂਗਡ ਹੈ ਜੀ। ਇੱਕ ਤਾਂ ਮੇਰਾ ਜਿਹੜਾ ਯੂਥ ਹੈ ਜੀ, ਜਵਾਨੀ ਹੈ, ਉਹ ਬਾਹਰ ਜਾ ਰਹੀ ਹੈ, ਉਹਦੇ 'ਤੇ ਫੀਸਾਂ, ਉਹਦੇ ਆਈਲਸ, ਉਹ ਸਾਰਾ ਜਿਹੜਾ ਪੂਰੇ ਪੰਜਾਬ ਦਾ ਜੇ ਲਾ ਲਓ 77,000 ਕਰੋੜ ਦੇ ਆਸ ਪਾਸ ਸਾਲਾਨਾ ਪੈਸਾ ਜਿਹੜਾ ਹੈ ਉਹ ਬਾਹਰ ਜਾ ਰਿਹਾ ਜੀ। ਹਰ ਸਾਲ, ਹਰ ਸਾਲ ਜੀ ਦੋ ਘਾਟੇ ਪੈ ਰਹੇ, ਇੱਕ ਤਾਂ ਬ੍ਰੇਨ ਆਪਣੇ ਬਾਹਰ ਜਾ ਰਿਹਾ, ਜਿਹੜਾ ਮਿਹਨਤ ਵਾਲਾ ਬੰਦਾ ਜੀ, ਉਸ ਉਮਰ ਗਰੁੱਪ ਦਾ ਜਿਹੜਾ ਹੈ ਜਿਹਨੇ ਕੰਮ ਕਰਨਾ, ਜਿਹਦੇ ਵਿੱਚ ਜਵਾਨੀ ਹੈ, ਜ਼ੋਰ ਹੈ, ਆਈਡੀਆਜ਼ ਨੇ, ਉਹ ਬਾਹਰ ਗਿਆ ਜੀ, ਨਾਲ ਪੈਸਾ ਗਿਆ ਜੀ। ਜੇ ਉਹੀ ਪੈਸਾ ਇੱਥੇ ਇਨਵੈਸਟ ਹੋਵੇ ਤਾਂ ਉਹ ਤੁਹਾਨੂੰ ਰਿਟਰਨ ਮਿਲੂਗਾ, ਪੰਜਾਬ ਦੀ ਇਕਨੋਮੀ 'ਚ ਹੀ ਜਾਊਗਾ ਜੀ। ਅੱਗੇ ਇਹ ਹੁੰਦਾ ਸੀਗਾ ਕਿ ਸੋਰੀ ਇੱਕ ਮਿੰਟ, ਇਹਦੇ ਨਾਲ ਇੱਕ ਹੋਰ ਚੀਜ਼ ਵੀ ਹੈ ਜੀ, ਜਿਹੜੀ ਦੂਰੀ ਮਾਰ ਆ ਜਿਹਨੂੰ ਕੋਈ ਰਿਲਾਈਜ਼ ਨਹੀਂ ਕਰ ਰਿਹਾ, ਇੱਕ ਤਾਂ ਪੈਸਾ ਚਲਿਆ ਗਿਆ, ਦੂਜਾ ਜਿਹੜਾ ਉਹਨਾਂ ਦੀ ਕਮੀ ਨੂੰ ਪੂਰਾ ਕਰਨ ਲਈ ਬਾਹਰੋਂ ਪ੍ਰਵਾਸੀ ਮਜ਼ਦੂਰ ਆ ਰਿਹਾ ਜੀ, ਉਹ ਜਿਹੜੀ ਕਮਾਈ ਇੱਥੇ ਕਰ ਰਿਹਾ ਉਹਦਾ ਬਹੁਤ ਵੱਡਾ ਹਿੱਸਾ ਉਹ ਆਪਣੇ ਦੇਸ਼ ਭੇਜ ਰਿਹਾ ਜੀ, ਉਹ ਆਪਣੇ ਸੂਬਿਆਂ 'ਚ ਭੇਜ, ਆਪਣੇ ਆਪਣੇ ਪਰਿਵਾਰ ਨੂੰ ਭੇਜ। ਇਸੇ ਗੱਲ ਦੀ ਮੈਂ ਐਡ ਕਰ ਲੱਗਿਆ, ਕਿਉਂਕਿ ਅੱਗੇ ਜਦੋਂ ਜਾਂਦੇ ਸੀ ਆਪਣੇ ਲੋਕ ਅੱਗੇ ਕਰਜ਼ਾ ਦੇਣਾ ਜਾਂਦਾ ਸੀ, ਉਹ ਇੱਧਰ ਭੇਜਦੇ ਸੀ ਆਪਣੇ ਪਰਿਵਾਰ ਨੂੰ, ਬਿਲਕੁਲ। ਪਰ ਹੁਣ ਜਦੋਂ ਉੱਧਰ ਜਾਂਦੇ ਆ ਉਹ 6-7 ਮਹੀਨੇ ਬਾਅਦ, ਸਾਲ ਬਾਅਦ ਆਪਣੇ ਪਰਿਵਾਰ ਨੂੰ ਵੀ ਉੱਧਰ ਸੱਦ ਲੈਂਦੇ ਆ, ਮਤਲਬ ਇੱਧਰ ਭੇਜਣਾ ਬੰਦ ਹੋ ਗਿਆ। ਹਾਂਜੀ, ਇੱਧਰੋਂ ਬਾਹਰ ਵੀ ਜਾ ਰਿਹਾ, ਇੱਧਰੋਂ ਜਿਵੇਂ ਤੁਸੀਂ ਦੱਸ ਰਹੇ ਹੋ ਦੂਜੇ ਸੂਬਿਆਂ 'ਚ ਵੀ ਜਾ ਰਿਹਾ, ਦੋਨੇ ਪਾਸੇ ਜਾ ਰਿਹਾ ਜੀ। ਪੰਜਾਬ ਦਾ ਬੱਚਾ ਵੀ ਪੈਸੇ ਖਿੱਚ ਕੇ ਲੈ ਕੇ ਜਾ ਰਿਹਾ, ਜਿਹੜਾ ਉਹਦੀ ਜਗ੍ਹਾ ਆ ਰਿਹਾ ਪ੍ਰਵਾਸੀ ਉਹ ਵੀ ਆਪਣਾ ਕਮਾ ਕੇ ਵਾਪਸ ਆਪਣੇ ਭੇਜ ਰਿਹਾ ਹੈਗਾ। ਪੰਜਾਬ 'ਚ ਪੈਸਾ ਇਨਵੈਸਟ ਨਹੀਂ ਹੋ ਰਿਹਾ, ਜੇ ਉਹ ਪੈਸਾ ਇੱਥੇ ਹੀ ਇਨਵੈਸਟ ਹੋਵੇ ਤਾਂ ਇੱਥੇ ਦੀ ਇਕਾਨਮੀ ਦੇ ਵਿੱਚੋਂ ਹਿੱਸਾ ਪਾਊਗਾ ਜੀ, ਉਹ 'ਚੋਂ ਟੈਕਸ ਬਣੂਗਾ ਜੀ, ਉਹ 'ਚੋਂ ਰੁਜ਼ਗਾਰ ਪੈਦਾ ਹੋਊਗਾ ਜੀ, ਉਹ ਪੰਜਾਬ ਸਰਕਾਰ ਦੇ ਖਾਤੇ 'ਚ ਜਾਊਗਾ ਜੀ, ਅਤੇ ਉਹ ਹੌਲੀ ਹੌਲੀ ਤੁਹਾਡਾ ਸਰਕਲ ਜਿਹੜਾ ਹੈ ਉਹ ਵਧੀਆ ਪਾਸੇ ਤੁਰਪੂਗਾ ਜੀ। ਪਰ ਉਹ ਹੋ ਨਹੀਂ ਰਿਹਾ ਜੀ, ਹੋ ਨਹੀਂ ਰਿਹਾ। ਹਾਂਜੀ, ਹੁਣ ਫਿਰ ਇੱਕ ਤਾਂ ਤੁਸੀਂ ਜਿਵੇਂ ਦੱਸਿਆ ਕਿ ਹਾਲ ਇੱਕ ਤਾਂ ਪੋਲਿਸੀ ਸਰਕਾਰ ਨੂੰ ਬਣਾਉਣੀਆਂ ਪੈਣਗੀਆਂ ਜਿਹੜੀਆਂ ਇਹ ਨਹੀਂ ਬਣਾ ਰਹੀਆਂ, ਔਰ ਦੂਜਾ ਜਿਹੜਾ ਇਹ ਬਹੁਤ ਵੱਡਾ ਕਾਰਨ ਜਿਹੜਾ ਆਪਾਂ ਕਹਿ ਰਹੇ ਹਾਂ ਕਿ ਬਾਹਰ ਜਾ ਰਹੇ ਆ ਬੱਚੇ, ਉਹਨਾਂ ਨੂੰ ਵੀ ਕਿਸੇ ਤਰੀਕੇ ਇੱਥੇ ਰੱਖਣ ਦੀ ਕੋਸ਼ਿਸ਼ ਜਿਹੜੀ ਆ ਕੀਤੀ ਜਾਣੀ ਚਾਹੀਦੀ। ਉਹ ਉਹਦਾ ਤਰੀਕਾ ਇਹੀ ਹੈ ਨਾ ਜੀ, ਵੀ ਜਾਂ ਤਾਂ ਮੈਂ ਇੱਥੇ ਉਹ ਰੁਜ਼ਗਾਰ ਪੈਦਾ ਕਰਾਂ ਉਸ ਲੈਵਲ ਤੱਕ ਦੇ, ਉਸ ਲੈਵਲ ਦੇ। ਦੂਜੀ ਗੱਲ ਕਿ ਅੱਜ ਦੇ ਜਿਹੜਾ ਬੱਚਾ ਹੈ ਨਾ ਜੀ, ਉਹਦੀ ਜਿਹੜੀ ਉਮੀਦ ਆ, ਜਿਹੜੀ ਐਕਸਪੈਕਟੇਸ਼ਨ ਆ, ਉਹ ਇਹ ਨਹੀਂ ਹੈ ਕਿ ਮੈਂ 8-10 ਹਜ਼ਾਰ ਤੋਂ ਕੰਮ ਸ਼ੁਰੂ ਕਰਾਂ ਜੀ। ਉਹ ਜਦੋਂ ਤੁਸੀਂ ਕਾਲਜਾਂ 'ਚ ਪੜ੍ਹਦੇ ਹੋ, ਡਿਗਰੀਆਂ ਕਰ ਰਹੇ ਹੁੰਦੇ ਹੋ, ਮਿਹਨਤ ਕਰ ਰਹੇ ਹੁੰਦੇ ਹੋ, ਹਮੇਸ਼ਾ ਹਰ ਇੱਕ ਬੰਦੇ ਦੀ ਇਹ ਆਸ ਹੁੰਦੀ ਹੈ ਕਿ ਮੈਂ ਵੱਡੀ ਨੌਕਰੀ 'ਤੇ ਲੱਗਾਂ ਅਤੇ ਮੈਂ ਇੰਨੇ ਕੁ ਪੈਸੇ ਕਮਾਵਾਂ ਕਿ ਮੇਰਾ ਪਰਿਵਾਰ ਜਿਹੜਾ ਹੈ ਖੁਸ਼ ਰਹਿ ਸਕੇ, ਮੈਂ ਸਾਰਿਆਂ ਨੂੰ ਕੁਛ ਨਾ ਕੁਛ ਲੈ ਕੇ ਦੇਵਾਂ, ਤਾਂ ਮੇਰੀ ਮਤਲਬ ਜਿਹੜੀ ਸੁਸਾਇਟੀ ਦੇ ਵਿੱਚ ਕੋਈ ਇਮੇਜ ਬਣੇ ਵੀ ਹਾਂ ਇਹ ਚੰਗੀ ਥਾਂ ਸੈੱਟ ਹੋ ਗਿਆ ਜੀ। ਤਾਂ ਹੀ ਆਪਾਂ ਸਰਕਾਰੀ ਨੌਕਰੀ ਵੱਲ ਨੂੰ ਝਾਕ ਰੱਖਦੇ ਹਾਂ ਨਾ ਜੀ, ਕਿ ਸਟਾਰਟਿੰਗ ਹੀ ਤੁਹਾਡੀ ਜਿਹੜੀ ਹੈ ਉਹ 50-60 ਹਜ਼ਾਰ ਤੋਂ, 40-50 ਹਜ਼ਾਰ ਤੋਂ ਸ਼ੁਰੂ ਹੋਵੇ।
ਸੋ ਉਹ ਪ੍ਰਾਈਵੇਟ ਸੈਕਟਰ 'ਚ ਕਦੇ ਵੀ ਨਹੀਂ ਹੋਊਗਾ ਜੀ, ਉਹ ਤੁਹਾਡੇ ਪ੍ਰਾਈਵੇਟ ਸੈਕਟਰ 'ਚ ਤਜਰਬੇ ਨਾਲ ਪੈਸਾ ਮਿਲੂਗਾ ਜੀ, ਤਜਰਬਾ ਤਾਂ ਬਣੂਗਾ ਜੀ ਤੁਸੀਂ ਕਿਤੇ ਸ਼ੁਰੂਆਤ ਕਰੋਗੇ। ਹੁਣ ਜਾਨੀ ਕਹਿਣ ਦਾ ਭਾਵ ਇਕੱਲੀ ਸਰਕਾਰ ਨੂੰ ਨਹੀਂ ਠੋਸ ਕਦਮ ਚੁੱਕਣ ਦੀ ਲੋੜ, ਸਾਡੇ ਆਪਣੇ ਲੋਕਾਂ ਨੂੰ ਵੀ, ਆਮ ਲੋਕਾਂ ਨੂੰ ਵੀ ਜਿਹੜੇ ਠੋਸ ਕਦਮ ਚੁੱਕਣ ਦੀ ਲੋੜ ਆ। ਔਰ ਆਹ ਜਿਹੜੀਆਂ ਅਸੀਂ ਫਰੀ ਵਾਲੀਆਂ ਝਾਕਾਂ ਰੱਖਦੇ ਹਾਂ ਸਰਕਾਰਾਂ ਤੋਂ, ਸਾਨੂੰ ਫਰੀ ਬਿਜਲੀ ਮਿਲ ਜੇ, ਸਾਨੂੰ ਆਟਾ ਦਾਲ ਮਿਲ ਜੇ, ਸਾਨੂੰ ਸਫ਼ਰ ਫਰੀ ਮਿਲ ਜੇ, ਮਤਲਬ ਤੁਸੀਂ ਕੀ ਕਰੋਗੇ ਫਿਰ? ਉਹਨਾਂ ਨੂੰ ਵੀ ਸੋਚਣ ਦੀ ਲੋੜ ਹੈ, ਸਾਰੇ ਪਾਸੇ ਨੂੰ ਸੋਚਣ ਦੀ ਲੋੜ ਹੈ। ਨਹੀਂ ਉਹ ਹੈ, ਲੋੜ ਹੈ ਜੀ, ਪਰ ਉਹ ਸੋਚ ਜਿਹੜੀ ਆਪਣੀ ਇੰਨੀ ਨਿਘਾਰ 'ਚ ਜੇ ਚਲੀ ਗਈ ਹੈ ਨਾ, ਕਿ ਜਿਵੇਂ ਆਪਾਂ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ, ਇਹਨਾਂ ਨੇ ਬਿਜਲੀ ਸਬਸਿਡੀ ਦੇ ਤੀ ਜੀ, ਉਹ ਜਿਹੜੇ ਮਰਜ਼ੀ ਸਲਾਹਕਾਰ ਤੋਂ ਪੁੱਛਿਆ ਹੋਵੇ ਉਹਨੇ ਕਿਹਾ ਜੀ 9,000 ਕਰੋੜ ਦੀ ਸਬਸਿਡੀ ਦੇ ਰਹੇ ਹੋ, ਵੋਟਾਂ ਕਿਵੇਂ ਨਹੀਂ ਪੈਣਗੀਆਂ ਤੁਹਾਨੂੰ? ਵੋਟਾਂ ਤਾਂ ਪੈਣਗੀਆਂ ਜੀ, ਬਿਲਕੁਲ ਠੀਕ ਹੈ, ਪਰ ਲੋਕਾਂ ਦੀ ਚਾਹ ਕੇ ਸੀ ਵੀ ਯਾਰ 1,000 ਰੁਪਇਆ ਗਿਆ ਸੀ ਬੀਬੀ ਵਾਲਾ, ਉਹ ਤਾਂ ਦਿੱਤਾ ਨਹੀਂ, ਹੁਣ ਇਹ ਉਹ 9,000 ਉਹ ਵੀ ਦੇਣਗੇ। ਮੈਂ ਕਹਿੰਦਾ ਜੀ ਉਹ 9,000 ਕਰੋੜ ਨੂੰ ਭੁੱਲ ਗਏ ਜੀ, ਕਿਉਂਕਿ ਤੁਸੀਂ ਮੂਹਰੇ ਇੱਕ ਹੋਰ ਚੀਜ਼ ਲਟਕਾਈ ਹੋਈ ਹੈ, ਉਹਨੂੰ ਤਾਂ ਝਾਕ ਕਿਹਨੇ ਲਾਈ ਹੈ? ਝਾਕ ਤਾਂ ਆਪਾਂ ਹੀ ਲਾਈ ਹੈ ਨਾ, ਐਜ਼ ਅ ਗਵਰਨਮੈਂਟ ਜਾਂ ਪਾਰਟੀ ਜਾਂ ਜੋ ਵੀ ਹੈ, ਵੀ ਭਾਈ ਆਹ ਵੀ ਦੇਵਾਂਗੇ, ਆਹ ਵੀ ਦੇਵਾਂਗੇ, ਆਹ ਵੀ ਦੇਵਾਂਗੇ। ਤੁਸੀਂ 5 ਚੀਜ਼ਾਂ ਕਹਿਤੀਆਂ, 2 ਕਰਤੀਆਂ, ਮੈਂ ਕਹਿੰਦਾ 4 ਕਰਤੀਆਂ, ਜਿਹੜੀ ਨਹੀਂ ਕੀਤੀ ਉਹ ਹਮੇਸ਼ਾ ਉਹਨਾਂ ਦੇ ਦਿਮਾਗ 'ਚ ਰਹੂਗੀ, ਉਹਨਾਂ 'ਚ ਨਹੀਂ ਰਹੂ ਵਿਰੋਧੀ ਜਿਹੜੇ ਨੇ ਉਹ ਕਰਾਉਂਦੇ ਰਹਿਣਗੇ ਯਾਦ, ਵੀ ਆਹ ਤਾਂ ਰਹੀ ਗਿਆ ਜੀ। ਸੋ ਉਹ ਝਾਕ ਵਾਲੇ ਪਾਸੇ ਸਾਰੇ ਲੱਗੇ ਹੋਏ ਨੇ। ਉਹ ਸ਼ੁਰੂਆਤ ਮੈਂ ਜਿਹੜੀ ਤੁਹਾਨੂੰ ਪਹਿਲਾਂ ਗੱਲ ਕੀਤੀ ਸੀ ਨਾ ਜੀ, ਬਹੁਤ ਪਹਿਲਾਂ ਆਪਣੇ ਆਪ ਨੂੰ ਤੋਂ ਸ਼ੁਰੂ ਕਰਨੀ ਪਊ ਸਰਕਾਰ ਨੂੰ, ਵੀ ਜੀ ਅਸੀਂ ਤਾਂ ਜੀ ਸਾਰੇ ਖਰਚੇ ਬੰਦ ਕਰਤੇ, ਦਿਖਾਉਣੀ ਪਊਗੀ, ਜਿਵੇਂ ਸੈਂਟਰਲ ਗਵਰਨਮੈਂਟ ਨੇ ਕੀਤਾ ਜੀ ਹੁਣੇ, ਵੀ ਸੈਂਟਰਲ ਇੰਪਲਾਈ ਜਿਹੜਾ ਵੀ ਹੈ ਜੇ ਉਹ 1 ਮਿੰਟ ਲੇਟ ਹੋਇਆ ਤਾਂ 1/2 ਦਿਨ ਦੀ ਤਨਖਾਹ ਕੱਟੀ ਜਾਊਗੀ ਜੀ, ਬਾਇਓਮੈਟ੍ਰਿਕ ਅਟੈਂਡੈਂਸ ਲਾਤੀ ਜੀ, ਵਿਰੋਧ ਹੋਊਗਾ ਜੀ, ਪਰ ਉਹ ਵਾਪਸ ਨਹੀਂ ਹੋਣਾ ਫੈਸਲਾ ਜੀ, 1 ਮਹੀਨੇ ਬਾਅਦ 2 ਮਹੀਨੇ ਬਾਅਦ 1-2 ਵਾਰ ਕੱਟੀ ਗਈ, ਲੋਕ ਟਾਈਮ 'ਤੇ ਆਉਣ ਲੱਗ ਜਾਣਗੇ, ਸੈੱਟ ਹੋ ਜੂਗਾ। ਆਪਣੀ ਸਰਕਾਰ ਦਾ ਵੀ, ਜਿਹੜੀ ਸੂਬੇ ਦੀ ਸਰਕਾਰ ਆ, ਇਹਨਾਂ ਨੂੰ ਇਹ ਕਰਨੇ ਪੈਣਗੇ, ਕਿਉਂਕਿ ਇਹ ਕੁਛ ਵੀ ਕਰਦੇ ਨੇ ਹੜਤਾਲ ਹੋ ਜਾਂਦੀ ਹੈ ਜੀ। ਜਿਵੇਂ ਹੁਣ ਤੁਸੀਂ 9,000 ਕਰੋੜ ਆਪਾਂ ਟਿਊਬਵੈੱਲ ਦੀ ਸਬਸਿਡੀ ਦੀ ਗੱਲ ਕੀਤੀ ਜੀ, ਨਹਿਰੀ ਪਾਣੀ ਦੀ ਇਹ ਗੱਲ ਕਰ ਰਹੇ ਨੇ ਵੀ ਜੀ ਹਰ ਥਾਂ ਪਹੁੰਚਣਾ ਚਾਹੀਦਾ। ਮੈਂ ਕਹਿੰਦਾ ਨਹੀਂ, 1 ਸੀਜ਼ਨ 'ਚ ਨਹੀਂ ਪਹੁੰਚਦਾ ਜੀ, 20% ਆਪਣੀ ਇਰੀਗੇਸ਼ਨ ਜਿਹੜੀ ਹੈ ਉਹ ਨਹਿਰੀ ਪਾਣੀ ਨਾਲ ਹੋ ਰਹੀ ਆ ਅੱਜ ਤੱਕ ਜੀ। ਇਹ ਕਹਿੰਦੇ ਅਸੀਂ 70% ਤੱਕ ਲੈ ਜਾਵਾਂਗੇ, ਮੈਨੂੰ ਨਹੀਂ ਪਤਾ 70% ਤੱਕ ਲੈ ਜਾਣਗੇ, 50% ਤੱਕ ਲੈ ਜਾਣਗੇ। ਮੈਂ ਕਹਿੰਦਾ ਜੇ ਇਸੇ ਗੱਲ ਦੇ ਉੱਪਰ ਹੀ ਪੂਰਾ ਜ਼ੋਰ ਲਾ ਦਿੱਤਾ ਜਾਵੇ ਜੀ ਕਿ ਆਪਾਂ 100% ਸਿੰਚਾਈ ਜਿਹੜੀ ਆ ਨਹਿਰੀ ਪਾਣੀ 90% ਕਰ ਦਿੰਦੇ ਹਾਂ ਜੀ, 8,000 ਕਰੋੜ ਦੀ ਸਬਸਿਡੀ ਤੁਸੀਂ ਉੱਥੋਂ ਖਤਮ ਕਰ ਸਕਦੇ ਹੋ ਜੀ, ਬਿਨਾਂ ਫਸਲਾਂ ਦੇ ਉੱਤੇ ਕੋਈ ਅਸਰ ਆਏ ਹੋਏ। ਪਰ ਉਹ ਨਹਿਰੀ ਪਟਵਾਰੀਆਂ ਨੇ ਹੜਤਾਲ ਕਰਤੀ ਜੀ, ਉੱਥੇ ਵਿਰੋਧੀ ਕਹਿਣ ਲੱਗ ਗਏ ਜੀ ਇਹ ਤਾਂ ਜੀ 100% ਸਰਪਲਸ ਦਿਖਾ ਦੇਣਗੇ, ਪਾਣੀ ਦੂਜੇ ਸੂਬੇ ਲੈ ਜਾਣਗੇ, ਪ੍ਰੋਪੇਗੰਡਾ ਉਹਨਾਂ ਨੇ ਕਰਨਾ, ਉਹਨਾਂ ਦਾ ਕੰਮ ਹੈ ਚਲੋ। ਪਰ ਉਹਦੇ ਵਿੱਚ ਵੀ ਪਾਣੀ ਘੱਟ ਹੈ ਜਾ ਰਿਹਾ, ਮੇਰੀ ਨਹਿਰੀ ਪਟਵਾਰੀਆਂ ਦੇ ਨਾਲ ਵੀ ਗੱਲ ਹੋਈ, ਚਲੋ ਇੱਕ ਵੱਖਰਾ ਮੈਟਰ ਹੈ। ਹਾਂਜੀ ਹਾਂਜੀ, ਨਹੀਂ ਮੈਂ ਉਹ ਇਹ ਨਹੀਂ ਕਹਿ ਰਿਹਾ ਜੀ ਵੀ ਉੱਥੇ 100% ਸਾਰਾ ਕੁਝ ਸਹੀ ਹੋ ਰਿਹਾ, ਮੈਂ ਤਾਂ ਸਿਰਫ ਇਹ ਕਹਿ ਰਿਹਾ ਵੀ ਇੱਕ ਰਸਤਾ, ਬਿਲਕੁਲ ਬਿਲਕੁਲ, ਜਦੋਂ ਤੁਹਾਨੂੰ ਇੱਕ ਰਸਤਾ ਨਹੀਂ ਜੀ, ਤੁਹਾਨੂੰ 50 ਰਸਤੇ ਲੈਣੇ ਪੈਣਗੇ। ਉਹ 'ਚ ਇੱਕ ਐਗਜ਼ਾਮਪਲ ਆਹ ਸੀਗੀ, ਅਸੀਂ ਇੱਕ ਐਗਜ਼ਾਮਪਲ ਹੋਰ ਹੋ ਸਕਦੀ ਹੈ ਜੀ, ਵੀ ਜਿਹੜਾ ਇਹਨਾਂ ਨੇ ਵੇਰਕਾ ਜੀ ਆਪਣਾ ਦੁੱਧ ਹੈ ਜੀ, ਪੰਜਾਬ ਪਰ ਕੈਪੀਟਾ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਵੱਧ ਦੁੱਧ ਪ੍ਰੋਡਿਊਸ ਕਰਦਾ ਜੀ, ਲੇਕਿਨ 2014 ਜਾਂ 2015 ਦੇ ਵਿੱਚ ਅਮੁੱਲ ਨੇ ਬਟਾਲੇ ਆ ਕੇ ਆਪਣਾ ਪਲਾਂਟ ਲਾਤਾ ਜੀ। ਵੇਰਕਾ ਹੁਣ ਇਸ ਸਰਕਾਰ ਦੇ ਵਿੱਚ ਵੱਖ ਵੱਖ ਸੂਬਿਆਂ ਦੇ ਵਿੱਚ ਜਾ ਕੇ ਆਪਣਾ ਪੈਰ ਪਸਾਉਣਾ ਸ਼ੁਰੂ ਕੀਤੇ ਨੇ, ਉਹਨੇ ਦਿੱਲੀ ਦੇ ਵਿੱਚ ਬੂਥ ਲਾ ਰਿਹਾ ਜੀ, ਮਿਲਕਫੈਡ ਦਾ ਦਫ਼ਤਰ ਖੁੱਲ੍ਹ ਰਿਹਾ ਉੱਥੇ ਜੀ, ਵੈਸਟ ਬੰਗਾਲ 'ਚ ਜਾ ਰਿਹਾ, ਹਰਿਆਣਾ, ਯੂਪੀ, ਆਰਮੀ ਤੋਂ ਇਹਨਾਂ ਨੇ 15 ਲੱਖ ਲੱਸੀ ਦੇ ਲੀਟਰ ਲੱਸੀ ਦੇ ਔਡਰ ਲੈ ਕਰ ਰਹੇ ਨੇ। ਪਰ ਉਹਦਾ ਸਕੇਲ ਐਡਾ ਵੱਡਾ ਕਰਨਾ ਪੈਣਾ ਇਹਨਾਂ ਨੂੰ ਤਾਂ ਕਿ ਉੱਥੋਂ ਆਮਦਨੀ ਇੰਨੀ ਆਵੇ, ਅਤੇ ਉਹ ਮਤਲਬ ਜੇ ਅਮੁੱਲ ਇੱਥੇ ਆ ਕੇ ਵੇਚ ਸਕਦਾ, ਆਪਾਂ ਗੁਜਰਾਤ 'ਚ ਕਿਉਂ ਨਹੀਂ ਵੇਚ ਸਕਦੇ? ਜਾਂ ਆਪਾਂ ਹਰ ਪਾਸੇ ਹਰ ਪਾਸੇ ਸਰਕਾਰੀ ਸਰਕਾਰੀ ਹਸਪਤਾਲਾਂ ਦੇ ਵਿੱਚ ਹੈ ਹੀ ਕੁਛ ਨਹੀਂ, ਪ੍ਰਾਈਵੇਟ ਹਸਪਤਾਲ ਵੱਡੇ ਤੋਂ ਵੱਡੇ ਹੋਈ ਜਾ ਰਹੇ ਨੇ ਜੀ। ਹਾਂਜੀ, ਬਹੁਤ ਕਰੋੜੀ ਉਹਨਾਂ ਦੇ ਉਹਨੇ, ਤੁਸੀਂ ਜੇ ਇਹੀ 40-50 ਸਾਲ ਪਹਿਲਾਂ ਦੇਖੋ ਜੀ, ਕਲੀਨਿਕ ਹੁੰਦੇ ਸੀ, ਹਸਪਤਾਲ ਤਾਂ ਹੁੰਦੇ ਹੀ ਨਹੀਂ ਸੀਗੇ।
ਇੱਕ ਡਾਕਟਰ ਦਾ ਕਲੀਨਿਕ ਹੁੰਦਾ ਸੀ, ਉੱਥੇ ਤੁਸੀਂ ਜਾਂਦੇ ਸੀ, ਦਵਾਈ ਲੈਂਦੇ ਸੀ, 100 ਰੁਪਏ 50 ਰੁਪਏ ਦੀ ਪਰਚੀ ਹੁੰਦੀ ਸੀ। ਹੁਣ ਮੈਨੂੰ ਕਲੀਨਿਕ ਦਿਖਾ ਦਿਓ ਕਿਸੇ ਸ਼ਹਿਰ ਦੇ ਵਿੱਚ ਜਿਹੜਾ ਆ ਪ੍ਰਾਈਵੇਟ ਡਾਕਟਰ ਦਾ ਹੋਵੇ, ਮਤਲਬ ਕਮੀ ਜਿਹੜੀ ਆ ਦੋਨੇ ਪਾਸਿਓਂ ਆ। ਪਰ ਗੱਲ ਇਹ ਆ ਵੀ ਇਹ ਜਦੋਂ ਤੁਸੀਂ ਕਰਨਾ ਇਹ ਪਹਿਲ ਜਿਹੜੀ ਆ ਨਾ ਜੀ, ਉਹ ਪਹਿਲ ਸਰਕਾਰ ਦਾ, ਸਰਕਾਰ ਨੇ ਵੀ ਪਹਿਲ ਉਦੋਂ ਕਰੋ ਕਿਉਂਕਿ ਹੁਣ ਦੇਖੋ ਪਹਿਲਾਂ ਤੁਸੀਂ ਅਗਲੇ ਨੂੰ ਝੂਠਾ ਲਾਰਾ ਲਾ ਦਿਓ ਕਿ ਲਓ ਜੀ ਅਸੀਂ ਤੁਹਾਨੂੰ ਵੋਟਾਂ ਤੋਂ ਬਾਅਦ 1000 ਰੁਪਇਆ ਦੇਵਾਂਗੇ। ਲਾਰਾ ਨਹੀਂ ਲਾਉਣਾ ਚਾਹੀਦਾ ਜੀ। ਹਾਂਜੀ, ਅੱਛਾ ਇਹ ਇਹ ਪਹਿਲਾਂ ਹੀ ਵੋਟਾਂ ਤੋਂ ਪਹਿਲਾਂ ਇਹ ਕਰਨਾ ਚਾਹੀਦੇ ਵੀ ਅਸੀਂ ਪੰਜਾਬ ਦੀ ਭਲਾਈ ਦੇ ਲਈ ਇਹ ਚੋਣ ਲੜਨੀ, ਜੋ ਕੁਝ ਵੀ ਉਹਨਾਂ ਨੇ ਕਹਿਣਾ ਵੀ ਜੇ ਤੁਸੀਂ ਲਾਰੇ ਲਾ ਕੇ ਕਹੋ ਬਾਅਦ ਦੇ ਵਿੱਚ ਤੁਸੀਂ ਕਹਿ ਦਿਓ ਵੀ ਅਸੀਂ ਤਾਂ ਕੁਛ ਨਹੀਂ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣ ਦੀ ਕੋਸ਼ਿਸ਼ ਕਰਦਾ ਹਾਂ, ਪਤਾ ਨਹੀਂ ਕਿੰਨੀ ਸਹੀ ਹੋਊ ਢੁੱਕਵੀਂ ਹੋਊ ਨਹੀਂ ਹੋਊ। ਮਨਪ੍ਰੀਤ ਬਾਦਲ ਜੀ ਵਿੱਤ ਮੰਤਰੀ ਸੀਗੇ ਜੀ, ਉਹ ਹਮੇਸ਼ਾ ਕਹਿੰਦੇ ਰਹੇ ਜੀ ਵੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਪਰ ਉਹ ਖਜ਼ਾਨੇ ਨੂੰ ਭਰਨ ਲਈ ਉਹਨਾਂ ਨੇ ਕੁਛ ਨਹੀਂ ਕੀਤਾ, ਲੋਨ ਲਈ ਗਏ ਉਹ ਵੀ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ ਜੀ। ਆਪਣੇ ਹਰਪਾਲ ਚੀਮਾ ਜਾਂ ਮੁੱਖ ਮੰਤਰੀ ਸਾਹਿਬ ਨੇ ਉਹ ਕਹਿੰਦੇ ਜੀ ਖਜ਼ਾਨਾ ਭਰਿਆ ਹੋਇਆ, ਖਜ਼ਾਨਾ ਭਰਿਆ ਹੋਇਆ ਜੀ, ਭਰਨ ਦਾ ਕੰਮ ਉਹ ਉਹਨਾਂ ਨੇ ਵੀ ਨਹੀਂ ਕੀਤਾ ਅਤੇ ਲੋਨ ਉਹ ਵੀ ਲਈ ਜਾਂਦੇ ਨੇ, ਵੱਖਰੀ ਚੀਜ਼ ਬਸ ਇੰਨੀ ਕੀ ਕੀਤੀ। ਹਾਂ, ਉਹ ਕਹਿੰਦੇ ਸੀ ਖਾਲੀ ਆ, ਕਹਿੰਦੇ ਭਰਿਆ ਹੋਇਆ ਜੀ, ਪਰ ਜਿਹੜਾ ਗਰਾਊਂਡ 'ਤੇ ਕੰਮ ਹੋਣਾ ਚਾਹੀਦਾ, ਜਿਹੜਾ ਐਕਚੁਅਲ ਜਿਹੜੇ ਸਟੈਪ ਲੈਣੇ, ਜਿਹੜੇ ਕਦਮ ਚੱਕਣੇ ਚਾਹੀਦੇ ਨੇ ਨਾ ਜੀ, ਉਹ ਜਿਹੜੇ ਇਹ ਚੱਕ ਰਹੇ ਨੇ ਮੈਂ ਕਹਿੰਦਾ ਸਹੀ ਦਿਸ਼ਾ ਵੱਲ ਹੈਗੇ ਨੇ, ਪਰ ਉਹਨਾਂ ਦੀ ਸਪੀਡ ਜਿਹੜੀ ਆ ਜੋ ਇਹਨਾਂ ਨੇ ਪ੍ਰੋਮਿਸ ਕੀਤਾ ਸੀ ਉਹਦੇ ਬਰਾਬਰ ਨਹੀਂ ਹੈ। ਦੂਸਰਾ ਜਿਹੜੀ ਇਹਨਾਂ ਨੂੰ ਆਪਣਾ ਪਹਿਲਾ ਕਦਮ ਲੈ ਕੇ ਦੱਸਣਾ ਚਾਹੀਦਾ ਵੀ ਅਸੀਂ ਆਹ ਆਪ ਆਹ ਚੀਜ਼ ਛੱਡੀ। ਮੈਂ ਕਹਿੰਦਾ ਜੀ ਆਪਾਂ ਫਿਰ ਪਰਿਵਾਰ ਦੇ ਯੂਨਿਟ ਦੇ ਐਗਜ਼ਾਮਪਲ ਲੈਂਦੇ ਹਾਂ ਜੀ, ਮੈਂ ਕਰਜਾਈ ਹਾਂ ਜੀ, ਮੈਂ ਜੀ ਮਤਲਬ SUV ਗੱਡੀ 'ਚ ਜਾਂਦਾ, ਬਾਹਰ 2 ਡੰਗ ਖਾਣਾ ਖਾਂਦਾ, ਮੈਨੂੰ ਦੁਨੀਆ ਕਹੂਗੀ ਵੀ ਮੈਂ ਕਰਜਾਈ ਹਾਂ। ਜੇ ਮੈਂ ਕਿਤੋਂ ਮੰਗਣ ਜਾਊਂਗਾ ਮੈਂ ਕਿਸੇ ਨੂੰ ਕਹੂੰਗਾ ਵੀ ਮੈਂ ਤਾਂ ਯਾਰ ਬਹੁਤ ਔਖਾ, ਮੈਨੂੰ ਪੈਸੇ ਦਿਓ ਯਾਰ, ਤੂੰ ਕਿੱਥੇ ਔਖਾ, ਤੂੰ ਬੁੱਲੇ ਲੁੱਟ ਰਿਹਾ। ਬਿਲਕੁਲ ਠੀਕ ਹੈ ਨਾ ਜੀ, ਉਹੀ ਹਾਲ ਹੈ ਵੀ ਜਦੋਂ ਸਰਕਾਰ ਤਾਂ ਦਿਖੇ ਰਹੀ ਹੈ ਵੀ ਬੁੱਲੇ ਲੁੱਟ ਰਹੀ ਹੈ, ਅਤੇ ਤੁਹਾਨੂੰ ਫਿਰ ਆਮਦਨ ਕਿੱਥੋਂ, ਤੁਹਾਨੂੰ ਟੈਕਸ ਕੌਣ ਦਊਗਾ? ਕੌਣ ਦਊਗਾ? ਜੇ ਹੁਣ ਟੈਕਸ ਤੋਂ GDP ਦੀ ਆਪਾਂ ਇੱਕ ਇਹ ਵੀ ਨਾ ਰਿਕਮੈਂਡ ਕੀਤੀ ਹੋਈ ਹੈ ਜੀ ਵੀ ਤੁਸੀਂ 7.5% ਤੱਕ ਟੈਕਸ ਲਾ ਸਕਦੇ ਹੋ, ਉਨਾ ਕੁ ਜਾਇਜ਼ ਆ ਟੈਕਸ ਲਾਉਣਾ। ਆਪਣੀ ਪਿਛਲੇ 10 ਸਾਲਾਂ ਤੋਂ ਜਾਂ 12 ਸਾਲਾਂ ਤੋਂ ਜਿਹੜੀ ਐਵਰੇਜ ਹੈ ਉਹ 6.1% ਟੈਕਸ ਲਾ ਰਹੇ ਹਾਂ ਆਪਾਂ। ਇਹ ਨਹੀਂ ਆ ਵੀ ਆਪਾਂ ਪਹਿਲਾਂ ਹੀ ਬਹੁਤ ਜ਼ਿਆਦਾ ਟੈਕਸ ਲਾਏ ਹੋਏ ਨੇ, ਆਪਾਂ ਇਸ ਕਰਕੇ ਲਾਉਂਦੇ ਹੀ ਨਹੀਂ ਹੈਗੇ ਵੀ ਲੋਕ ਉਲਟ ਹੋ ਜਾਣਗੇ। ਫਿਰ ਆਪਾਂ ਆਪਣਾ ਖਰਚਾ, ਤੁਸੀਂ ਮਤਲਬ ਛੋਟੀਆਂ ਛੋਟੀਆਂ ਗੱਲਾਂ ਕਹਿਣ ਨੂੰ ਲੱਗਦੀਆਂ ਨੇ ਜੀ, ਆਮ ਤੌਰ 'ਤੇ ਖਬਰਾਂ ਆ ਜਾਂਦੀਆਂ ਨੇ ਵੀ ਉਹ ਫਲਾਣਾ ਮੰਤਰੀ ਦਾ ਜਿਹੜਾ ਦਫ਼ਤਰ ਹੈ ਜੀ ਉਹ ਮਹੀਨੇ ਦੇ ਵਿੱਚ 1,00,000 ਦੇ ਸਮੋਸੇ ਖਾ ਗਿਆ ਜੀ, 1,00,000 ਦੀ ਚਾਹ ਪੀ ਗਿਆ ਜੀ, ਉਹ ਕੁਛ ਨਹੀਂ, ਉਹ ਫਲਾਵਟ ਹੈ, ਉਹਨੂੰ ਕਦੇ ਵੀ ਘੱਟ ਕੀਤਾ ਜਾ ਸਕਦਾ, ਕਦੇ ਵੀ ਉਹਨੂੰ ਰੋਕਿਆ ਜਾ ਸਕਦਾ ਜੀ। ਬਟ ਉਹ ਸ਼ੁਰੂ ਕਰੋਗੇ ਲੋਕਾਂ ਨੂੰ ਦਿਖਣ ਲੱਗੂਗਾ, ਲੋਕ ਤਿਆਰ ਹੋ ਜਾਣਗੇ। ਮਤਲਬ ਪਹਿਲ ਕਰਨੀ ਪਊ ਸਰਕਾਰ ਨੂੰ, ਪਹਿਲ ਹਮੇਸ਼ਾ ਸਰਕਾਰ ਨੂੰ ਕਰਨੀ ਪਊ, ਸਰਕਾਰ ਨੂੰ ਆਪਣੇ ਹੀ ਲੋਕ ਜਿਹੜੇ ਉਹਨਾਂ ਦੇ ਕਹਿਣ ਲੱਗ ਗਏ ਆ ਖਰਚੇ ਜਿਹੜੇ ਆ ਘਟਾਓ ਹੈ ਨਾ। ਨਹੀਂ ਉਹ ਗੱਲ ਉਹੀ ਹੈ ਨਾ ਵੀ ਉਹ ਹੱਥ ਕੰਗਣ ਨੂੰ RC ਕੀ ਕਹਿੰਦੇ ਹੁੰਦੇ ਨੇ, ਜਦੋਂ ਸ਼ੀਸ਼ੇ ਦਿਖੂਗਾ ਆਪਾਂ ਨੂੰ ਫਿਰ ਤੁਹਾਨੂੰ ਇਹ ਬੋਰਡ ਲਾਉਣਾ ਨਹੀਂ ਪਊਗਾ ਵੀ ਹਮਾਰਾ ਕੰਮ ਬੋਲਤਾ ਜਾਂ ਸਾਡਾ ਕੰਮ ਬੋਲਦਾ। ਜਦੋਂ ਕੰਮ ਆਪਣੇ ਆਪ ਬੋਲੂਗਾ ਬੋਲਦੇ ਆ ਫਿਰ ਲੋਕ ਵੀ ਬੋਲਦੇ, ਫਿਰ ਲੋਕ ਵੀ ਬੋਲਣਗੇ ਜੀ। ਬਿਲਕੁਲ, ਫਿਰ ਵੋਟਾਂ ਮੰਗਣ ਦੀ ਲੋੜ ਥੋੜ੍ਹਾ ਪਊਗੀ। ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀ ਟਾਈਮ ਕੱਢਿਆ। ਤਾਂ ਇਹ ਸਨ ਸਰਦਾਰ ਹਰਕਿਰਨ ਸਿੰਘ ਜੀ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਪੰਜਾਬ ਦੀ ਜਿਹੜੀ ਮੌਜੂਦਾ ਵਿੱਤੀ ਹਾਲਤ ਹੈ ਉਹਨੂੰ ਸਮਝਾਇਆ ਔਰ ਉਹਦੇ ਠੋਸ ਜਿਹੜੇ ਹੱਲ ਉਹ ਵੀ ਜਿਹੜੇ ਦੱਸੇ ਆ। ਔਰ ਇੱਕ ਗੱਲ ਵਧੀਆ ਕਿ ਜਿੱਥੇ ਸਰਕਾਰ ਨੂੰ ਪਹਿਲ ਕਰਨੀ ਚਾਹੀਦੀ ਆ ਪੰਜਾਬ ਨੂੰ ਇਸ ਕਰਜ਼ੇ ਦੇ ਦੇਣ ਤੋਂ ਜਿਹੜਾ ਛਡਾਉਣ ਦੇ ਲਈ, ਖਹਿੜਾ ਛਡਾਉਣ ਦੇ ਲਈ, ਤਾਂ ਉੱਥੇ ਹੀ ਲੋਕਾਂ ਨੂੰ ਵੀ ਝਾਕਾਂ ਜਿਹੜੀਆਂ ਘੱਟ ਰੱਖਣੀਆਂ ਚਾਹੀਦੀਆਂ ਨੇ ਔਰ ਲੋਕ ਵੀ ਜਿਹੜੇ ਆ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ, ਸਰਕਾਰ ਦੀ ਵੀ ਜਿਹੜੀ ਹੈਲਪ ਜ਼ਰੂਰੀ ਹੈ ਕਿਉਂਕਿ ਜੇ ਸਰਕਾਰ ਨੂੰ ਵੀ ਅਸੀਂ ਇਸ ਤਰੀਕੇ ਨਾਲ ਫਸਾਈ ਜਾਵਾਂਗੇ ਤਾਂ ਫਸ ਤਾਂ ਅਸੀਂ ਖੁਦ ਹੀ ਰਹੇ ਹਾਂ। ਔਰ ਇਸ ਕਰਕੇ ਫਰੀ ਵਾਲੀਆਂ ਚੀਜ਼ਾਂ ਜਿਹੜੀਆਂ, ਇਹ ਵੀ ਗੱਲ ਸਮਝਣ ਦੀ ਲੋੜ ਹੈ ਕਿ ਤੁਹਾਨੂੰ ਫਰੀ ਕੁਝ ਨਹੀਂ ਦਿੱਤਾ ਜਾ ਰਿਹਾ, ਤੁਹਾਡੀ ਕੋਈ ਬਾਂਹ ਮਰੋੜ ਕੇ ਪੈਸੇ ਲਏ ਜਾ ਰਹੇ ਆ।
ਔਰ ਤੁਹਾਡੇ ਹੀ ਛਿੱਤਰ ਜਿਹੜੇ ਆ ਤੁਹਾਡੇ ਹੀ ਸਰ ਮਾਰੇ ਜਾ ਰਹੇ ਆ ਸਮਝਣ ਦੀ ਜਿਹੜੀ ਉਹ ਜ਼ਰੂਰਤ ਹੈ। ਉਮੀਦ ਕਰਦੇ ਹਾਂ ਕਿ ਸਰਦਾਰ ਹਰਕਰਨ ਸਿੰਘ ਹੋਰਾਂ ਦੇ ਨਾਲ ਇਹ ਗੱਲਬਾਤ ਕੀਤੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।